रामगढ़ सरदारा ते गोगी क्लब बरडवाल ते नाले गागेवाल ते कंगनवाल इन्हां टीमां दा जिहड़ा अगला मैच खेडिया जाणा है। उधरों जिहड़ा 40 सालां दा शो मैच होया मेरे वीरियो विशेष तौर ते उन्हां दा सन्मान किया जा रहा है। पंजोकरा साहब ते कढौरी कलां दा मुकाबला यह ग्राउंड दे विच शुरू होण लगे है। पंजोकरा साहब ते कढौरी कलां ते नाल साडे कौर सिंह जी मान कनेडा तो लाइव तक रहे ने बैठे, इकबाल सिंह जी कनेडा जो सपुत्र ने अकीत सिंह जी कनेडा उन्हां दे लाइव वेख रहे हैं। बई दविंदर कूनर न्यूजीलैंड तो कोट गंगू रामे वाला लाइव तक रहा है कि नजारे नूं मुकाबला जिहड़ा तुहाडे सामने पंजोकरा साहब का बाबा जोगी पीर कढौरी की टीम फुटबाल वाले ग्राउंड वाले पासे है ते दूजे पासे पंजोकरा साहब के खिडारी ने सिक्खी स्वरूप दे विच सिख खिडारी है कि दिल्ली पंजाब पुछदा तैथों सन 84 बारे ओ तेरा क्यों नहीं दिल कंबिया ये पिंड पनभौरी की धरती का बल्ले बल्ले करवाई है जिन्हों का विशेष तौर पर सन्मान किया जा रहा है। भूपे ने तकड़िया कबड्डिया पाइया ते बिट्टे पुरसीए ने पंज जफे ला के मेरे वीरियो बैड याफी के खिताब हासिल किए हैं। तकद के चेहरी कबड्डी पा के वापस वरता है। परली करनी ते मान खड़ा है बटारी फुटबाल की टीम के खिडारी ग्राउंड पहुंचने की कृपालता कर इकट्ठे हो गए बटारी फुटबाल की टीम के खिडारी। सो बरडवाल ते रामगढ़ सरदारा ये टीमों के खिडारी जेडे ग्राउंड के आ जाओ। बरडवाल ते रामगढ़ यह दारा है पिंड कढौरी की धरती का पिछले साल भुल रेहड़ी की धरती से यह बब्बर शेर ने मेरे वीरियो सुरखपुरी संदीप नूं मेरे अखा सामने जफा ला के बल्ले बल्ले करवाई सी। अज वेखदे आ पिंड कढौरी है जिले संगरूर का यह दारा जफा ला के अंक अपनी टीम के कब्जे करता हुआ करमजीत कबड्डी पा रहा है। एक करमजीत धूरी तकड़ा गवैया जिहड़ा कहिंदा हुंदा सी कि रूप नहीं प्यार तो बिना जिवें फुल होवे बाशना तो खाली ओ रब जिड्डी लम्मी हो जावे तेरी उम्र मुहब्बतां वाली साडे नाल वट रखदी आदे तेरी गली दे गभरुआं दी ढाणी मित्रां दी लूण दी डली नी तू मिश्री बरोबर जानी सजणा दी गड़ पीदा ओ मिठा शरबत वर्गा पाणी। चल भी जाना पाक बड़े तकड़िया के इक पासे मान है परली करनी दे हरी नीक दे विच जिहदा बापू लकड़ दा तकड़ा कारीगर है कोठियां दे ठेके लैंदा पैलसा दे होटलां दे ठेके लैंदा है ते बापू दा पुत्ते मान कबड्डी च फैविकोल दे मजबूत जोड़ ला रहा है। आ वेखो एक पासे के भाभी नहीं मुंडा फैविकोल वर्गा मेरे गिट्टे नूं चिंबड़दा जावे भाभी नहीं मुंडा फैविकोल वर्गा ये मान अंक अपनी टीम दे कब्जे दे विच करदा होया। चल भी जाना अगलिया टीमां बरडवाल ते रामगढ़ सरदारा दे विचकार जिहड़ा अगला मैच खेडिया जाना है। तकरे के कढौरी कलां दी धरती दा नौजवान कबड्डी पाउण दे लई अगे बल वधदा होया। एक पासे जगरूप सिंह जूपा कढौर वाला भी खड़ा है श्रोमणी गुरद्वारा प्रबंधक कमेटी ने भी खेड जांदा है पर अंक जिहड़ा कढौरी दी टीम दे कब्जे दे विच है। चल भी जाना पाक बड्डी। सो बरडवाल ते रामगढ़ सरदारा गागेवाल ते कंगनवाल यह टीमों के खिडारी जिहड़े ग्राउंड के लागे आ जाओ। कंगनवाल ते गागेवाल बरडवाल ते रामगढ़ सरदारा का मुकाबला पहला होना है। दोनों टीम ग्राउंड के आवो चेहरी कबड्डी पाउण दे लई अगे बल बढ़ चुके हैं कि जेडे नशे ते गिज गए ने उन्हूं होर वधायो ना वह तुसीं तां गिज ही चुके हो पुत किसे दा लायो ना रब माफ नहीं करता जो घर किसे दा पड़दा ए यह गल झूठ नहीं पूरा भी संधू सचियां दसदा ए घरे यार दे याने हो अख मां भैण ते रखियो ना ओए गुड़ किन्ने ही मिठा ए धोखे दा चट्टियो ना इहदे नाल बंदे ते कहिंदे दाग जा लगदा ए यह गल झूठ नहीं पूरा भी संधू सचियां दसदा। एक पासे दुल्ला ते दूजे पासे पंजोकरा साहब दी तकड़ी। हाँ जी संत साहब अगले मैच जिहड़े बाकी किन्ने आ ओपन दिओ दस्सिओ। ओपन दे एक दो पंज मैच जिहड़े बाकी ने राउंड दे अजे। हाँ जी अजे तां गभरू आ काफी मैच फिर समा देख लिओ माड़ा जिहा। कोई गल नहीं समा हैगा हैगा सामने तक रहे कि करमजीत अंक अपनी टीम दे लई जोड़दा होया। चल भी खालसिया पाक बड्डी जूड़े ते बन्नी हुई रुमाल है कि हाका मारदा रेड़दा बाबू बंतो नी रुमाल भुल गई। एक पासे मान अज बरंजिया लाउंदा होया मोटिया पट्टा
ਸਾਥ ਹੈ, ਇੱਕ ਪਾਸੇ ਖਾਲਸਾ ਬਈਬਾ ਅੰਕ ਜਿਹੜਾ ਪੰਜੋਖਰਾ ਸਾਹਿਬ ਦੀ ਟੀਮ ਦੇ ਬਰਡ ਬਾਲ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਮੇਰੇ ਵੀਰਿਓ। ਹਾਂਜੀ ਆ ਬੇਨਤੀ ਆ ਵੀ ਕਲੱਬ ਪ੍ਰਬੰਧਕ ਕਹਿੰਦੇ ਵੀ ਅਸੀਂ ਵੀ ਬਾਹਰ ਜਾ ਰਹੇ ਹਾਂ ਤੇ ਜਿਹੜੇ ਹੋਰ ਖੜਿਆ ਪਰ ਵਰਲਡ ਕਬੱਡੀ ਕੱਪ ਬੰਦ ਦੇ ਵਿੱਚ ਖੇਡ ਕੇ ਮੰਡੀ ਕਰਨ ਬੋਰਡ ਦੇ ਵਿੱਚ ਵਰਤੀ ਹੋਇਆ ਇੰਗਲੈਂਡ ਦੇ ਕੈਨੇਡਾ ਖੇਡਿਆ ਬਾਅਦ ਵਾਰੀਆ ਕੇਸੀ ਮੇਰੇ ਵੀਰਿਓ ਗਰਾਊਂਡ ਦੇ ਵਿੱਚ ਪੁੱਜਿਆ ਕੈਨੇਡਾ ਇੰਗਲੈਂਡ ਖੇਡਿਆ ਪੰਜ ਵਾਰ ਮਾਂ ਖੇਡ ਕਬੱਡੀ ਨੂੰ ਜੱਗੀ ਭੁੰਦੜ ਦੀ ਧਰਤੀ ਦਾ ਛੋਟਾ ਗੱਗੀ ਦੇ ਰਿੰਕੂਰੀ ਬੌਸ ਖਿਲਰੀਆਂ ਦਾ ਗਰਾਊਂਡ ਦੇ ਵਿੱਚ ਪੁੱਜਿਆ ਰਾਮਗੜ੍ਹ ਸਰਦਾਰਾਂ ਦੀ ਟੀਮ ਨੂੰ ਸੱਦਾ ਕਿ ਛੇਤੀ ਗਰਾਊਂਡ ਦੇ ਵਿੱਚ ਪੁੱਜੇ ਰਾਮਗੜ੍ਹ ਸਰਦਾਰਾਂ ਤੱਕ ਰਿਹਾ ਕਿ ਉੜੂ ਉੜੂ ਕਰਦੀ ਜਵਾਨੀ ਹੈ ਪੰਜੋਖਰਾ ਸਾਹਿਬ ਦੀ ਧਰਤੀ ਦਾ ਇਹ ਨੌਜਵਾਨ ਕਬੱਡੀ ਪਾ ਰਿਹਾ ਸਾਹਮਣੇ ਦੁੱਲੇ ਉਰੀ ਚਾਰ ਜਾਫੀ ਇੱਕ ਪਾਸੇ ਮਾਨ ਹੈ ਇੱਕ ਪਾਸੇ ਵੇਖਾਂਗੇ ਬਾਖੇਡ ਕਬੱਡੀ ਦੇ ਦਾਰਾ ਘਨੌਰੀ ਵਾਲਾ ਪੈ ਗਈਆਂ ਧੌਲਾ ਹੋ ਗਏ ਖੜਕੇ ਕਿ ਭੱਜ ਕੇ ਛੜਾਈ ਮੱਖਣਾ ਆਦੇ ਜੱਟ ਕੌਡੀ ਦੇ ਨੰਬਰ ਪਿੱਛੇ ਲੜ ਪਏ ਭੱਜ ਕੇ ਛੜਾਈ ਮੱਖਣਾ ਅੰਕ ਜਿਹੜਾ ਇਹ ਰੇਡਰ ਦੇ ਕਬਜ਼ੇ ਦੇ ਵਿੱਚ ਹੁੰਦਾ ਚੱਲ ਵੀ ਕਰਮਜੀਤ ਪਾ ਕਬੱਡੀ ਐਨ ਆਰ ਆਈ ਵੀ ਤੱਕ ਰਹੇ ਨੇ ਬੈਠੇ ਨਜ਼ਾਰੇ ਨੂੰ ਜਿਨ੍ਹਾਂ ਨੇ ਵੱਡੇ ਸਹਿਯੋਗ ਭੇਜੇ ਹੈ ਕਿ ਮੈਂ ਪਰਦੇਸੀ ਵਤਨੋਂ ਬੈਠਾ ਦੂਰ ਦੋਸਤ ਆਵੇ ਤੂੰ ਕੀ ਜਾਣੇ ਕਿੰਨਾ ਹਾ ਮਜਬੂਰ ਦੋਸਤ ਆਵੇ ਭੁੱਬ ਨਿਕਲਦੀ ਜਦ ਵੀ ਆਉਂਦਾ ਖਿਆਲ ਪ੍ਰੀਤੋ ਦਾ ਉਹ ਮੈਨੂੰ ਚਿੱਠੀ ਦੇ ਵਿੱਚ ਲਿਖਦੀ ਕੀ ਹੈ ਹਾਲ ਪ੍ਰੀਤੋ ਦਾ ਨਿੱਕੀ ਹੁੰਦੀ ਨਾਲ ਮੇਰੇ ਜੋ ਤਿਤਲੀਆਂ ਫੜਦੀ ਸੀ ਮਿੱਟੀ ਦੇ ਘਰ ਢਾ ਦਿੰਦਾ ਸਾਂ ਕਿੰਨਾ ਲੜਦੀ ਸੀ ਗੁੱਸੇ ਦੇ ਵਿੱਚ ਹੁੰਦਾ ਸੀ ਮੁੱਖ ਲਾਲ ਪ੍ਰੀਤੋ ਦਾ ਉਹ ਮੈਨੂੰ ਚਿੱਠੀ ਦੇ ਵਿੱਚ ਲਿਖਦੀ ਕੀ ਹੈ ਹਾਲ ਪ੍ਰੀਤੋ ਦਾ ਹੁਣ ਉਮੀ ਦੀ ਹੱਟੀ ਤੇ ਉਹ ਆਉਂਦੀ ਏ ਕਿ ਨਾ ਸੂਟ ਗੁਲਾਬੀ ਮੇਰੀ ਪਸੰਦ ਦਾ ਪਾਉਂਦੀ ਏ ਕਿ ਨਾ ਜਿਹਦੇ ਨਾਲ ਦਾ ਮੇਰੇ ਕੋਲ ਰੁਮਾਲ ਪ੍ਰੀਤੋ ਦਾ ਉਹ ਚਿੱਠੀ ਦੇ ਵਿੱਚ ਲਿਖਦੀ ਕੀ ਹੈ ਹਾਲ ਪ੍ਰੀਤੋ ਦਾ ਮਿਲੀ ਕਿਤੇ ਤਾਂ ਮੇਰੇ ਵੱਲੋਂ ਫਤਿਹ ਬੁਲਾ ਦੇਵੀ ਭੁੱਲਿਆ ਨੀ ਤੈਨੂੰ ਬੇਦਲ ਉਹਨੂੰ ਗੱਲ ਸਮਝਾ ਦੇਵੀ ਅੱਧਾ ਦੁੱਖ ਤਾਂ ਟੁੱਟ ਜੂ ਇੰਨੇ ਨਾਲ ਪ੍ਰੀਤੋ ਦਾ ਉਹ ਮੈਨੂੰ ਚਿੱਠੀ ਦੇ ਵਿੱਚ ਲਿਖਦੀ ਕੀ ਹੈ ਹਾਲ ਮੈਨੂੰ ਫੋਨ ਤੇ ਦੱਸਦੀ ਲਾਲੀ ਆ ਕੀ ਹੈ ਹਾਲ ਪ੍ਰੀਤੋ ਦਾ ਸੋ ਸਾਡੇ ਇਹਨਾਂ ਨੇ ਵੀਰ ਮੇਰੇ ਵੀਰਿਓ ਤੱਕਦੇ ਨੇ ਨਜ਼ਾਰੇ ਨੂੰ ਵੱਡੇ ਯੋਗਦਾਨ ਹੈ ਚਹਿਰੀ ਕਬੱਡੀ ਪਾ ਕੇ ਵਾਪਸ ਵਰਦਾ ਹੋਇਆ ਆ ਕਿਹੜਾ ਘਨੌਰੀ ਕਲਾਂ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੈ ਮੁਕਾਬਲਾ ਸਮਾਪਤ ਹੋ ਗਿਆ ਹਾਂਜੀ ਧੰਨਵਾਦ ਹੈ ਦਲਜੀਤ ਉਕਸੀਵਾਲ ਦਾ ਜਿਹੜਾ ਚਾਹ ਪਿਲਾ ਰਿਹਾ ਵੱਡੀ ਸੇਵਾ ਵੀਰ ਦੀ ਆ ਗਰਮਾ ਗਰਮ ਚਾਹ ਪੈ ਜਾਈ ਗਬਰੂ ਦਲਜੀਤ ਉਕਸੀਵਾਲ ਆ ਸਟੇਜ ਤੇ ਵੀ ਪ੍ਰਬੰਧਕ ਵੀਰਾਂ ਦਾ ਖਿਆਲ ਰੱਖੀ ਤੇ ਆਫੀਸਰ ਵੀਰਾਂ ਦਾ ਵੀ ਧਿਆਨ ਰੱਖਣਾ ਗਰਾਊਂਡ ਦੇ ਵਿੱਚ ਧੰਨਵਾਦ ਹੈ ਸਾਡੇ ਪੂਪੇ ਵਰਗੇ ਸੁਪਰ ਸਟਾਰ ਖਿਡਾਰੀਆਂ ਦਾ ਲਾਲੀ ਵਟਾਰੀ ਦਾ ਇਹਨਾਂ ਵੀਰਾਂ ਨੇ ਮੇਰੇ ਵੀਰੋ ਨਾਂ ਰੋਸ਼ਨ ਕੀਤਾ ਇਸ ਨਗਰ ਦੀ ਧਰਤੀ ਦਾ ਨਾਲੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਵੀਰਾਂ ਦਾ ਜਿਹਨਾਂ ਦਾ ਸਹਿਯੋਗ ਹੈ ਵਿਦੇਸ਼ੀ ਧਰਤੀਆਂ ਤੋਂ ਇਸ ਕਬੱਡੀ ਕੱਪ ਦੇ ਨਾਲ ਜੁੜੇ ਹੋਏ ਹੈ ਇਕਬਾਲ ਕੈਨੇਡਾ ਜੀ ਗੋਗੀ ਕੈਨੇਡਾ ਜੀ ਮਨੀ ਕੈਨੇਡਾ ਜੀ ਜੋਤੀ ਕੈਨੇਡਾ ਜੀ ਕਸ਼ਮੀਰ ਕੈਨੇਡਾ ਜੀ ਧਰਮਜੀਤ ਪੱਪੂ ਕੈਨੇਡਾ ਗੋਲਡੀ ਆਸਟ੍ਰੇਲੀਆ ਰੌਕੀ ਆਸਟ੍ਰੇਲੀਆ ਕਿੰਦੀ ਆਸਟ੍ਰੇਲੀਆ ਸਰਬਜੀਤ ਬੰਟੀ ਆਸਟ੍ਰੇਲੀਆ ਤੇ ਨਾਲੇ ਕੁਲਜਿੰਦਰ ਕੈਨੇਡਾ ਦਵਿੰਦਰ ਕੂਨਰ ਨਿਊਜ਼ੀਲੈਂਡ ਵਾਲੇ ਪਾਮਾ ਕੈਨੇਡਾ ਜੀ ਭਗਵੰਤ ਕੈਨੇਡਾ ਜੀ ਭੁਪਿੰਦਰ ਸਿੰਘ ਕੈਨੇਡਾ ਤਲਵਿੰਦਰ ਯੂਕੇ ਜਸਪ੍ਰੀਤ ਯੂਐਸਏ ਗੁਰੀ ਡੈਨਮਾਰਕ ਐਂਡ ਦਰਸ਼ਨ ਗਰੇਵਾਲ ਕੈਨੇਡਾ ਜੀ ਇਹਨਾਂ ਸਾਰੇ ਵੀਰਾਂ ਨੂੰ ਵੱਡੀ ਮੁਬਾਰਕਾਂ ਸਾਡੇ ਦਰਬਾਰ ਗੋਪਾਲਪੁਰ ਜਿੰਮ ਦੇ ਕੋਚ ਸ੍ਰੀ ਵਰਿੰਦਰ ਵਰਮਾ ਜੀ ਪਹੁੰਚੇ ਨੇ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਕਰਦੇ ਹਾਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦਾ ਸਨਮਾਨ ਕਰਨ ਲੱਗਿਆ ਸਟੇਜ ਤੇ ਸਨਮਾਨਯੋਗ ਸ਼ਖਸੀਅਤ ਆ ਲਓ ਵੀ ਮੇਰੇ ਵੀਰੋ ਬਰਡ ਬਾਲ ਤੇ ਰਾਮਗੜ੍ਹ ਸਰਦਾਰਾਂ ਦਾ ਇਹ ਮੁਕਾਬਲਾ ਤੁਹਾਡੇ ਸਾਹਮਣੇ ਪਹਿਲੇ ਮੈਚ ਦੇ ਵਿੱਚ ਜਿੱਤ ਗਈ ਜੀ ਪਹਿਲੇ ਮੈਚ ਦੇ ਵਿੱਚੋਂ ਜੀ ਨੋਟ ਕਰਿਓ ਘਨੌਰੀ ਦੀ ਟੀਮ ਜਿਹੜੀ ਲਾਲੀ ਘਨੌਰੀ ਜਿੱਤੀ ਹੈ ਨਾ ਹਾਂਜੀ ਘਨੌਰੀ ਦੀ ਟੀਮ ਬਾਬਾ ਜੋਗੀ ਵੀਰ ਕਲੱਬ ਘਨੌਰੀ ਜਿੱਤ ਗਿਆ ਜੀ ਭਾਈ ਸੁੱਖੀ ਮੈਮੋਰੀਅਲ ਕਬੱਡੀ ਟੂਰਨਾਮੈਂਟ ਜਿਹੜਾ ਨਾਭੇ ਦੀ ਧਰਤੀ ਤੇ ਕਰਵਾਇਆ ਜਾਂਦਾ ਹੈ ਤਰੀਕਾ 15 ਤੇ 16 ਫਰਵਰੀ ਕਾਲਜ ਗਰਾਊਂਡ ਨਾਭਾ ਵਿਖੇ 15 ਫਰਵਰੀ ਨੂੰ 57 ਕਿਲੋ ਤੇ 75 ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ 16 ਫਰਵਰੀ ਨੂੰ ਇੱਕ ਮਿੰਟ ਉੱਪਰ ਦੇ ਮੁਕਾਬਲੇ ਜੀ ਇੱਕ ਮਿੰਟ ਦੋ ਖਿਡਾਰੀ ਬਾਹਰੋਂ ਖੇਡਣਗੇ ਪਹਿਲਾ ਨਾਮ 1,00,000 ਰੁਪਈਆ ਦੂਜਾ ਨਾਮ 70,000 ਤੇ 16 ਫਰਵਰੀ ਨੂੰ ਗਿੱਪੀ ਗਰੇਵਾਲ ਦਾ ਖੁੱਲਾ ਖਾਣਾ ਥੈਂਕ ਯੂ ਜੀ ਸਾਡਾ ਜਿਹੜੀਆਂ ਨੋਟ ਕਰੋ ਜੀ ਬਰਡ ਬਾਲ ਦੀ ਟੀਮ ਜਿੱਧਰ ਸਟੇਡੀਅਮ ਦੀਆਂ ਪੌੜੀਆਂ ਤੇ ਦੂਜੇ ਪਾਸੇ ਰਾਮਗੜ੍ਹ ਸਰਦਾਰਾਂ ਦੀ ਟੀਮ ਹੈ ਮੇਰੇ ਵੀਰਿਓ ਇੱਕ ਪਾਸੇ ਜੱਗੀ ਬਰਡ ਬਾਲੀਆ ਤੇ ਦੂਜੇ ਪਾਸੇ ਗੁੱਗੀ ਰਾਮਗੜ੍ਹ ਸਰਦਾਰਾਂ ਦਾ ਕਬੱਡੀ ਪਾ ਕੇ ਵਾਪਸ ਵਰਤਾ ਹੈ ਆ ਨੌਜਵਾਨ ਲਾਲੀ ਬਟਾਰੀ ਵਾਲਿਆ ਇੰਗਲੈਂਡ ਖੇਡਿਆ ਕੇਸੀ ਚੌਥੀ ਵਾਰ ਇੰਗਲੈਂਡ ਖੇਡਣ ਗਿਆ ਸੀ ਤੇ ਪਹਿਲੀ ਵਾਰ ਇੰਗਲੈਂਡ ਖੇਡਣ ਗਿਆ ਸੀ ਇਹਨੂੰ ਦੁੱਕਾਂ ਵਾਲੇ ਖੁਸ਼ੀਏ ਦੇ ਮਾਮੇ ਨੇ ਟ੍ਰੇਨਿੰਗ ਦਿੱਤੀ ਹੈ
ਖਿਲਰੀਆਂ ਵਾਲੇ ਗੋਗੀ ਤੇ ਤਰਨੇ ਨੇ ਜਿਨ੍ਹਾਂ ਨੇ ਖੁਸ਼ੀਏ ਨੂੰ ਐਥਲੈਟ ਦੇ ਵੱਲੋਂ ਮੇਰੇ ਵੀਰਿਓ ਕਬੱਡੀ ਵੱਲ ਮੋੜਿਆ ਉਹਨੂੰ ਇਹ ਉਹ ਬੱਬਰ ਸ਼ੇਰਾਂ ਨੇ ਇਹ ਨੌਜਵਾਨ ਨੂੰ ਵੀ ਟ੍ਰੇਨਿੰਗ ਦਿੱਤੀ ਹੈ। ਇੱਕ ਪਾਸੇ ਬੱਚੀ ਹੈ ਤੇ ਦੂਜੇ ਪਾਸੇ ਖਿਲਰੀਆਂ ਦਾ ਬੌਸ ਹੈ ਬਈਬਾ। ਮਾਰ ਦੋ ਤਾੜੀ ਦਰਸ਼ਕ ਵੀਰਿਓ, ਮਾਰ ਦੋ ਤਾੜੀ। ਇਹ ਕਮਾਲ ਹੋਈ ਜਾਂਦੀ ਹੈ ਕਿ ਮੁੰਡਾ ਖੇਡਾਂ ਖੇਡਦਾ ਕਮਾਲ ਕਰ ਗਿਆ, ਕੋਈ ਸੁੱਤੀ ਪਈ ਦੇ ਸਰਾਣੇ ਨੀ ਰੁਮਾਲ ਧਰ ਗਿਆ। ਆ ਕਿਹੜਾ ਯਾਫੀਆਂ ਦੇ ਰਾਮਗੜ੍ਹ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੁੰਦਾ ਹੈ। ਚੱਲ ਵੀ ਜਵਾਨਾ ਪਾ ਕਬੱਡੀ ਤੱਕ ਰਿਹਾ ਕਿ ਮਾਂ ਖੇਡ ਕਬੱਡੀ ਦੇ ਵਿੱਚ ਇਸ ਵਕਤ ਕੁਲਵੀਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਰਾਮਗੜ੍ਹ ਸਰਦਾਰਾਂ ਦੀ ਟੀਮ ਦੇ ਵੱਲੋਂ। ਇੱਕ ਪਾਸੇ ਛੋਟਾ ਗੱਗੀ ਹੈ, ਇੱਕ ਪਾਸੇ ਵਰਲਡ ਬਾਲ ਦੀ ਧਰਤੀ ਦਾ ਕੇਸੀ ਪੰਡਤਾਂ ਦਾ ਮੁੰਡਾ ਸ਼ਹੀਦ ਭਗਤ ਸਿੰਘ ਦਿਲ ਦੇ ਉੱਪਰ ਛਪਾਇਆ। ਖੱਬੇ ਪਾਸੇ ਉਹਨਾਂ ਅੰਗਰੇਜ਼ਾਂ ਤੋਂ ਮੇਰੇ ਵੀਰਿਓ ਜਿਹੜੇ ਅੰਗਰੇਜ਼ ਸ਼ਹੀਦ ਭਗਤ ਸਿੰਘ ਨੇ ਹਿੰਦੁਸਤਾਨ ਚੋਂ ਕੱਢੇ ਨੇ ਉਹਨਾਂ ਅੰਗਰੇਜ਼ਾਂ ਤੋਂ, ਖੱਬੇ ਪਾਸੇ ਦਿਲ ਦੇ ਉੱਪਰ ਛਾਤੀ ਤੇ ਸ਼ਹੀਦ ਭਗਤ ਸਿੰਘ ਇੰਗਲੈਂਡੋਂ ਇਹ ਬੱਬਰ ਸ਼ੇਰ ਨੇ ਛਪਾਇਆ। ਇਹ ਵੇਖਦੇ ਆ ਭੂੰਦਰ ਦੀ ਧਰਤੀ ਦਾ ਦੀਪਾ ਮਾ ਖੇਡ ਕਬੱਡੀ ਦੇ ਵਿੱਚ ਮੇਰੇ ਵੀਰਿਓ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਤੇ ਦੂਜੇ ਪਾਸੇ ਵੇਖਾਂਗੇ ਚੌ ਜਾਫੀ ਨੇ, ਸ਼ਾਰਟ ਮੇ ਦੇ ਸਰੀਰ ਹੈ ਪਰ ਕਬੱਡੀ ਦੇ ਵਿੱਚ ਜੱਫੇ ਤਕੜੇ ਲਾਉਂਦੇ ਆ। ਵੇਖਾਂਗੇ ਅੰਕ ਕੀ ਦਾ ਹੋਣਾ, ਅੱਗ ਗੱਗੀ ਕਲੱਬ ਵਰਲਡ ਬਾਲ ਦਾ ਹੋਣਾ। ਇਹ ਨੌਜਵਾਨ ਦਾ ਮੈਂ ਨਾਂ ਜ਼ਰੂਰ ਪੁੱਛਣਾ ਕਿਉਂਕਿ ਬੜੀ ਇਹ ਗਗਨ ਹੈ ਮੇਰੇ ਵੀਰਿਓ ਬਾਖੇੜ ਕਬੱਡੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਦਰਸ਼ਕ ਵੀਰਿਓ। ਇਹਦਾ ਜ਼ੋਰ ਦੱਸ ਰਿਹਾ, ਇਹਦਾ ਦਿਲ ਦੱਸ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਲਾਕੇ ਦਾ ਸ਼ਤਾਰ ਬਣੂਗਾ। ਜੇ ਮਿਹਨਤਾਂ ਕਰੀਆਂ, ਕੁੜੀਆਂ ਚਿੜੀਆਂ ਤੋਂ ਦੂਰ ਰਿਹਾ, ਠੇਕਿਆਂ ਤੇ ਖੰਡਰਾਂ ਤੋਂ ਦੂਰ ਰਿਹਾ ਮੇਰੇ ਵੀਰਿਓ, ਤਾਂ ਇਹਨੇ ਸਟਾਰ ਬਣ ਜਾਣਾ। ਹੈਲੋ, ਅੱਜ ਵੇਖਦੇ ਆ ਗੁੱਗੀ। ਹੈਲੋ ਸੰਧੂ ਬਾਈ ਜੀ, ਇੱਕ ਫਰਮਾਇਸ਼ ਆਈ ਆ ਤੁਹਾਡੇ ਤੱਕ, ਕਹਿੰਦੇ ਜੀ ਪਊਆ ਸੁਣਾ ਦਾ ਗੁੱਗੀ ਕੈਨੇਡਾ ਕਹਿੰਦਾ ਤੇ ਗੁੱਗੀ ਕੈਨੇਡਾ ਕਹਿੰਦਾ 500 ਰੁਪਇਆ ਦੀ। ਬਿਲਕੁਲ ਜੀ, ਗੁੱਗੀ ਕੈਨੇਡਾ ਤੇ ਗੁਰਜੀਤ ਕੈਨੇਡਾ ਕਹਿੰਦੇ ਨੇ ਕਿ ਸੰਧੂ ਪਊਆ ਪਊਆ ਸੁਣਾਵਾਂਗੇ ਜੀ। ਬਿਲਕੁਲ ਤੱਕਦੇ ਆ ਕਿ ਅਗਲੇ ਮੈਚ ਦੇ ਵਿੱਚ ਪਊਆ। ਤੇ ਇੱਕ ਪਾਸੇ ਖਿਲਰੀਆਂ ਦੀ ਧਰਤੀ ਦਾ ਇਹ ਕਹਿੰਦੇ ਬੌਸ ਹੈ ਤੇ ਦੂਜੇ ਪਾਸੇ ਖਾਲਸਾ, ਆ ਕਿਹੜਾ ਖਾਲਸੇ ਦੇ ਕਬਜ਼ੇ ਦੇ ਵਿੱਚ ਹੁੰਦਾ ਹੈ। ਚੱਲ ਵੀ ਜਵਾਨਾ ਪਾ ਕਬੱਡੀ ਤੱਕਦੇ ਕਿ ਕੁਲਵੀਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੈ। ਲਾਲ ਨੀਕਰ ਚ ਚਿੱਟੀ ਧਾਰੀ ਹੈ ਕਿ ਖਿੱਚ ਖਿੱਚ ਕੇ ਡਰਾਈਵਰ, ਕੋਈ ਲਾਲੀ ਤੇ ਕੋਈ ਲਾਲਾ ਸੀ, ਕੰਨਾਂ ਦੇ ਗੋਰੇ ਪਿੰਡੇ ਨੂੰ ਹੱਥ ਲਾ ਕੇ ਲੈ ਗਿਆ ਪਾਲਾ ਸੀ। ਉਹ ਕਿਸੇ ਵੱਡੀ ਗੱਡੀ ਵਾਲੇ ਨੇ ਆ ਛੋਟੀ ਤੇ ਰੋਬ ਜਮਾਤਾ, ਸੋਹਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ। ਵਰਲਡ ਬਾਲ ਦੀ ਧਰਤੀ ਦਾ ਕਰਮਜੀਤ ਸਿੰਘ ਕਰਮੀ ਮੇਰੇ ਵੀਰਿਓ ਇੰਗਲੈਂਡ ਤੇ ਕੈਨੇਡਾ ਖੇਡਿਆ, ਪਰ ਵਰਲਡ ਕਬੱਡੀ ਕੱਪ ਦੇ ਵਿੱਚ ਖੇਡਿਆ ਜਿਹੜਾ ਤੁਹਾਡੇ ਸਾਹਮਣੇ ਜੱਫਾ ਮਾਰ ਗਿਆ। ਸਾਹਮਣੇ ਦੀਪਾ ਪਿੰਡ ਭੂੰਦੜ ਦੀ ਧਰਤੀ ਦਾ, ਜਿਹੜੀ ਧਰਤੀ ਦਾ ਸੰਦੀਪ ਤਕੜਾ ਯਾਫੀ ਹੈ ਮੇਰੇ ਵੀਰਿਓ। ਅੱਜ ਵੇਖਾਂਗੇ ਉੜੂ ਉੜੂ ਕਰਦੀ ਜਵਾਨੀ ਹੈ। ਆਲੇ ਦੁਆਲੇ ਸਾਡੇ ਬਜ਼ੁਰਗ ਬੈਠੇ ਹੈ ਜਿਨ੍ਹਾਂ ਨੇ ਬਲਦਾਂ ਦੀਆਂ ਪੂਛਾਂ ਮਰੋੜ ਮਰੋੜ ਕੇ ਸਾਨੂੰ ਟਰੈਕਟਰਾਂ ਦੇ ਸਟੇਅਰਿੰਗ ਫੜਾਇਆ, ਜਿਨ੍ਹਾਂ ਨੇ ਹਨੇਰਿਆਂ 'ਚ ਵਕਤ ਕੱਟ ਕੇ ਸਾਡੇ ਘਰੇ ਚਾਨਣ ਜਗਮਗਾਇਆ, ਜਿਨ੍ਹਾਂ ਨੇ ਕੌਡੀ ਬਾਡੀ ਕੌਲੀਆਂ ਗਲਾਸਾਂ ਦੇ ਨਾਮਾਂ ਨਾਲ ਖੇਡ ਕੇ ਸਾਨੂੰ ਕਰੋੜਾਂ ਦੀ ਕਰਕੇ ਦਿੱਤੀ ਹੈ। ਸਤਿਕਾਰ ਕਿੰਨਾ ਕਰੋ ਇਹਨਾਂ ਬਜ਼ੁਰਗਾਂ ਦਾ। ਜੇ ਬਾਪੂ ਮੰਜੇ ਤੇ ਬਿਮਾਰ ਪਿਆ ਹੋਵੇ, ਪੁੱਤ ਪੁੱਛ ਲੈ ਬਾਪੂ ਤੇਰਾ ਕੀ ਦੁਖਦਾ ਹੈ, ਅੱਧਾ ਬਾਪੂ ਦਾ ਤਾਂ ਠੀਕ ਹੋ ਜਾਂਦਾ ਹੈ। ਜਿਹੜੀ ਪਹਿਲਾ ਗੋਲ ਕਰੂਗੀ ਉਹਨੂੰ 100 ਰੁਪਈਆ, ਦਰਪ੍ਰੀਤ ਸਿੰਘ ਜੀ ਕਹਿ ਰਹੇ ਅੱਧਾ ਬਾਪੂ ਦਾ ਤਾਂ ਠੀਕ ਹੋ ਜਾਂਦਾ ਹੈ। ਸਾਡੀਆਂ ਸੱਥਾਂ ਦੇ ਬਾਬੇ ਬੋੜ ਨੇ ਬਜ਼ੁਰਗ ਮੇਰੇ ਵੀਰਿਓ ਜਿਨ੍ਹਾਂ ਨੇ ਆਹ ਸਰਦਾਰੀਆਂ ਬਨ ਦਿੱਤੀਆਂ। ਸਾਬਕਾ ਸਰਪੰਚ ਸਰਦਾਰ ਗੱਜਣ ਸਿੰਘ ਵੱਲੋਂ ਦਿੱਤਾ ਜਾਵੇ। ਕੇਸੀ ਕਹਿੰਦੇ ਪੰਡਤਾਂ ਦਾ ਮੁੰਡਾ ਕਿ ਘਰੇ ਪੰਡਤਾਂ ਦੇ ਮੁਰਗੇ ਰਿੱਝ ਗਏ ਬਈ, ਮੁੰਡੇ ਕਾਜ਼ੀਆਂ ਦੇ ਦਾਰੂ ਪੀਣ ਗਿੱਜ ਗਏ ਬਈ, ਤੰਦ ਟੁੱਟ ਗਿਆ। ਉਹ ਸਰਦਾਰ ਗੱਜਣ ਸਿੰਘ ਦੇ ਹੋਣਹਾਰ ਪੋਤਰੇ ਕਾਕਾ ਦਰਪ੍ਰੀਤ ਸਿੰਘ ਵੱਲੋਂ 100 ਰੁਪਈਆ ਮੇਰੇ ਕੋਲੋਂ ਆ ਕੇ ਸਟੇਜ ਤੋਂ ਲੈ ਜਾਣ। ਤੇ ਇਧਰੋਂ ਤੱਕ ਰਿਹਾ ਕਿ ਰਿੰਕੂ ਜਿਹੜਾ ਵਰਲਡ ਬਾਲ ਦੀ ਧਰਤੀ ਦਾ ਕਬੱਡੀ ਪਾ ਰਿਹਾ, ਤੇ ਦੂਜੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਕਿਹੜੇ ਬੱਬਰ ਸ਼ੇਰ ਨੇ ਮੇਰੇ ਵੀਰਿਓ ਅੱਜ ਲੋਹਾ ਲੈਣਾ, ਉਹ ਟਾਈਮ ਦੱਸੂਗਾ, ਉਹ ਵਕਤ ਦੱਸੂਗਾ। ਅੰਕੜਾ ਰਿੰਕੂ ਨੇ ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਕੀਤਾ ਹੈ। ਕੁਲਵੀਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਧਰੇ ਹੋਏ ਪੋਲੇ ਪੋਲੇ ਪਾਬਾ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਪੰਜਾਬੀਆਂ ਦੀ ਸ਼ਾਨ ਵੱਖਰੀ ਹੈ। ਕਰਮੀ ਤੇ ਗੱਗੀ ਛੋਟਾ ਤੇ ਨਾਲ ਇਹ ਕੇਸੀ ਮੇਰੇ ਵੀਰਿਓ ਤੇ ਨਾਲ ਇਹ ਤੱਕਦੇ ਅੱਗੇ ਜੱਗੀ ਹੈ। ਕੇਸੀ ਪੰਡਤ ਦੇ ਨਾਲ ਮੁਕਾਬਲਾ ਹੈ ਕਿ ਜੱਟੀ ਕੋਟ ਕਪੂਰੇ ਦੀ, ਪੰਡਤ ਅੰਬਰ ਸਰਦਾ ਜੱਟੀ ਕਰਦੀ ਪੇੜੇ, ਪੰਡਤ ਮੰਡੇ ਘੜਦਾ ਅੱਗੋਂ ਆ ਗਿਆ ਦਿਓਰ ਜੱਟੀ ਦਾ ਹੱਥ ਪ੍ਰਾਣੀ ਫੜਦਾ, ਨਾ ਮਾਰੀ ਨਾ ਮਾਰੀ ਜ਼ੋਰਾ, ਪੰਡਤ ਆਪਣੇ ਘੜਦਾ ਕੱਚੀਆਂ ਕਲੀਆਂ ਨੂੰ, ਕਹਿੰਦੇ ਜੀ ਕਿਹਦਾ ਨਹੀਂ ਕਰਦਾ। 300 ਰੁਪਇਆ ਕਾਕਾ ਦਰਪ੍ਰੀਤ ਸਿੰਘ ਜੀ ਕਹਿੜੇ ਨਿਊਜ਼ੀਲੈਂਡ ਵਾਲਿਆਂ ਵੱਲੋਂ ਦਿੱਤਾ ਜਾਵੇਗਾ। ਤੱਕਦੇ ਅੱਗੇ ਇੱਕ ਪਾਸੇ ਭੂੰਦੜ ਦੀ ਧਰਤੀ ਦੇ ਦੀਪੇ ਨੇ ਗੋਲ ਕਰੂਗਾ ਉਹਨੂੰ 300 ਰੁਪਇਆ,
ਦਰਪ੍ਰੀਤ ਸਿੰਘ ਜੀ ਕੈਲੇ ਨਿਊਜ਼ੀਲੈਂਡ ਵਾਲੇ। ਸੋ ਸੁੱਖੀ ਬੰਨਿਓ ਗਗਨ ਦੇ ਲਈ 100 ਰੁਪਏ ਦੇ ਪਾਣਾ ਕੁਲਵੀਰ ਸਿਆ, ਇੱਧਰ ਫੜਾ ਦਿਓ ਕੁਲਵੀਰ ਨੂੰ, ਸਾਡੇ ਸੁੱਖੀ ਬਾਈ ਵੱਲੋਂ ਗਗਨ ਦੇ ਲਈ 100। ਗਗਨਾ ਸੋਮਲ ਖੇੜੀ ਕਬੱਡੀ ਖਿਡਾਰੀ ਸਟੇਜ ਤੇ ਪਹੁੰਚੇ। ਭਈਆ ਸਰਦਾਰ ਬਲਵੰਤ ਸਿੰਘ ਗਰੇਵਾਲ ਵੱਲੋਂ ਦਿੱਤਾ ਜਾਵੇਗਾ, ਪੰਡਿਤ ਬਣੀ ਜੇ ਗੋਲ ਕਰੂਗਾ। ਗਾਗੇ ਬਾਲ ਤੇ ਕੰਗਣ ਬਾਲ ਦਾ ਅਗਲਾ ਮੈਚ ਖੇਡਿਆ ਜਾਣਾ ਹੈ। ਅਗੜਾ ਗੁੱਗੀ ਮੇਰੇ ਵੀਰੋ ਆਪਣੀ ਟੀਮ ਦੇ ਲਈ ਜੋੜਦਾ ਹੋਇਆ 40 ਨੰਬਰ ਗੱਡੀ ਰਾਹ ਦੇ ਵਿੱਚ ਡਿੱਕਾ ਬਣਦੀ ਆ, ਉਹਨੂੰ ਪਰੇ ਕਰ ਲੈਣ ਦੀ ਕਿਰਪਾਲਤਾ ਕਰੋ। 340 ਨੰਬਰ ਗੱਡੀ ਸਾਹਮਣੇ ਤੱਕ ਰਹੇ ਕਿ ਬਰਡ ਬਾਲ ਦੀ ਧਰਤੀ ਦੇ ਰਿੰਕੂ ਨੇ ਤਾਵਾ ਬੋਲਿਆ। ਇੱਕ ਪਾਸੇ ਰਿੰਕੂ ਕਬੱਡੀ ਪਾ ਰਿਹਾ, ਰਾਰੇ ਨਾਲ ਰਿੰਕੂ ਆ, ਕੱਕੇ ਨਾਲ ਕੌਡੀ, ਨੰਨੇ ਨਾਲ ਨੰਬਰ ਹੈ ਕਿ ਮੈਨੂੰ ਇਉਂ ਨਾ ਮਨੋ ਬਸਾਰ, ਓਏ ਮੈਂ ਤੇਰੀ ਮਾਂ ਦੀ ਬੋਲੀ ਆ, ਮੈਨੂੰ ਇਉਂ ਨਾ ਮਨੋ ਬਸਾਰ। ਇੱਕ ਮਿੰਟ ਦੇ ਅੰਦਰ ਅੰਦਰ ਮਿੰਟੂ ਪ੍ਰਧਾਨ ਤੇ ਸਿੱਖ ਸਰਦਾਰ ਦੇ ਨਾਲ ਮੁਕਾਬਲਾ ਹੈ ਅੰਕੀ ਦੇ ਕੰਡੇ ਵਰਲਡ ਬਾਲ ਦੀ ਧਰਤੀ ਦੇ ਰਿੰਕੂ ਦੇ ਕਬਜ਼ੇ ਦੇ ਵਿੱਚ ਹੁੰਦਾ। ਚੱਲ ਵੀ ਗੁੱਗੀ ਪਾ ਕਬੱਡੀ ਕਿ ਉੱਚਾ ਲੰਬਾ ਗੱਭਰੂ ਦਲੇਰ ਲੱਗਦਾ, ਇਹ ਤਾਂ ਭਾਬੀ ਮੁੰਡਾ ਕੌਡੀ ਦਾ ਪਲੇਅਰ ਲੱਗਦਾ ਇਹ ਤਾਂ। ਹਾਂਜੀ ਫਾਈਨਲ ਹੋਈ ਮੈਚ ਦੀ ਪਹਿਲੀ ਕਬੱਡੀ ਵਾਸਤੇ ਸਾਡੇ ਮਨੀ ਕੈਨੇਡਾ ਜੀ, ਜੋਤੀ ਕੈਨੇਡਾ ਜੀ, ਇਕਬਾਲ ਹੋਰੀ, ਸਾਡੇ ਲਾਲੀ ਵੀਰ ਗੋਗੀ ਹੋਰੀਆਂ ਵੱਲੋਂ 5100 ਰੁਪਏ ਅਸੀਂ ਇੱਕ ਵਾਰ ਫੇਰ ਦੱਸ ਦੇਣਾ ਚਾਹੁੰਦੇ ਹਾਂ। ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਵੀਰ ਬਾਈ ਰਣਧੀਰ ਸਿੰਘ ਜੀ ਧੀਰਾ ਰੁੜਕੇ ਵਾਲੇ ਪੁੱਜੇ ਹੈ, ਬੜਾ ਮਾਣ ਸਤਿਕਾਰ ਕਰਦੇ ਹੋ, ਸ਼ੁਕਰੀਆ ਮਿਹਰਬਾਨੀ। ਨਾਲੇ ਬਾਈ ਕਰਮਜੀਤ ਸਿੰਘ ਜੀ ਖੇਲ 7C ਚੈਨਲ ਵਾਲੇ ਤੇ DD ਪੰਜਾਬੀ ਵਾਲੇ ਇਲੈਕਟ੍ਰੋਨਿਕ ਮੀਡੀਆ ਤੋਂ ਪੁੱਜੇ ਹੈ, ਜਿਹੜੇ ਇਸ ਕਬੱਡੀ ਕੱਪ ਨੂੰ ਕਵਰੇਜ ਦੇ ਰਹੇ ਨੇ, ਬਹੁਤ ਬਹੁਤ ਸ਼ੁਕਰੀਆ, ਵੈਲਕਮ ਜੀ ਆਇਆਂ ਨੂੰ ਜੀ। ਤੱਕਦੇ ਕਿ ਭੁੰਦੜ ਦੀ ਧਰਤੀ ਦੇ ਜੱਗੀ ਨੇ ਕਬੱਡੀ ਪਾ ਦਿੱਤੀ ਹੈ। ਪਿਆਰਾ ਸਾਊਂਡ ਮਾਨਵੀ ਵਾਲਿਆਂ ਦੇ ਖੜਕਦੇ ਸਪੀਕਰ ਨੇ ਤੇ ਦੂਜੇ ਪਾਸੇ ਵੇਖਾਂਗੇ ਪਤਲਾ ਪਤੰਗ ਜਾਂ ਜੋਬਰ ਮੇਰੇ ਵੀਰੋ। ਅੱਜ ਰਾਮਗੜ੍ਹ ਸਰਦਾਰਾਂ ਦੀ ਧਰਤੀ ਦਾ ਦੋਹਤ ਕਰਦਾ ਹੋਇਆ ਵਰਲਡ ਵਾਲ ਦੇ ਕਬਜ਼ੇ ਦੇ ਵਿੱਚ ਨੰਬਰ ਹੈ। ਕੁਲਵੀਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ, ਲੈ ਵੀ ਕਰਮੀ ਬਰਡ ਬਾਰੀਆ ਉਰਲੀ ਕੰਨੀ ਦੇ ਖੜਾ ਹੈ, ਪਰਲੀ ਕੰਨੀ ਦੇ ਛੋਟਾ ਗੱਗੀ ਹੈ ਜਿਹਨੇ 2012 ਦੇ ਵਿੱਚ ਸੰਦੀਪ ਲੂਧਰ ਫੜਿਆ ਸੀ ਮੇਰੇ ਵੀਰੋ, ਲੋਹੜੀ ਤੋਂ ਇੱਕ ਦਿਨ ਬਾਅਦ ਮਗਵਾਲ ਦੀ ਧਰਤੀ ਦੇ। ਇਹ ਕਰਮਜੀਤ ਕਰਮੀ ਬਾਖੇਡ ਕਬੱਡੀ ਦੇ ਗੁੱਟ ਫੜ ਕੇ ਖੜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਸੜਕੇ ਤੇ ਰੋੜੀ ਹੈ, ਓਏ ਨਾਲੇ ਮੇਰਾ ਛੱਲਾ ਲਾ ਲਿਆ ਬੇ, ਨਾਲੇ ਉਂਗਲੀ ਮਰੋੜੀ ਹੈ, ਅੱਜ ਲੈਂਦੇ ਹੋਏ ਕਬੱਡੀ ਦੇ ਛੱਲੇ ਹੈ। ਜਿਹੜਾ ਕਰਮੀ ਵਰਡ ਵਾਲੀਆ ਆਪਣੀ ਟੀਮ ਦੇ ਲਈ ਜੋੜ ਗਿਆ, ਬਰਡ ਬਾਲ ਜਿੱਤ ਗਿਆ ਜੀ, ਨੋਟ ਕਰਿਓ ਇਸ ਮੁਕਾਬਲੇ ਵਿੱਚੋਂ ਬਰਡ ਬਾਲ। ਅਗਲਾ ਮੈਚ ਕੰਗਣ ਵਾਲ ਤੇ ਗਾਗੇ ਬਾਲ। ਧੰਨਵਾਦ ਜੀ ਜੀ ਹਰਦੀਪ ਸਿੰਘ ਜੀ ਜੰਡਾਲੀ ਵਾਲਿਆਂ ਦਾ, ਤਪਿੰਦਰ ਸਿੰਘ ਜੀ ਪੱਪੀ ਵਾਲੇ, ਮੰਗੀ ਭਲਵਾਨ ਜੀ ਖਾਨਪੁਰ ਵਾਲੀ, ਨਿੰਮਾ ਬਾਈ ਕੰਗਣ ਵਾਲੀ ਆ, ਰਣਧੀਰ ਸਿੰਘ ਧੀਰਾ ਰੁੜਕਾ, ਮਨਦੀਪ ਸ਼ੰਕਰ ਜੀ, ਸ਼ੰਧਾ ਲਹਿਰਾ ਜੀ, ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਕੇਵਲ ਕੁਮਾਰ ਜੀ ਐਂਡ ਦੇਵਰਾਜ ਜੀ ਹੱਟੀ ਵਾਲਿਆਂ ਦਾ ਵੀ ਧੰਨਵਾਦ, ਵੱਡਾ ਸਹਿਯੋਗ ਹੈ। ਐਂਡ ਕਰਮਜੀਤ ਖੇਲਾ ਜੀ ਜੋ ਕਿ TV ਪ੍ਰੈਸ ਤੋਂ ਪੁੱਜੇ ਹੋਏ ਆ, 7C ਚੈਨਲ ਐਂਡ DD ਪੰਜਾਬੀ ਤੋਂ, ਇਹਨਾਂ ਦਾ ਵੀ ਬਹੁਤ ਸ਼ੁਕਰੀਆ, ਧੰਨਵਾਦ। ਤੇ ਜਿੰਨੇ ਵੀ ਸਾਡੇ NRA ਵੀਰ ਵੱਡੀ ਕੱਪ ਨਾਲ ਜੁੜੇ ਆ, ਧੰਨਵਾਦ ਜੀ। ਗਰੇਵ ਕਿ ਭੁਪਿੰਦਰ ਸਿੰਘ ਜੀ ਕੈਲੇ ਕੈਨੇਡਾ ਵਾਲੇ ਅਗਲੇ ਮੈਚ ਦੀ ਪਹਿਲੀ ਰੇਡ ਵਾਸਤੇ 100 ਰੁਪਏ ਦੇ ਵੱਡੇ ਮਾਣ ਸਤਿਕਾਰ ਕਰਨਗੇ। ਹਾਂਜੀ ਮੁਕਾਬਲਾ ਜਿਹੜਾ ਸ਼ੁਰੂ ਕਰਵਾ ਦਿਓ, ਉਸ ਤੋਂ ਅਗਲੀਆਂ ਟੀਮਾਂ ਰਮਨਦੀਪ ਕਲੱਬ ਝਨੇਰ ਤੇ ਛਾਪੇ, ਧਰਮਿੰਦਰ ਤੇ ਬੇਅੰਤ UK, ਧਰਮਿੰਦਰ ਐਂਡ ਬੇਅੰਤ UK ਜੀ, ਉਹਨਾਂ ਵੱਲੋਂ ਵੀ 100 ਰੁਪਏ, 200 ਰੁਪਏ ਦੀ ਪਹਿਲੀ ਕਬੱਡੀ ਹੋਵੇਗੀ ਜੀ, ਸਾਨੂੰ ਨੋਟ ਕਰ ਲਿਓ। ਸੋ ਝਨੇਰ ਤੇ ਛਾਪੇ ਦੇ ਵਿਚਕਾਰ ਜਿਹੜਾ ਅਗਲਾ ਮੈਚ ਆਉਣਾ ਹੈ ਰਮਨਦੀਪ ਕਲੱਬ ਝਨੇਰ ਤੇ ਛਾਪਾ, ਬਾਬਾ ਸਾਹਿਬ ਭੁੰਦੜ ਤੇ ਰਸੂਲਪੁਰ, ਇਹ ਟੀਮਾਂ ਵੀ ਤਿਆਰੀ ਖਿੱਚੀ ਰੱਖੋ, ਤੇ ਨਾਲ ਮਕੰਦਪੁਰ ਦੇ ਨਾਲ ਭਰਾਲ, ਇਹ ਟੀਮਾਂ ਵੀ ਜਿਹੜੀਆਂ ਤਿਆਰੀ ਖਿੱਚ ਕੇ ਰੱਖਣ। ਉਧਰੋਂ ਇਕਬਾਲ ਸਿੰਘ ਜੀ ਕੈਨੇਡਾ ਕਬੱਡੀ 365.com ਦੇ ਜ਼ਰੀਏ ਮੇਰੇ ਵੀਰੋ ਲਾਈਵ ਤੱਕ ਰਹੇ ਨੇ, ਸਰਦਾਰ ਹਕੀਰ ਸਿੰਘ ਜੀ ਕੈਨੇਡਾ ਉਹਨਾਂ ਦੇ ਸਪੁੱਤਰ ਹੈ। ਸੋ ਜਗਵੀਰ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦੇ ਪੋਤੇ ਵੱਲੋਂ 100 ਰੁਪਇਆ ਪਹਿਲੇ ਨੰਬਰ ਦਾ ਜੀ ਹੋਰ ਆ ਗਿਆ। ਰੇਟ ਪੁੱਛ ਲਓ ਮਾੜਾ ਉਹਨੂੰ, ਕੰਗੜਵਾਲ ਤੇ ਕਸਬਾ। ਹਾਂ ਜੀ ਧੰਨਵਾਦ ਕਰਦੇ ਹਾਂ, ਸਾਡੇ 300 ਹੈ ਆ ਬਿੱਲੂ ਸਟੂਡੀਓ ਸਾਹਿਬ ਰਾੜਾ ਸਾਹਿਬ ਵਾਲਿਆਂ ਨਾਲ ਜਿਹੜੇ ਨੇ ਕਬੱਡੀ ਕੱਪ ਦੀਆਂ ਯਾਦਾਂ ਨੂੰ ਆਪਣੇ ਕੈਮਰੇ ਚ ਬੰਦ ਕਰਦੇ ਹੋ, ਤੇ ਨਾਲ ਹੀ ਧੰਨਵਾਦ ਹੈ
kabaddi365.com ਤੋਂ ਬਾਈ ਪ੍ਰਦੀਪ ਟੈਣਾ ਜੀ ਐਂਡ ਬਾਈ ਹੈਪੀ ਜੀ ਸੇਲਬਰਾ ਵਾਲਿਆਂ ਦਾ ਜਿਹੜੇ ਦੁਨੀਆ ਭਰ ਤੋਂ ਇਸ ਕਬੱਡੀ ਕੱਪ ਦੇ ਨਾਲ ਜੋੜਦੇ ਹੋਏ ਹੈ ਲਾਈਵ ਤੱਕ ਰਿਹਾ ਵੀਰ ਇਕਬਾਲ ਕੈਨੇਡਾ ਜੀ ਗੋਗੀ ਕੈਨੇਡਾ ਜੀ ਮਨੀ ਕੈਨੇਡਾ ਜੀ ਜੋਤੀ ਕੈਨੇਡਾ ਕਸ਼ਮੀਰ ਕੈਨੇਡਾ ਧਰਮਜੀਤ ਪੱਪੂ ਜੀ ਕੈਨੇਡਾ ਵਾਲੇ ਗੋਲਡੀ ਆਸਟ੍ਰੇਲੀਆ ਰੌਕੀ ਆਸਟ੍ਰੇਲੀਆ ਕਿੰਦੀ ਆਸਟ੍ਰੇਲੀਆ ਸਰਬਜੀਤ ਵੰਟੀ ਆਸਟ੍ਰੇਲੀਆ ਕੁਲਜਿੰਦਰ ਕੈਨੇਡਾ ਜੀ ਪੰਮਾ ਕੈਨੇਡਾ ਜੀ ਦਵਿੰਦਰ ਕੋਨਰ ਜੀ ਲਿਓਜੀ ਲੈਣ ਵਾਲੇ ਭਗਵੰਤ ਕੈਨੇਡਾ ਜੀ ਭੁਪਿੰਦਰ ਸਿੰਘ ਜੀ ਕੈਨੇਡਾ ਤਲਵਿੰਦਰ ਸਿੰਘ ਜੀ ਯੂਕੇ ਜਸਪ੍ਰੀਤ ਸਿੰਘ ਜੀ ਯੂਐਸਏ ਵਾਲੇ ਗੁਰੀ ਡੈਨਮਾਰਕ ਜੀ ਦਰਸ਼ਨ ਗਰੇਵਾਲ ਕੈਨੇਡਾ ਵਾਲੇ ਨਾਲੇ ਸਾਡੇ ਸਤਿਕਾਰਯੋ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਬਾਈ ਸੁਭਾਸ ਮਹਿਤਾ ਜੀ ਯੂਐਸਏ ਵਾਲੇ ਕੈਲੀਫੋਰਨੀਆ ਤੋਂ ਨਿਊਜ਼ੀਲੈਂਡ ਤੋਂ ਨਿਊਯਾਰਕ ਤੋਂ ਅਤੇ ਨਾਲ ਹੀ ਸਾਡੇ ਬਾਈ ਕੁਲਦੀਪ ਦਿਓਲ ਜੀ ਅਤੇ ਨਾਲੇ ਸਾਡਾ ਵੀਰ ਜੋਤ ਚਹਿਲ ਕੈਨੇਡਾ ਤੋਂ ਕੰਗਣ ਵਾਲੀਆ ਤੱਕ ਰਿਹਾ ਧੰਨਵਾਦ ਸ਼ੁਕਰੀਆ ਮਿਹਰਬਾਨੀ ਜੀ ਆ ਜਿਹੜੇ ਨੌਜਵਾਨ ਵੀਰ ਆ ਗਲਾਸ ਖਾਲੀ ਹੋਏ ਚੁੱਕਦੇ ਨੇ ਗਰਾਊਂਡ ਵਿੱਚੋਂ ਉਹ ਅੰਦਰੋਂ ਵੀ ਚੁੱਕ ਲੈਣ ਗਰਾਊਂਡ ਦੇ ਵਿੱਚੋਂ ਛਾਪਾ ਆਲੇ ਦੁਆਲੇ ਵੀ ਇਕੱਠੇ ਕਰਨ ਤੇ ਅੰਦਰੋਂ ਵੀ ਗਰਾਊਂਡ ਝਨੇਰ ਤੇ ਛਾਪੇ ਦੇ ਨਾਲ ਅਗਲਾ ਮੈਚ ਹੈ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ ਬੱਬੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਉਰਲੇ ਪਾਸੇ ਮੇਰੇ ਹਾਂਜੀ ਮਨੀ ਕੈਨੇਡਾ ਵੱਲੋਂ ਆ ਜਿਹੜਾ ਖਿਡਾਰੀ ਭੀਰੀ ਕਬੱਡੀ ਪਾ ਕੇ ਆਇਆ ਇਹਦੇ ਵਾਸਤੇ 100 ਰੁਪਏ ਸਾਡੇ ਮਨੀ ਕੈਨੇਡਾ ਜੀ ਤੇ ਜੋਤੀ ਕੈਨੇਡਾ ਜੀ ਜਾਂਦਾ ਲੈ ਜੀ ਗੱਭਰੂਆ ਉਰਲੇ ਪਾਸੇ ਕਹਿੰਦੇ ਨੇ ਭੂਰਾ ਖੜਾ ਪਰਲੇ ਪਾਸੇ ਮਾਂ ਖੇਡ ਕਬੱਡੀ ਦਾ ਲੱਖੀ ਹੈ ਇਹ ਗੀਤਾ ਫੇਰੂ ਰਾਈ ਦੀ ਧਰਤੀ ਦਾ ਮਾਂ ਖੇਡ ਕਬੱਡੀ ਦਾ ਯਾਲ ਮਜਾਫੀ ਕੰਗਣ ਵਾਰੀਆ ਬੱਬੂ ਮੇਰੇ ਵੀਰਿਓ ਨਿੰਮੇ ਦਾ ਗ੍ਰਾਈ ਜੋਤੀ ਦਾ ਗ੍ਰਾਈ ਗੋਲੂ ਦਾ ਗ੍ਰਾਈ ਬੋਲੇ ਦਾ ਗ੍ਰਾਈ ਜਗਤਾਰ ਦਾ ਗ੍ਰਾਈ ਤੇ ਕੀਪੇ ਦਾ ਗ੍ਰਾਈ ਕਬੱਡੀ ਪਾ ਕੇ ਬਾਹਸ ਵਰਤਾ ਹੈ ਇਹਨੂੰ ਕਹਿੰਦੇ ਨੇ ਗੋਲਡੀ ਲੈ ਵੀ ਕਾਕੇ ਆ ਕੰਗਣ ਵਾਲੀਏ ਤੇਰੇ ਚ ਜ਼ੋਰ ਹੈਗਾ ਮੈਨੂੰ ਪਤਾ ਇਹ ਬੱਬਰ ਸ਼ੇਰ ਨੂੰ ਜੱਫਾ ਲਾਉਣ ਦਾ ਵਿਚਾਰੇ ਕਾਕਾ ਮੋਢੇ ਤੇ ਲੱਗਿਆ ਹੋਇਆ ਪੱਟਾ ਤੇ ਬਿੱਲਾ ਖੜਾ ਤੇ ਇਧਰੋਂ ਗੋਲਡੀ ਦੇਖਾਂਗੇ ਕਬੱਡੀ ਗਾਗੇ ਵਾਲੀ ਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਆਹ ਕਿਹੜਾ ਗਾਗੇ ਵਾਲ ਦੀ ਟੀਮ ਦੇ ਕਬਜ਼ੇ ਦੇ ਵਿੱਚ ਆ ਜਿੰਦਰ ਹੈਲੋ ਸੰਧੂ ਸਾਹਿਬ ਸਾਡੇ ਵੀਰ ਅੰਮ੍ਰਿਤਪਾਲ ਸਿੰਘ ਜੀ ਕੈਲੇ ਆਖਦੇ ਆ ਤੇ ਗੁਰਜੀਤ ਮਿੰਟੂ ਵੀਰ ਆਖਦਾ ਤਾਰੀ ਗਰੇਵਾਲ ਆਖਦਾ ਤੇ ਸੁੱਖਾ ਕੈਲੇ ਆਖਦਾ ਕਿ ਜਿਹੜਾ ਪਹਿਲਾ ਰਾਊਂਡ ਹੈ ਕਬੱਡੀ ਓਪਨ ਦਾ ਇਸ ਤੋਂ ਬਾਅਦ 75 ਦਾ ਫਾਈਨਲ ਮੈਚ ਕਰਾ ਦਿਓ ਦੋਨੋਂ ਟੀਮਾਂ ਦੂਰ ਦੀਆਂ ਇਹਨਾਂ ਨੇ ਜਾਣਾ ਬਸ ਠੀਕ ਹੈ ਜੀ ਚੱਕਰ ਦੀ ਧਰਤੀ ਦਾ ਭੀਰੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਇੱਕ ਪਾਸੇ ਕੰਗਣਵਾਲ ਦੇ ਨਿੰਮੇ ਤੇ ਗੋਲੂ ਦੀ ਜੋੜੀ ਜਿਹੜੀ ਪੂਰੀ ਦੁਨੀਆ 'ਚ ਮਸ਼ਹੂਰ ਹੋਈ ਮੇਰੇ ਵੀਰਿਓ ਕੰਗਣਵਾਲੀਏ ਜੋਤੀ ਨੇ ਤਕੜੀ ਕਬੱਡੀ ਖੇਡੀ ਜਿਹੜਾ ਅੱਜ ਟੀਚਰ ਲੱਗ ਗਿਆ ਤੇ ਨਿੰਮਾ ਕੰਗਣ ਵਾਲੀ ਆ ਜਗਤਾਰ ਕੰਗਣ ਵਾਲੀ ਆ ਮੇਰੇ ਵੀਰਿਓ ਅੱਜ ਵੇਖਦੇ ਉਹਨਾਂ ਦਾ ਗ੍ਰਾਈ ਕਾਕਾ ਜਿਹੜੀ ਧਰਤੀ ਦਾ ਕੀਪਾ ਇੰਗਲੈਂਡ ਖੇਡਿਆ ਆ ਅੰਕ ਜਿਹੜਾ ਕਾਕੇ ਦੇ ਕਬਜ਼ੇ ਦੇ ਵਿੱਚ ਹੁੰਦਾ ਹੈ ਹੈਲੋ ਸਾਡੇ ਸਤਿਕਾਰਯੋਗ ਬਾਈ ਕੌਰ ਸਿੰਘ ਜੀ ਮਾਨ ਕੈਨੇਡਾ ਤੋਂ ਲਾਈਵ ਤੱਕ ਰਹੇ ਨੇ ਇਸ ਮਾਂ ਖੇਡ ਕਬੱਡੀ ਦੇ ਨਜ਼ਾਰੇ ਨੂੰ ਬਾਈ ਇਕਬਾਲ ਕੈਨੇਡਾ ਤੋਂ ਤੱਕ ਰਿਹਾ ਬਾਈ ਦਵਿੰਦਰ ਕੂਨਰ ਨਿਊਜ਼ੀਲੈਂਡ ਤੋਂ ਤੱਕ ਰਿਹਾ ਕਿ ਮੇਰੇ ਪਿੰਡ ਦੀਆਂ ਰਾਹਾਂ ਜਿੱਥੇ ਠੰਡੀਆਂ ਨੇ ਛਾਵਾਂ ਕਦੋਂ ਆਊ ਪਰਦੇਸੋਂ ਪੁੱਤ ਉਡੀਕ ਦੀਆਂ ਮਾਵਾਂ ਬੁੱਢਾ ਹੋ ਗਿਆ ਉਹ ਬਾਪੂ ਜਿਹਨੇ ਤੁਰਨਾ ਸਿਖਾਇਆ ਚੁੱਕ ਚੁੱਕ ਕੇ ਕਨੇਡੇ ਸਾਨੂੰ ਖੇਤਾਂ 'ਚ ਘੁਮਾਇਆ ਸੰਧੂ ਬੜਾ ਚਿੱਤ ਕਰੇ ਜਾ ਕੇ ਉਹਦੇ ਗੋਡੀ ਹੱਥ ਲਾਵਾਂ ਮੇਰੇ ਪਿੰਡ ਦੀਆਂ ਰਾਹਾਂ ਜਿੱਥੇ ਠੰਡੀਆਂ ਨੇ ਛਾਵਾਂ ਕਦੋਂ ਆਊ ਪਰਦੇਸੋਂ ਪੁੱਤ ਉਡੀਕ ਦੀਆਂ ਮਾਵਾਂ ਤਕਰੇ ਕੇ ਗੋਲਡੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਇੱਕ ਪਾਸੇ ਗੋਲਡੀ ਹੈ ਤੇ ਦੂਜੇ ਪਾਸੇ ਕਾਕੇ ਹੋਰੀ ਕੰਗਣਵਾਲ ਦੀ ਧਰਤੀ ਦੇ ਇਧਰੋਂ ਵੇਖਦੇ ਆ ਮੁਕਾਬਲਾ ਜਿਹੜਾ ਕਾਕੇ ਨਾਲ ਹੋਣਾ ਜਾਂ ਫਿਰ ਜਿੰਦਰਾ ਲਸਾੜੇ ਵਾਲਾ ਕਹਿੰਦਾ ਕਿ ਡਬਲ ਟੱਚ ਹੈ ਕੱਲੇ ਨੂੰ ਨਾ ਕੱਲੀ ਟੱਕਰੀ ਨੀ ਮੇਰੀ ਜੇਬ ਲੱਡੂਆਂ ਨੇ ਪਾੜੀ ਚੱਲ ਵੀ ਜਿੰਦਰਾ ਪਾ ਕਬੱਡੀ ਜਿੰਦਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਤੁਰ ਚੱਲਿਆ ਤੇ ਦੂਜੇ ਪਾਸੇ ਵੇਖਾਂਗੇ ਬਾਂਹ ਖੇਡ ਕਬੱਡੀ ਦੇ ਵਿੱਚ ਮੇਰੇ ਵੀਰਿਓ ਭੂਰਾ ਤੇ ਗੀਤੇ ਵਰਗੇ ਤੇ ਵੇਖਾਂਗੇ ਚਾਰ ਜਾਫੇ ਦੇ ਵਿੱਚੋਂ ਲੱਖੀ ਦੇ ਨਾਲ ਮੁਕਾਬਲਾ ਹੈ ਇੱਕ ਪਾਸੇ ਲੱਖੀ ਹੈ ਤੇ ਦੂਜੇ ਪਾਸੇ ਜਿੰਦਰ ਹੈ ਅਗਲੇ ਮੈਚ ਦੀਆਂ ਟੀਮਾਂ ਦੋਨੋਂ ਗਰਾਊਂਡ ਦੇ ਵਿੱਚ ਆ ਜਾਓ ਛਾਪਾ ਤੇ ਝਨੇਰ ਇਹਨਾਂ ਟੀਮਾਂ ਨੂੰ ਜਿਹੜਾ ਆਖਰੀ ਸੱਦਾ ਤੇ ਰਸੂਲਪੁਰ ਤੇ ਭੂੰਦੜ ਮਕੰਦਪੁਰ ਤੇ ਭਰਾ ਮਿੰਟੂ ਸਾਹਿਬ ਗਰਾਊਂਡ 'ਚ ਜਿਹੜੇ ਫਿਰਦੇ ਨੇ ਇੱਥੇ ਆ ਜਾਣ ਉੱਤੇ ਤੇ ਇਧਰੋਂ ਮਿੰਟੂ ਵੀਰ ਜਿਹੜਾ ਗਰਾਊਂਡ ਦੇ ਵਿੱਚ ਪੁੱਜਿਆ ਹੋਇਆ ਸਾਡੀ ਜ਼ਿੰਦਗੀ ਦਾ ਪਰ ਮਿੱਤਰ ਹੈ ਮੇਰੇ ਵੀਰਿਓ ਬਾਈ ਮਿੰਟੂ ਦਾ ਵੀ ਧੰਨਵਾਦ ਕਰਦੇ ਹਾਂ ਕਿ ਬਾਈ ਮਿੰਟੂ ਮੌਜਾਂ ਕਰਦਾ ਏ ਰੱਬ ਨੇ ਤੋਟ ਕੋਈ ਨਾ ਛੱਡੀ ਇਧਰੋਂ ਚੱਕਰ ਦਾ ਭੀਰੀ ਤੇ ਦੂਜੇ ਪਾਸੇ ਬਿੱਲਾ ਬਾਈ ਵਾਹਨ ਦੇ ਦੂਰ ਹੈ ਥੋੜੀ ਕੁ ਸਮਾਂ ਅੰਕ ਜਿਹੜਾ ਭੀਰੀ ਦੇ ਕਬਜ਼ੇ ਦੇ ਵਿੱਚ ਹੁੰਦਾ ਚੱਲ ਵੀ ਜਵਾਨਾ ਪਾ ਕਬੱਡੀ
तक रहे कि एक पासे जिंदर कबड्डी पाउण दे लई अगे बल वाधा होया कि जदों कौडी दी रुत्त आवे मुंडा डंड बैठकां लावे बापू बूरी बज लियावे जिहदा दुद्ध डेयरी ना आवे अचार बकरे दा पाउणा ही पैंदा है जे पुत नूं शेर बनाउणा है ओह संधुआ घर खवाउणा ही पैंदा है लखी दे नाल जिंदर दा मुकाबला है कि जिहड़े आप भपिंदर सिंह जी कहले कनेडा वालों जिंदर कंगण वाली वास्ते 100 रुपए दा माण है धन्यवाद करदे हां थैंक यू जी बई बाइतरों तकदे अगे गोल्ड ही है एक पासे काका मार पटाका करूगा बाका बल्ले बल्ले होगी मित्रों आ कड़ा गोडी दे कब्जे दे विच हुंदा है चल भी बब्बूआ पा कबड्डी एक बब्बू मान गाउंदा हुंदा है कि मोटर सड़ गई बोर खड़ गया ओ किस्तां बैंक दियां टुट गईयां उत्तो आ गया चढ़ के थाना जट दी यून बुरी तड़फ तड़फ मर जाना जट दी यून बुरी जां फिर कहिंदा हुंदा है के जट ने ट्राला पाउणा है डाले ते गोत लिखाउणा है चक्कर दी धरती दा भीरी कबड्डी पाउण दे लई अगे बल वधदा होया ते दूजे पासे वेखांगे इसे तरह गल मेरे वीरों रोणो खुरदी धरती दे 8 तरीक नूं कबड्डी दी करनी है ते 9 ते 10 नूं मेरे वीरों बाखेड कबड्डी दी गल करांगे 71,000 51,000 ते 21,000 दे नाम सोने दीआं मुंदियां होणगीआं बाखेड कबड्डी दीआं पिंड घावदां दी धरती है 12 ਨੂੰ ਪਿੰਡ ਸ਼ੇਰੀਆਂ ਦੀ ਧਰਤੀ ਮਾਸ਼ੀ ਵੱਟ ਦੇਰੀਆ ਉੱਥੇ ਕਬੱਡੀ ਦੀ ਗੱਲ ਕਰਾਂਗੇ 14 ਨੂੰ ਪਸੌੜ ਤੇ 15 ਨੂੰ ਮੇਰੇ ਵੀਰੋ ਜੱਖੜਾਂ ਤੇ ਬਾਦਸ਼ਾਹਪੁਰ ਦੋਨੋਂ ਟੂਰਨਾਮੈਂਟ ਦੇ ਸਾਡੇ ਸੰਧੂ ਭਰਾਵਾਂ ਦੀ ਵੰਡ ਹੈ ਤੇ 17 ਤੇ 18 ਨੂੰ ਧੂਰੀ ਦੀ ਅਨਾਜ ਮੰਡੀ ਦਾ ਕਬੱਡੀ ਕੱਪ ਹੈ ਮੇਰੇ ਵੀਰੋ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ 8 ਅਕੈਡਮੀਆਂ ਪਿੜਨਗੀਆਂ ਤੱਕ ਦੇਗੇ ਪੂਰੇ ਨਾਲ ਮੁਕਾਬਲਾ ਹੈ ਤੇ ਇਸ ਤਰ੍ਹਾਂ 19 ਤਰੀਕ ਨੂੰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਉਹਨਾਂ ਦੇ ਕਬੱਡੀ ਕੱਪ ਦੀ ਗੱਲ ਕਰਨੀ ਹੈ ਸੰਧੂ ਮਾਜਰੇ ਦੇ ਲਾਗੇ ਬਾਖੇੜ ਕਬੱਡੀ ਦਾ ਕੁੱਗਬਲ ਦਾ ਨਗਰ ਮੇਰੇ ਵੀਰੋ ਸਲੇਮਪੁਰ ਦੀ ਧਰਤੀ ਤੇ ਜਿੱਥੇ ਕਨਵਰ ਗਰੇਵਾਲ ਦਾ ਖੁੱਲਾ ਖਾੜਾ ਹੋਣਾ ਹੈ 21 ਤਰੀਕ ਨੂੰ 20 ਨੂੰ ਫੇਰ ਮੇਰੇ ਵੀਰੋ 19 ਨੂੰ ਜਿਹੜੀ ਫਰਵਰੀ ਨੂੰ ਗੱਲ 19 ਨੂੰ ਘਾਵਦਾ ਜੀ 20 ਨੂੰ ਘਾਵਦਾ ਤੇ 20 ਨੂੰ ਜਿਹੜੀ ਸਲੇਮਪੁਰ ਦੀ ਧਰਤੀ ਤੇ ਗੱਲ ਕਰਾਂਗੇ 21 ਨੂੰ ਬੇਨੜੇ ਮੋਟਰਸਾਈਕਲ ਨੇ ਦੁਬਾਰੇ ਟੂਰਨਾਮੈਂਟ ਹੈ ਮੇਰੇ ਵੀਰੋ ਬੈਟਰੇਟਰ ਬੈਠ ਜਾਫੀਆਂ ਨੂੰ ਜਰਨੈਲ ਬੇਨੜੇ ਨੂੰ ਵੀ ਮੋਟਰਸਾਈਕਲ ਦਿੱਤਾ ਜਾਣਾ ਹੈ ਸਰਦਾਰ ਹਰਵਿੰਦਰ ਸਿੰਘ ਜੀ ਰੋਸਟਵੇਂ ਹਿੰਦ ਨੂੰ ਸਨਮਾਨਿਤ ਕਰਨਾ ਜਿੰਨੇ ਸਾਡੇ ਪਤਵੰਤੇ ਸੱਜਣ ਬਾਹਰੋਂ ਆਏ ਹੋਏ ਹਨ ਤੇ ਪਿੰਡ ਦੇ ਪਤਵੰਤੇ ਸੱਜਣ ਗ੍ਰਾਮ ਪੰਚਾਇਤ ਸਪੋਰਟਸ ਕਲੱਬ ਸਾਰੀ ਕੰਗਣ ਬਾਲ ਇੱਥੇ ਆਉਣ ਦੀ ਕਿਰਪਾਲਤਾ ਕਰੇ ਇਸ ਮੁਕਾਬਲੇ ਚ ਜਿੱਤੀ ਹੈ ਜੀ ਕੰਗਣ ਬਾਲ ਰੋਸਟਵੇਂ ਹਿੰਦ ਆਰਮਗੀਰ ਖਾੜੇ ਦਾ ਬਹੁਤ ਤਕੜਾ ਪ੍ਰਵਾਨ ਇੱਥੇ ਪਹੁੰਚਿਆ ਹੋਇਆ ਉਹਨਾਂ ਨੂੰ ਸਨਮਾਨਿਤ ਕਰਨਗੇ ਸਾਡੀ ਸਪੋਰਟਸ ਕਲੱਬ ਦੇ ਭੂੰਦੜ ਤੇ ਰਸੂਲਪੁਰ ਇਹ ਟੀਮਾਂ ਦੇ ਖਿਡਾਰੀ ਵੀ ਜਿਹੜੇ ਛੇਤੀ ਗਰਾਊਂਡ ਦੇ ਵਿੱਚ ਆ ਜਾਓ ਸਾਬਕਾ ਸਰਪੰਚ ਆਹਦੀ ਆ ਦਲਜੀਤ ਆ ਜਿਹੜਾ ਚਾਹ ਵਾਲਾ ਆਕਸੀ ਵਾਲਾ ਧੰਨਵਾਦ ਕਰਦੇ ਆ ਸਾਡੇ ਜਿਹੜੇ ਉਚੇਚੇ ਮਹਿਮਾਨ ਪੁੱਜਿਆਂ ਕੋਲ ਚਾਹ ਪਹੁੰਚਾਉਣ ਦੀ ਕਿਰਪਾਲਤਾ ਕਰੇ ਦਲਜੀਤ ਉਕਸੀ ਵਾਲਾ ਧੰਨਵਾਦ ਸਰਪੰਚ ਭਗਵੰਤ ਸਿੰਘ ਜੀ ਬੂੜ ਅਤੇ ਹੋਰ ਵੀ ਬਾਹਰੋਂ ਆਏ ਹੋਏ ਪਤਵੰਤੇ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਆਉਣ ਦੀ ਕਿਰਪਾਲਤਾ ਕਰਨ ਟੋਨੀ ਕਾਲਖ ਜੀ ਚਨੇਰ ਤੇ ਛਾਪੇ ਦੀਆਂ ਦੋਨੋਂ ਟੀਮਾਂ ਕੱਟੀਆਂ ਜਾ ਰਹੀਆਂ ਨੇ ਹੈਲੋ ਹੈਲੋ ਭਾਰਤ ਮੱਲ ਸਮਰਾਟ ਰੋਸਟਵੇਂ ਹਿੰਦ ਹਿੰਦ ਕੇਸਰੀ ਨੈਸ਼ਨਲ ਗੋਲਡ ਮੈਡਲਿਸਟ ਹਰਵਿੰਦਰ ਆਲਮਗੀਰ ਜੀ ਦਾ ਸਨਮਾਨ ਹੋਰ ਜਾ ਰਿਹਾ ਸਟੇਜ ਤੇ ਸਾਰੇ ਪਤਵੰਤੇ ਸੱਜਣਾਂ ਤੇ ਕਲੱਬ ਮੈਂਬਰਾਂ ਨੂੰ ਬੇਨਤੀ ਹੈ ਕਿ ਆ ਜਾਓ ਉਹਨਾਂ ਦਾ ਸਨਮਾਨ ਚਨੇਰ ਤੇ ਛਾਪਾ ਤੇ ਇਧਰੋਂ ਮਨੀ ਕੈਨੇਡਾ ਤੇ ਮੇਰੇ ਵੀਰੋ ਜੋਤੀ ਕੈਨੇਡਾ ਉਹ ਵੀ ਕੈਨੇਡਾ ਦੀ ਧਰਤੀ ਦੇ ਮਹਿਫਲਾਂ ਚ ਸਾਈ ਬੈਠੇ ਨੇ ਤੱਕ ਰਹੇ ਨੇ ਹਰਵਿੰਦਰ ਆਲਮਗੀਰ ਜੀ ਦਾ ਸਨਮਾਨ ਕਰਨਗੇ ਸਰਦਾਰ ਹਰਵਿੰਦਰ ਸਿੰਘ ਜੀ ਆਲਮਗੀਰ ਅਖਾੜੇ ਵਾਲੇ ਰੁਸਤਵੇਂ ਹਿੰਦ ਨੂੰ ਸਨਮਾਨਿਤ ਕਰਨਗੇ ਸਾਡੇ ਬਾਹਰੋਂ ਆਏ ਹੋਏ ਪਤਵੰਤੇ ਸੱਜਣ ਅਤੇ ਪਿੰਡ ਦੇ ਮੌਜਾ ਸਰਦਾਰ ਸੁਰਿੰਦਰਪਾਲ ਸਾਹਿਬਾਨ ਸਰਦਾਰ ਸੁਰਿੰਦਰਪਾਲ ਜੀ ਰੰਗ ਦੀ ਟੋਨੀ ਕਾਲਖ ਬਿੱਟੂ ਡੇਲੋ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਦਾਰ ਗੁਰਜੀਤ ਸਿੰਘ ਜੀ ਲਹਿਰਾ ਚੰਦੇਰ ਤੇ ਸ਼ਾਂਤ ਸਿੰਘ ਜੀ ਬੂਲ ਸਰਪੰਚ ਭਗਵੰਤ ਸਿੰਘ ਜੀ ਬੂਲ ਹਰਜੀਤ ਸਿੰਘ ਜੀ ਮਾੜੂ
ਚੰਨੇਰ ਤੇ ਸ਼ਾਬਾ ਦੋਨੋਂ ਟੀਮਾਂ ਨੂੰ ਆਪਦੀ ਸੱਦਾ ਬਾਬਾ ਸਾਹਿਬ ਕਲੱਬ ਭੂੰਦੜ ਤੇ ਰਸੂਲਪੁਰ ਹਾਂ ਜੀ ਚਨੇਰ ਤੇ ਛਾਪੇ ਦੀਆਂ ਟੀਮਾਂ ਜਿੱਥੇ ਵੀ ਆਵਾਜ਼ ਸੁਣਦੀ ਹੈ ਜਲਦੀ ਦੇ ਨਾਲ ਖੇਡ ਮੈਦਾਨ ਵਿੱਚ ਪੁੱਜਣਗੀਆਂ ਚਨੇਰ ਤੇ ਛਾਪਾ ਚਨੇਰ ਤੇ ਛਾਪਾ ਖਿਡਾਰੀ ਵੀਰੋ ਰਾਤ ਰਾਤ ਹੋ ਜਾਣੀ ਹੈ ਫਿਰ ਕਬੱਡੀ ਟਾਈਆਂ ਪਾਉਣ ਲੱਗਿਆ ਅਗਲੇ ਰਾਉਂਡ ਦੀਆਂ 75 ਕਿਲੋ ਦੀਆਂ ਜਿਹੜੀਆਂ ਫਾਈਨਲ ਮੈਚ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ ਸੁਰਿੰਦਰਪਾਲ ਸਿੰਘ ਟੋਨੀ ਜੀ ਦਾ ਸਨਮਾਨ ਕਰ ਰਹੇ ਨੇ ਸਮੂਹ ਕਲੱਬ ਮੈਂਬਰ ਤੇ ਬਾਹਰੋਂ ਆਏ ਪਤਵੰਤ ਤੇ ਸੱਜਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਜੀ ਅਸੀਂ ਉਸ ਤੋਂ ਬਾਅਦ ਸਨਮਾਨ ਚਨੇਰ ਤੇ ਛਾਪੇ ਦੀਆਂ ਟੀਮਾਂ ਬਈ ਫੇਰ ਨਾ ਆਖਿਓ ਸਰਦਾਰ ਗੁਰਮੀਤ ਗੁਰਜੀਤ ਸਿੰਘ ਜੀ ਲਹਿਰਾ ਉਹਨਾਂ ਦਾ ਸਨਮਾਨ ਕਰ ਰਹੇ ਨੇ ਸੁਰਿੰਦਰਪਾਲ ਸਿੰਘ ਜੀ ਟੋਨੀ ਕਾਲਕ ਸਾਬਕਾ ਸਰਪੰਚ ਮਹਿੰਦਰ ਸਿੰਘ ਰਣਜੀਤ ਸਿੰਘ ਮਾੜੂ ਇੱਕ ਇੱਕ ਪਲੇਅਰ ਟਾਈਆਂ ਪਾਉਣ ਲੱਗਿਆ ਕਬੱਡੀ ਇੱਕ ਮਿੰਟ ਓਪਨ ਚਨੇਰ ਤੇ ਛਾਪਾ ਉਦੋਂ ਅੱਗੇ ਭੂੰਦੜ ਤੇ ਰਸੂਲਪੁਰ ਆ ਫੋਟੋਗ੍ਰਾਫਰ ਵੀ ਰਾਜੇ ਸਟੇਜ ਤੇ ਜੀ ਫੋਟੋਗ੍ਰਾਫਰ ਹਾਂ ਜੀ ਬਾਈ ਫੋਟੋਗ੍ਰਾਫਰ ਗਰਾਊਂਡ ਦੇ ਸਟੇਜ ਤੇ ਆ ਜੇ ਬਾਈ ਜਲਦੀ ਆਈ ਕਿਰਾ ਛਾਪਾ ਤੇ ਚਨੇਰ ਉੱਪਰ ਨਾਲੇ ਦੀ ਬੈਟਰੀ ਮੁੱਕ ਗਈ ਬਾਈ ਜਲਦੀ ਆਈ ਕਿਰਾ ਛਾਪੇ ਦੀ ਟੀਮ ਹੱਥ ਖੜਾ ਕਰੋ ਛਾਪਾ ਚਨੇਰ ਦੀ ਟੀਮ ਲਾਲੀ ਹੋਰੀ ਜਿਹੜੇ ਗਰਾਊਂਡ ਦੇ ਵਿੱਚ ਆ ਰਹੇ ਨੇ ਜੱਗੀ ਹੋਰੀ ਜਿਹੜੇ ਛੋਟੇ ਪ੍ਰਦੀਪ ਹੋਰੀ ਤੇ ਉਹ ਵੇਖਦੇ ਆ ਮੇਰੇ ਵੀਰੋ ਲੋਹਗੜ ਦੀ ਧਰਤੀ ਦਾ ਹਰਪਾਲ ਸਿੰਘ ਪਾਲਾ ਬਾ ਖੇਡ ਕਬੱਡੀ ਦਾ ਮਹਾਨ ਦਾਵੀ ਜਿਹਨੇ ਮੇਰੇ ਵੀਰੋ 23 ਤਰੀਕ ਨੂੰ ਵੇਨੜ ਦੀ ਧਰਤੀ ਤੇ ਤੂਤਾਂ ਬੜੇ ਗੁਰਜੀਤ ਨੂੰ ਜੱਫੇ ਮਾਰ ਕੇ ਬੱਲੇ ਬੱਲੇ ਕਰਵਾਈ ਲੋਹਗੜ ਦਾ ਹਰਪਾਲ ਸਿੰਘ ਪਾਲਾ ਵੀ ਗਰਾਊਂਡ ਦੇ ਵਿੱਚ ਆਇਆ ਤੇ ਸੱਦਾ ਦਿੰਦਾ ਛਾਪੇ ਦੀ ਟੀਮ ਨੂੰ ਆਖਰੀ ਸੱਦਾ ਬਈ ਛਾਪਾ ਇਮਾਮਗੜ ਦੀ ਧਰਤੀ ਦਾ ਬੁੱਧੂ ਗਰਾਊਂਡ ਦੇ ਵਿੱਚ ਆ ਰਿਹਾ ਛੋਟਾ ਹੁੰਦਾ ਕੰਗਣਵਾਲ ਚ ਖੇਡੇ ਹੈ ਜਦੋਂ 2011 ਚ ਕੈਨੇਡਾ ਖੇਡਣ ਗਿਆ ਤਾਂ ਪਾਸਪੋਰਟ ਤੇ ਐਡਰੈਸ ਜਦੋਂ ਇਮਾਮਗੜ ਭਰਿਆ ਮੇਰੇ ਵੀਰਿਓ ਕੈਨੇਡਾ ਤੋਂ ਖਬਰ ਆਈਆਂ ਕਿ ਪਿੰਡ ਨੌਜਵਾਨ ਦਾ ਜੱਦੀ ਪਿੰਡ ਜਿਹੜਾ ਅਸਲੀ ਪਿੰਡ ਇਮਾਮਗੜ ਹੈ ਫਿਰ ਇਮਾਮਗੜੀਏ ਬੁੱਧੂ ਦੇ ਨਾਲ ਮਸ਼ਹੂਰ ਹੋਇਆ ਉਹ ਵੀ ਗਰਾਊਂਡ ਦੇ ਵਿੱਚ ਆਇਆ ਛਾਪੇ ਨੂੰ ਕੱਟ ਦਿੱਤਾ ਗਿਆ ਛਾਪੇ ਵਾਲਿਓ ਗਗਨਾ ਕਬੱਡੀ ਖਿਡਾਰੀ ਛਾਪਾ ਭੂੰਦੜ ਤੇ ਰਸੂਲਪੁਰ ਭੂੰਦੜ ਤੇ ਰਸੂਲਪੁਰ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ ਭੂੰਦੜ ਤੇ ਰਸੂਲਪੁਰ ਭੂੰਦੜ ਤੇ ਰਸੂਲਪੁਰ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ ਛਾਪੇ ਦੀ ਟੀਮ ਕੱਟ ਦਿੱਤੀ ਗਈ ਹੈ ਤੇ ਨਾਲ ਮਕੰਦਪੁਰ ਤੇ ਕਸਬਾ ਭਰਾਲ ਇਹ ਵੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ ਮਕੰਦਪੁਰ ਤੇ ਕਸਬਾ ਭਰਾਲ ਹੈਲੋ ਸਾਡੇ ਦਰਮਿਆਨ ਸਾਡੀ ਜ਼ਿੰਦਗੀ ਦਾ ਪਰਮ ਮਿੱਤਰ ਬਾਈ ਗੱਗੀ ਢਿੱਲੋਂ ਪ੍ਰਸਿੱਧ ਗੀਤਕਾਰ ਕਹਿੰਦੇ ਵੀ ਮਾਂ ਖੇਡ ਪੰਜਾਬੀ ਦੀ ਬੋਲੀ ਦੀ ਸੇਵਾ ਕਰਦੇ ਹੈ ਆਪਣੇ ਕਲਮ ਦੇ ਜ਼ਰੀਏ ਧੰਨਵਾਦ ਕਰਦੇ ਬਾਈ ਗੱਗੀ ਢਿੱਲੋਂ ਜੀ ਉਹ ਪੁੱਜੇ ਹੈ ਜਿਹਨਾਂ ਦਾ ਐਨੀ ਬ੍ਰਿਕ ਦਾ ਸੁਪਰਹਿੱਟ ਸੌਂਗ ਆਪਾਂ ਸਾਰੀ ਸੁਣ ਰਹੇ ਹਾਂ ਕਿ ਸਿਰ ਖੁਰਕਣ ਦੀ ਵੇਲ ਨਹੀਂ ਜੱਟ ਨੂੰ ਡੇਟ ਤੇ ਕਿੱਥੋਂ ਆ ਜਾਵਾਂਗੇ ਉਹ ਸੁਪਰਹਿੱਟ ਰਾਈਟਰ ਸਾਡੇ ਦਰਮਿਆਨ ਪੁੱਜ ਚੁੱਕੇ ਹੈ ਧੰਨਵਾਦ ਕਰਦੇ ਹਾਂ ਨਾਲ ਹਰਜੀਤ ਸਿੰਘ ਜੀ ਸਾਡੇ ਇਟਲੀ ਵਾਲੇ ਉਹ ਵੀ ਵੀਰ ਪੁੱਜੇ ਹੈ ਤੇ ਨਾਲ ਸਾਡਾ ਵੀਰ ਮੇਰਾ ਵੀਰ ਗੁੰਨਾ ਖਿਡਾਰੀ ਉਹ ਵੀ ਪੁੱਜੇ ਧੰਨਵਾਦ ਕਰਦੇ ਹਾਂ ਥੈਂਕ ਯੂ ਭੂੰਦੜ ਤੇ ਰਸੂਲਪੁਰ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ ਭੂੰਦੜ ਤੇ ਰਸੂਲਪੁਰ ਬਾਈ ਗੁੰਨਾ ਢੰਡਾਰੀ ਆਪਣਾ ਸਨਮਾਨ ਚਿੰਨ ਲੈ ਲੈ ਵੀਰ ਸਟੇਜ ਤੇ ਆ ਕੇ ਬਾਈ ਗੁੰਨਾ ਢੰਡਾਰੀ ਛਾਪੇ ਦੀ ਟੀਮ ਹੈ ਹੱਥ ਖੜਾ ਕਰੋ ਛਾਪਾ ਆਈ ਨੀ ਜੀ ਕੱਟ ਦਿਓ ਫਿਰ ਭੂੰਦੜ ਤੇ ਰਸੂਲਪੁਰ ਇਹਨਾਂ ਟੀਮਾਂ ਦੇ ਵਿਚਕਾਰ ਜਿਹੜਾ ਅਗਲਾ ਮੈਚ ਖੇਡਿਆ ਜਾਣਾ ਤੇ ਨਾਲ ਕਸਬਾ ਭਰਾਲ ਤੇ ਮਕੰਦਪੁਰ ਉਸ ਤੋਂ ਬਾਅਦ 70 ਕਿਲੋ ਦਾ ਫਾਈਨਲ ਮੈਚ ਹੋਣਾ ਸੋ ਰਸੂਲਪੁਰ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ ਰਹੀ ਹੈ ਤੇ ਨਾਲ ਇਹ ਭੂੰਦੜ ਦੇ ਖਿਡਾਰੀਆਂ ਨੂੰ ਸੱਦਾ ਭੂੰਦੜ ਦੇ ਖਿਡਾਰੀ ਇੱਥੇ ਵੀ ਸਾਡੀ ਆਵਾਜ਼ ਸੁਣਦੇ ਨੇ ਆ ਗਏ ਭੂੰਦੜ ਵਾਲਿਓ ਠੀਕ ਹੈ ਜੀ ਉਹਨੂੰ ਜੇਤੂ ਕਰਾ ਚਨੇਰ ਨੂੰ ਜੇਤੂ ਆ ਜੀ ਛਾਪੇ ਦੀ ਟੀਮ ਗਰਾਊਂਡ 'ਚ ਨਹੀਂ ਆਈ ਚਨੇਰ ਨੂੰ ਜੇਤੂ ਕਰਾ ਦਿੱਤਾ ਗਿਆ ਸੋ ਮਕੰਦਪੁਰ ਤੇ ਕਸਬਾ ਭਰਾਲ ਇਹ ਟੀਮਾਂ ਦੇ ਖਿਡਾਰੀ ਵੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ ਮਕੰਦਪੁਰ ਤੇ ਕਸਬਾ ਭਰਾਲ
सैकंड राउंड दी टाइया पै गई, सैकंड राउंड का पहला मैच हो रहा। अमना ते कांता रसूलपुरिया मेरे वीरो बाखेड कबड्डी दे विच पचहत्तर किलो दे फाइनल मैच दिया दोनों टीमां पचहत्तर किलो के फाइनल मैच दिया दोनों टीम कस्बा भराल आ गई जी ग्राउंड के सदा मुकंदपुर की टीम सदा है कि मुकंदपुर के खिडारी जे ग्राउंड आ जा रसूलपुर का जोड़ा मैच शुरू करवा दे जोधा की धरती के मंदिर ने अनेक टूरनामेंट के बल्ले बल्ले करवाई मेरे वीरियो बा खेड कबड्डी का महान धावी जोड़ा ग्राउंड आया है। हैलो उधर साढ़े परगड़ वीर जी दिड़बे वाले आखद के कुछ कैलेंडर बाकी है आखिरी गेड़ है जेड़े वीर ने हम खरीदना खरीद सकते हो थोड़े जे कैलेंडर बाकी है बिल्कुल आखिरी गेड़ है। धन्यवाद करते हैं लो जी एक साढ़े वीर पुजे है तोलेवाल तो सदे देंदे है 28 फरवरी तो 1 मार्च का कबड्डी टूरनामेंट है 51,000 से 41,000 रुपए के जेड़े इनाम है कबड्डी ओपन के वास्ते वैट रेडर के धावी वास्ते एलिया दिखाई जाएगियां पिंड तोलेवाल भी 1 मार्च को मां खेड कबड्डी का महाकुंभ है एल ईडिया जिहड़ियां बैटरेट दे बैठ जापी नूं दित्तियां जाणगियां सारे खिडारियों 51,000 ते 41,000 दे नाम ने खुले सदे है। आ कैलेंडर वाले वीर नूं बेनती है कि इधर स्टेज कोले वीर याद कर रहे ने इन्हां नूं कैलेंडर देख के जाओ जी कित्थे है जिथे 365.com का कैमरा घूमदा है इत्थे आ के साडे सत्कारयोग वीर भगवान सिंह जी गरेवाल साहब कहले कैनेडा वाले पहली रेट से 200 रुपया मेरे वीरियो साढ़े सत्कार जो साढ़े बानजोग लाली ते मनी कनेडा जिन्हों का परिवार बैठा वेख रहा 365.com के जरिए आप साढ़े ग्राउंड के उतरे हुए है गोगा के जगवीर पहली रेट से उन्होंने वालों 200 भी फटे भाई जी ये भी 400 रुपया हो गया पहली कमेटी के 400 रुपये जरा सो नोट करो मेरे खब्बे पासे टीम जी भूंदड़ दी है ते दूजे पासे हाँ पहली रेट ते भुपिंदर सिंह जी गरेवाल साहब कनेडा वाले कैले साहब उन्हां वल्लों 100 रुपया जी भुपिंदर सिंह कैले गरेवाल साहब कनेडा वाले अगले मैच दीआं दोनों टीमां बकंतपुर ते कस्बा भराल कस्बे भराल की टीम ग्राउंड के है टकर के मां खेड कबड्डी के पिंदर मेरे वीरियो रसूलपुर की धरती का जी धरती का कालू रसूलपुरिया मां खेड कबड्डी का महान धावी है वह धरती का नौजवान भूंदर के बेड़े से कबड्डी पा रहे हैं तो वेखांगे भूंदर के चार जाफिया चो कि बबर शेर पहला डेढ़ अंक जोड़ा पिंदा 75 दिया फाइनल दिया दोनों टीम ग्राउंड के आ जाओ 75 फाइनल मुकाबले दिया दोनों टीम तकदे के इधरों भूंदर के वालों पाई हुई कबड्डी है जनेतपुरे की धरती के अमने ते अमरू की जोड़ी मेरे वीरियो जिन्हां ने घट्टो घट 30 तो उपर मोटरसाइकिल जिते ने भावे घरे कहिंदे झांसी खोल लैण इन्ने मोटरसाइकिल कबड्डी के विचों जिते है वह नौजवान उर्ली कहने दिया कांता तुहाडे सामने मां खेड कबड्डी का जाल बजाफी इस वक्त जफा ला के अंक अपनी टीम के कब्जे करता होया जोधा की धरती दे मंदिर का बोलिया होया तावा एक पासे जोधा का मंदिर है ते दूजे पासे भूंदर की धरती दे चार जाफियां दी घुमदी हुई चेन दे विचों किहड़ा नौजवान इन्हां दे नाल लोहा लऊगा मेरे वीरियो टाइम दसूगा समा दसूगा हट पिछे कहिंदा फेर मिलांगे पिछों हाक ना जट नूं बारी पर लगदा होया यफा अंक जिहड़ा इह भूंदर की टीम के कब्जे दे विच हुंदा है सामने सोधी कबड्डी पाउण दे लई अगे वल वधदा होया अगलिया टीम मुकंदपुर की टीम मनूरी जेडे ग्राउंड के आ गए है कस्बे भराल के नाल 70 किलो फाइनल मैच दिया दोनों टीम भी जीडिया ग्राउंड के बुझाण अमना जनेतपुरे का उर्ली कनी से लग्या होया है ते विचकार तो मेरे वीरियो बा खेड कबड्डी के वेखदिया बलदेव के नाल मुकाबला है एक पासे बलदेव है ते दूजे पासे सोनी है अंक जिहड़ा बलदेव रसूलपुरिया अपनी टीम के कब्जे के विच कर गया है
ਤੱਕਦੇ ਕਿ ਉੜੂ ਉੜੂ ਕਰਦੀ ਜਵਾਨੀ ਹੈ। ਕਹਿੰਦੇ ਸ਼ੀਰਾ ਰਸੂਲਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਬਲਵਾਦਾ ਹੋਇਆ। ਪੋਲੇ ਪੋਲੇ ਤਰੇ ਹੋਏ ਪਾਪਾ ਕਿ ਮੁਕੰਦਪੁਰੀਏ ਦਨਾਲੀ ਵੀ ਆ ਗਿਆ, ਤੇਰੇ ਫੈਰ ਖੋਲਾਂਗੇ ਦਨਾਲੀ, ਫਿਰ ਗਰਾਊਂਡ ਦੇ ਵਿੱਚ ਲਾਲੀ ਪਟਾਰੀ ਫੈਰ ਖੋਲੂਗਾ ਦਨਾਲੀ। ਅੱਜ ਵੇਖਦੇ ਹਾਂ ਕਿ ਇੱਕ ਪਾਸੇ ਮੇਰੀ ਵੀਡੀਓ ਨਹੀਂ ਦਿਸਾ, ਮੁਕਾਬਲਾ ਜਿਹੜਾ ਸਖ਼ਤ ਹੈ। ਬੇਅੰਤ ਦੇ ਧਰਮਿੰਦਰ ਬਾਈ ਵੱਲੋਂ ਸ਼ੀਰੇ ਨੂੰ 100 ਰੁਪਇਆ ਫੜਾ ਦਿਓ ਜੀ, ਫਿਰ ਤੇ ਜੂਕੇ ਬਾਲਾ ਵੱਲੋਂ ਮੇਰੇ ਵੀਡੀਓ 100 ਰੁਪਏ ਜਿਹੜਾ ਸ਼ੀਰੇ ਨੇ। ਇੱਕ ਮਿੰਟ ਵੀਰੇ, ਇਸ ਤੋਂ ਫੋਟੋਆਂ ਦੇ ਮੈਚ ਤੋਂ ਬਾਅਦ ਫੋਟੋਆਂ ਨੇ 55 ਕਿਲੋ ਦਾ ਮੈਚ ਆ ਵੀਰੇ, ਦਾਊ ਮਾਜਰਾ ਬਸ ਨੰਗਲ ਖੁਰਦ, ਦੋਨੇ ਟੀਮਾਂ ਤਿਆਰ ਰਹਿਣ। ਵਾਹ ਜੀ ਵਾਹ, ਧੰਨਵਾਦ ਆ ਸਾਡੇ ਵੀਰ ਤਿੱਲੀ ਗਰੇਵਾਲ ਜੀ ਯੂਕੇ ਵਾਲੇ, ਐਂਡ ਆਸ਼ੂ ਗਰੇਵਾਲ ਜੀ ਗੋਗੀ ਬਟਾਰੀ ਜੀ ਮਾਨਵ ਟੈਂਟ ਹਾਊਸ ਵਾਲੇ, ਰਾਜੂ ਪੰਜ ਜੀ, ਇਹਨਾਂ ਵੀਰਾਂ ਦਾ ਜਿੱਥੇ ਧੰਨਵਾਦ ਹੈ। ਨਾਲੇ ਇੱਕ ਧੰਨਵਾਦ ਇੱਕ ਕਨੇਡਾ ਜੀ, ਗੋਗੀ ਕਨੇਡਾ ਜੀ, ਮਨੀ ਕਨੇਡਾ ਜੀ, ਜੋਤੀ ਕਨੇਡਾ, ਕਸ਼ਮੀਰ ਕਨੇਡਾ, ਧਰਮਜੀਤ ਪੱਪੂ ਜੀ ਕਨੇਡਾ, ਗੋਲਡੀ ਆਸਟ੍ਰੇਲੀਆ ਜੀ। ਹਾਂਜੀ ਪਿੰਦਰ ਕਬੱਡੀ ਪਾ ਰਿਹਾ। ਇੱਕ ਪਾਸੇ ਮੇਰੇ ਵੀਰੋ ਆਓ ਵੇਖਦੇ ਆ ਭੂੰਦੜ ਦੀ ਧਰਤੀ ਦਾ ਨੌਜਵਾਨ ਮਿੰਟੂ ਵੇਖ, ਨਾਲੇ ਚਾਹ ਦੀਆਂ ਚੁਸਕੀਆਂ ਲੈਂਦਾ, ਨਾਲੇ ਜ਼ੋਰ ਲਾ ਰਿਹਾ ਉਹ ਨਵੇਂ ਖਿਡਾਰੀਆਂ ਤੇ। ਇਸ ਵਕਤ ਵੇਖਦੇ ਆ ਮੇਰੇ ਵੀਰੋ ਸੋਨੀ ਕਬੱਡੀ ਪਾ ਰਿਹਾ, ਕਾਂਤੇ ਨੇ ਮੇਰੇ ਵੀਰੋ, ਇੱਕ ਪਾਸੇ ਅਮਨ ਹੈ ਤੇ ਦੂਜੇ ਪਾਸੇ ਕਾਂਤਾ ਇੱਕ ਕੰਨੀ ਛੱਡ ਗਿਆ ਤੇ ਅਮਨ ਨੂੰ ਕੰਨੀ ਦਿਲਾਤਾ। ਅਮਨ ਜਨੇਤਪੁਰੇ ਵਾਲਿਆ ਦਰਸ਼ਕਾਂ ਦੀ ਮੰਗ ਹੈ ਕਿ ਇੱਕ ਜਫਾ ਵੇਖਣਾ ਕਮਾਲਪੁਰੇ ਦੀ ਧਰਤੀ ਤੋਂ। ਕਹਿੰਦੇ ਦੋਨੋਂ ਬੈਟ ਜਾਫੀ ਦੇ ਖਿਤਾਬ ਜਿੱਤੇ ਨੇ ਕਾਂਤਾ ਤੇ ਅਮਨਾ, ਅੱਜ ਇਹ ਧਰਤੀ ਤੇ ਵੇਖਾਂਗੇ ਮੋਟਰਸਾਈਕਲ ਕਿੱਧਰ ਨੂੰ ਜਾਂਦਾ। 1 ਲੱਖ ਤੋਂ ਉੱਪਰ ਜਿਹੜੇ ਮੋਟਰਸਾਈਕਲ ਦਿੱਤੇ ਜਾਣੇ ਹੈ, ਕਿਹੜੇ ਬਾਰ ਦੇ ਵਿੱਚ ਜਾ ਕੇ ਮੋਟਰਸਾਈਕਲ ਦਾ ਹਾਰਨ ਵੱਜਣਾ ਹੈ, ਕਿਹੜੇ ਖਿਡਾਰੀ ਦੀ ਬੇਬੇ ਨੇ ਤੇਲ ਚੋਣਾ ਹੈ, ਕਿਹੜੇ ਖਿਡਾਰੀ ਦਾ ਬਾਪੂ ਅੱਧੀ ਰਾਤ ਉੱਠ ਕੇ ਘਰ ਦੀ ਦਾ ਪੈਗ ਮਾਰੂ ਕਿ ਮੇਰਾ ਪੁੱਤ ਮੋਟਰਸਾਈਕਲ ਜਿੱਤੇ ਆਇਆ। ਅੱਜ ਉਹ ਟਾਈਮ ਦੱਸੂ ਮੇਰੇ ਵੀਰੋ, ਉਹ ਸਮਾਂ ਦੱਸੂਗਾ। ਇੱਕ ਪਾਸੇ ਸ਼ੀਰਾ ਕਬੱਡੀ ਪਾ ਕੇ ਵਾਪਸ ਵਰਦਾ ਹੋਇਆ, ਆ ਕਨੇਡਾ ਸ਼ੀਰੇ ਦੇ ਕਬਜ਼ੇ ਦੇ ਵਿੱਚ ਹੈ। ਹੈਲੋ, ਇੱਧਰੇ ਸਾਡਾ ਬਹੁਤ ਹੀ ਪਿਆਰਾ ਵੀਰ, ਬੜਾ ਨਿੱਘੇ ਸੁਭਾਅ ਦਾ ਮਾਲਕ ਹੈ, ਹਸੂ ਹਸੂ ਕਰਦਾ ਚਿਹਰਾ, ਗੋਗੀ ਕੈਨੇਡਾ ਵਾਲਾ ਆਖਦਾ ਕਿ ਮੇਰੇ ਡੈਡੀ ਜੀ ਸਰਦਾਰ ਕੌਰ ਸਿੰਘ ਜੀ ਮਾਨ ਸਾਹਿਬ ਲਗਾਤਾਰ ਤੱਕ ਰਹੇ ਨੇ ਇਸ ਕਬੱਡੀ ਕੱਪ ਨੂੰ, ਤੇ ਨਾਲ ਹੀ ਕੁਲਜਿੰਦਰ ਸਿੰਘ ਜੀ ਕਹਿ ਲਏ ਉਹ ਵੀ ਕੈਨੇਡਾ ਤੋਂ ਜੁੜੇ ਹੋਏ ਇਸ ਕਬੱਡੀ ਕੱਪ ਦੇ ਨਾਲ, ਐਂਡ ਜਸਦੀਪ USA ਜੀ ਉਹ ਵੀ ਤਕਰੇ ਨੇ, ਧੰਨਵਾਦ ਕਰਦੇ ਆ ਜੀ ਇਹਨੂੰ ਆਖਦੇ ਆ। ਇੱਕ ਵਾਰੀ 70 ਕਿਲੋ ਦੀਆਂ ਟੀਮਾਂ ਦਾ ਨਾਂ ਦੱਸੋ ਜੀ, ਕਿਹੜੀਆਂ ਨੇ ਫਾਈਨਲ 'ਚ, ਦੋਨੋਂ ਟੀਮਾਂ ਛੇਤੀ ਗਰਾਊਂਡ ਦੇ ਵਿੱਚ ਆ ਜਾਣ। ਹਾਂ ਜੀ, 70 ਕਿਲੋ ਦੀਆਂ ਕੋਟ ਸੁਖੀਆ ਤੇ ਕਾਰੀ ਸਾਰੀ, ਕੋਟ ਸੁਖੀਆ ਤੇ ਕਾਰੀ ਸਾਰੀ ਦੀਆਂ ਟੀਮਾਂ, ਧਰਮਿੰਦਰ ਬਾਈ ਤੇ ਬੇਅੰਤ ਜੂਕੇ ਵਾਲਾ ਵੱਲੋਂ ਸ਼ੀਰੇ ਦੇ ਲਈ 100 ਰੁਪਇਆ ਦੇ ਦਿੱਤਾ ਗਿਆ। ਕਲੋਟੀ, ਹਾਂ ਕਲੋਟੀ ਤੇ ਕੋਟ ਸੁਖੀਆ ਜੀ, ਕਲੋਟੀ ਤੇ ਕੋਟ ਸੁਖੀਆ ਦਾ ਮੁਕਾਬਲਾ ਜਿਹੜਾ ਅਗਲਾ ਖੇਡਿਆ ਜਾਣਾ ਹੈ। 70 ਕਿਲੋ ਦਾ ਫਾਈਨਲ ਮੇਰੇ ਵੀਰੋ, ਅੱਜ ਸੋਨੇ ਦੀਆਂ ਮੁੰਦੀਆਂ ਜਿਹੜੀਆਂ ਹੋਣਗੀਆਂ, ਤੱਕ ਰਿਹਾ ਕਿ ਜੋਧਾ ਦੀ ਧਰਤੀ ਦੇ ਮੰਦਰ ਨੇ ਕਬੱਡੀ ਪਾਈ ਹੈ। ਅੰਕ ਕਿਹਦਾ ਹੋਣਾ ਹੈ, ਅੰਕੜਾ ਜੋਧਾ ਦੀ ਧਰਤੀ ਦਾ ਮੰਦਰ ਮੇਰੇ ਵੀਰੋ ਅਸੂਲਪੁਰ ਦੀ ਟੀਮ ਦੇ ਕਬਜ਼ੇ ਦੇ ਵਿੱਚ ਜੋੜ ਗਿਆ, ਰਸੂਲਪੁਰ ਜਿੱਤ ਗਈ ਹੈ। ਕਲੋਟੀ ਤੇ ਦੋਨੋਂ ਟੀਮਾਂ ਜਿਹੜੀਆਂ, ਅਗਲੀ ਲਿਸਟ ਭੇਜ ਦਿਓ ਜੀ ਗਰਾਊਂਡ ਦੇ ਵਿੱਚ, ਜਿਹੜੇ ਓਪਨ ਦੀਆਂ ਤਾਈਆਂ ਪੰਜਾਂ ਨੇ ਲਿਸਟ ਬਣਾ ਕੇ, ਇੱਕ ਲਿਸਟ ਬਣਾ ਕੇ ਭੇਜ ਦਿਓ ਜੀ। ਤੇ ਨਾਲ ਨਹੀਂ ਜੀ, ਇਸ ਤੋਂ ਬਾਅਦ ਮੁਕੰਦਪੁਰ ਦਾ ਮੈਚ ਰਹਿੰਦਾ, ਉਸ ਤੋਂ ਬਾਅਦ 75 ਕਿਲੋ ਦਾ ਫਾਈਨਲ ਹੈ। ਤੇ ਇਧਰੋਂ 15 ਤੇ 16 ਫਰਵਰੀ ਨੂੰ ਸੋਖੀ ਮੈਮੋਰੀਅਲ ਕਬੱਡੀ ਟੂਰਨਾਮੈਂਟ ਮੇਰੇ ਵੀਰੋ, ਦਾਬੇ ਦਾ ਗਿੱਪੀ ਗਰਿਆਲ ਦਾ ਖੁੱਲਾ ਅਖਾੜਾ, 1 ਲੱਖ ਦਾ ਪਹਿਲਾ ਨਾਮ ਤੇ 71,000 ਦਾ ਜਿਹੜਾ ਦੂਜਾ ਨਾਮ ਦਿੱਤਾ ਜਾਣਾ ਹੈ। ਗੁਰੂ ਘਰ ਲੰਗਰ ਜਿਹੜਾ ਖੁੱਲਾ ਵਰਤੂਗਾ, ਇਹ ਖਿਡਾਰੀਆਂ ਨੂੰ ਖੁੱਲੇ ਸੱਦੇ ਹੈ। ਚੱਲ ਵੀ ਜਵਾਨਾ, ਮੈਂ ਧੰਨਵਾਦ ਕਰਦਾ ਇੱਕ ਵਾਰ ਫੇਰ ਬਾਬੀ ਅਬਾਈ ਗੋਗੀ ਕੈਨੇਡਾ ਜੀ, ਉਹਨਾਂ ਦੇ ਸਤਿਕਾਰਯੋਗ ਡੈਡੀ ਜੀ ਕੌਰ ਸਿੰਘ ਜੀ, ਸਾਡੇ ਮਾਨ ਸਾਹਿਬ ਕੈਨੇਡਾ ਤੋਂ ਤੱਕ ਰਹੇ ਨੇ ਇਸ ਕਬੱਡੀ ਕੱਪ ਨੂੰ, ਤੇ ਨਾਲ ਹੀ ਕੁਲਜਿੰਦਰ ਸਿੰਘ ਜੀ ਕਹਿ ਲਏ ਤੇ ਸਪੈਸ਼ਲ ਧੰਨਵਾਦ ਹੈ। ਗੋਗੀ ਮਾਨ ਦੇ ਡੈਡੀ ਜੀ ਕੈਨੇਡਾ ਤੋਂ ਬੋਲ ਰਹੇ,
ਸੋ ਗੋਗੀ ਮਾਨ ਦੇ ਡੈਡੀ ਜੀ ਕੈਨੇਡਾ ਤੋਂ ਮੇਰੇ ਵੀਰੋ ਲਾਈਵ ਤੱਕ ਰਹੇ ਨੇ ਤੇ ਨਾਲੇ ਫੋਨ ਦੇ ਰਾਹੀਂ ਵੀ ਗਰਾਊਂਡ ਦੇ ਵਿੱਚ ਪੁੱਜੇ ਹੋਏ ਆ। ਸਾਡਾ ਨੋਟ ਕਰਿਓ ਜੀ, ਕਸਬੇ ਭਰਾ ਦੀ ਟੀਮ ਜਿਹੜੀ ਮੇਰੇ ਖੱਬੇ ਪਾਸ ਸੱਜੇ ਪਾਸੇ ਹੈ ਤੇ ਦੂਜੇ ਪਾਸੇ ਟੀਮ ਜਿਹੜੀ ਮਕੰਦਪੁਰ ਦੀ ਹੈ। ਫਰਮੈਸ਼ ਪਊਏ ਦੀ ਆਈ ਹੈ, ਪਊਏ ਦੇ ਵਿੱਚ ਕੁਝ ਲੈਣਾ ਜਿਹੜੀਆਂ ਆਪਾਂ ਨੇ ਚੇਂਜ ਕੀਤੀਆਂ ਨੇ ਪਊਆ ਤੁਹਾਨੂੰ ਸੁਣਾ ਰਹੇ ਆ। ਚੇਂਜ ਹੋ ਗਿਆ ਜੀ ਸਾਡਾ, ਨੋਟ ਕਰੋ ਸਰਦਾਰ ਜੀ, ਸਾਡਾ ਚੇਂਜ ਹੋ ਗਈਆਂ ਤੇ ਮਕੰਦਪੁਰ ਜਿਹੜੀ ਦੂਜੇ ਪਾਸੇ ਬਾਗੀ ਹੈ ਤੇ ਇਧਰਲੇ ਪਾਸੇ ਟੀਮ ਜਿਹੜੀ ਕਸਬੇ ਭਰਾਰ ਦੀ ਬਾਗੀ ਹੈ। ਤੱਕਦਿਆਂ ਕਿ ਮਕੰਦਪੁਰੀਏ ਦੁਨਾਰੀ ਨੇ, ਫੈਰ ਖੋਲਣੇ ਨੇ, ਸੁੱਖੀ ਘਲੋਟੀ ਵਾਲੇ ਨੇ ਇੱਕ ਪਾਸੇ ਬੱਲੇ ਬੱਲੇ ਕਰਵਾਉਣੀ ਹੈ ਤੇ ਖਾਲਸੇ ਨੇ ਬੱਲੇ ਬੱਲੇ ਕਰਵਾਉਣੀ ਹੈ। ਮੇਰੇ ਵੀਰਿਓ ਵੇਖਾਂਗੇ ਗੱਲ ਕੀ ਹੋਣੀ ਹੈ, ਉਹ ਟਾਈਮ ਦੱਸੂਗਾ। ਆ ਨਾਲੇ ਮਲਵਿੰਦਰ ਮੱਲੂ ਵੀ ਆ ਗਿਆ ਖੇਡ ਮੈਦਾਨ ਵਿੱਚ, ਤਕੜਾ ਯਾਫੀ ਆ ਮੈਂ ਖੇਡ ਕਬੱਡੀ ਦਾ ਆਦਮ ਸਾਹਿਬ। ਸੋ ਮੂਸਰੇ ਗਰਾਊਂਡ ਦੇ ਵਿੱਚ ਲੈ ਆਓ ਜੀ ਮੂਸਰੇ, ਕਸਬੇ ਭਰਾਰ ਦੇ ਵੱਲੋਂ ਪਾਈ ਹੋਈ ਕਬੱਡੀ ਹੈ। 100 ਰੁਪਇਆ ਗੋਗੀ ਮਨ ਤੇ ਮਨੀ ਕੈਨੇਡਾ ਵੱਲੋਂ ਮੇਰੇ ਵੀਰੋ 200 ਰੁਪਇਆ ਕਬੱਡੀ ਤੇ ਲੱਗਿਆ ਹੋਇਆ ਹੈ। ਤੱਕਦੇ ਆ ਕਿ ਮਾਂ ਖੇਡ ਕਬੱਡੀ ਦੇ ਵਿੱਚ ਉੜੂ ਉੜੂ ਕਰਦੀ ਜਵਾਨੀ ਹੈ ਤੇ ਬੇਅੰਤ ਤੇ ਧਰਮਿੰਦਰ ਜੂ ਕੇ ਮੇਰੇ ਵੀਰੋ ਉਹਨਾਂ ਵੱਲੋਂ 100 ਰੁਪਇਆ ਜਿਹੜਾ ਆ ਕਬੱਡੀ ਤੇ ਹੈ। ਝੋਲਣਾ ਤੇ ਕਲਸੀਆਂ ਇਹ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ, ਝੋਲਣਾ ਤੇ ਕਲਸੀਆਂ ਜਿਹੜੇ ਖਿਡਾਰੀ ਨੇ ਡੱਬੇ ਦੇ ਵਿੱਚ ਆ ਜਾਓ, ਉਹਨਾਂ ਨੇ ਨੰਬਰ ਕੱਟਿਆ ਜਾਣਾ ਹੈ। ਅਮਨ ਮਕੰਦਪੁਰੀ ਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਮੋਠੇ ਹੋਰੀ, ਇਹ ਤਾਊ ਹੈ ਮੁਕਾਬਲਾ ਜਿਹੜਾ ਪੂਰਾ ਸਖਤ ਹੈ। ਇੱਕ ਪਾਸੇ ਤਾਊ ਹੈ ਤੇ ਦੂਜੇ ਪਾਸੇ ਮਾਂ ਖੇਡ ਕਬੱਡੀ ਦਾ ਇਹ ਅਮਨ ਮੁਕੰਦਪੁਰੀ ਆ ਕਬੱਡੀ ਪਾ ਕੇ ਬਾਪ ਦੁਨਾਰੀ ਤੇਰਾ ਫੈਰ ਵੇਖਣਾ ਹੈ, ਤੇਰਾ ਫੈਰ ਵੇਖਣਾ ਹੈ। ਮੁਕੰਦਪੁਰ ਦੀ ਧਰਤੀ ਦਾ ਦੁਨਾਰੀ ਵਿਚਾਲੇ ਖੜਾ ਹੈ, ਪਰਲੇ ਪਾਸੇ ਸੁਖੀ ਹੈ ਤੇ ਉਰਲੇ ਪਾਸੇ ਮੇਰੇ ਵੀਰਿਓ ਬਾਲੂ ਹੈ। ਅੱਜ ਵੇਖਾਂਗੇ ਮਾਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਹੈ। ਤਰੇ ਹੋਏ ਪੋਲੇ ਪੋਲੇ ਪੱਬ ਹੈ, ਤੁਰਿਆ ਮੜਕ ਦੇ ਨਾਲ ਹੈ। ਬਕੰਤਪੁਰ ਦੀ ਧਰਤੀ ਦੇ 4 ਜਾਫੀਆਂ ਦੇ ਵਿੱਚੋਂ ਮੇਰੇ ਵੀਰਿਓ ਅੱਜ ਕਿਹੜਾ ਬੱਬਰ ਸ਼ੇਰ ਇਹਦੇ ਨਾਲ ਲੋਹਾ ਲੈਂਦਾ, ਖਾਲਸੇ ਨਾਲ ਮੁਕਾਬਲਾ ਹੈ। ਅੰਕ ਜਿਹੜਾ ਇਹ ਮਾਨ ਦੇ ਕਬਜ਼ੇ ਦੇ ਵਿੱਚ ਹੈ। ਘਲੋਟੀ ਦੀ ਟੀਮ ਗਰਾਊਂਡ ਦੇ ਵਿੱਚ ਆਵੇ, 70 ਕਿਲੋ ਵਜ਼ਨ ਦੀ ਘਲੋਟੀ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਪੁੱਜੇ, ਮਨੂ ਮੁਕੰਦਪੁਰੀ ਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕੇ ਹੈ। ਸਰ ਨੇ ਆ ਜਾ ਕੇ ਗਰਾਊਂਡ ਦੇ ਵਿੱਚ ਨਾਲੇ 70 ਕਿਲੋ ਲਈ ਇਕਬਾਲ ਬਾਈ ਦੇ ਮੇਰੇ ਵੀਰੋ ਨਾਨਕੇ ਨੇ ਮੁਕੰਦਪੁਰ, ਇਕਬਾਲ ਕੈਨੇਡਾ ਦੇ, ਜੇ ਮੁਕੰਦਪੁਰ ਜਿੱਤਦੀ ਹੈ ਤਾਂ ਕਹਿੰਦੇ 1100 ਰੁਪਏ ਦੇ ਮਾਣ ਹੋਣੇ ਨੇ ਮੇਰੇ ਵੀਰੋ। ਬਈ ਇਕਬਾਲ ਕੈਨੇਡਾ ਦੇ ਨਾਨਕੇ ਪਿੰਡ ਦੀ ਟੀਮ ਹੈ, ਤੱਕਰਿਆ ਕਿ ਮਾਰਕੀਟ ਜੇ ਨੰਬਰ ਲੈ ਕੇ ਆਊਗਾ। ਲਾਲੀ ਬਟਾਰੀ ਕਹਿੰਦਾ ਕਿ ਸੰਧੂਆ 100 ਰੁਪਏ ਦਾ ਮਾਣ ਹੋਣਾ। ਇੰਦਰਜੀਤ ਕੈਨੇਡਾ ਦੇ ਨਾਲ ਭਾਈਆਂ ਨਾਲੋਂ ਵੱਧ ਪਿਆਰ ਹੈ ਬਾਈ ਲਾਲੀ ਬਟਾਰੀ ਦਾ ਮੇਰੇ ਵੀਰਿਓ। ਅੰਕ ਕਿਹਦਾ? ਅੰਕ ਜਾਫੀਆਂ ਦੇ ਕਬਜ਼ੇ ਦੇ ਵਿੱਚ ਹੁੰਦਾ। ਚੱਲ ਵੀ ਜਵਾਨਾ ਪਾ ਕਬੱਡੀ, ਲੈ ਵੀ ਦਨਾਲੀ ਤੇਰੇ ਤੇ ਪੈਸੇ ਬੜੇ ਲੱਗ ਗਏ ਹੈ, ਲੈ ਫਿਰ ਜੱਫਾ ਲਾ ਕਬਰੂਆ। ਜੇ ਕਹਿੰਦੇ ਮੁਕੰਦਪੁਰ ਦੀ ਟੀਮ ਜਿੱਤਦੀ ਹੈ ਤਾਂ ਵਿਸ਼ੇਸ਼ ਤੌਰ ਤੇ 1100 ਰੁਪਏ ਦੇ ਮਾਨ ਜਿਹੜੇ ਸਾਡੇ ਸਤਿਕਾਰਯੋਗ ਬਾਈ ਇਕਬਾਲ ਕੈਨੇਡਾ ਦੇ ਨਾਨਕੇ ਪਿੰਡ ਹੈ ਉਹਨਾਂ ਦੇ ਵੱਲੋਂ ਕੀਤੇ ਜਾਣੇ ਹੈ। ਸੋ ਗੋਗੀ ਕੈਨੇਡਾ ਤੇ ਇਕਬਾਲ ਕੈਨੇਡਾ ਵੱਲੋਂ 200 ਰੁਪਏ ਦੇ ਮਾਨ ਜਿਹੜੇ ਇਹ ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ ਆਏ ਨੇ, ਭਾਈਆਂ ਨਾਲੋਂ ਵੱਧ ਪਿਆਰ ਹੈ। ਗੁਰਮੇਲ ਸਿੰਘ ਸਾਡੇ ਲਈ, ਸਰਦਾਰ ਗੁਰਮੇਲ ਸਿੰਘ ਜੀ ਮੇਰੇ ਵੀਰਿਓ ਵੱਡੇ ਮਾਨ ਕਰਦੇ ਨੇ। ਅਗਲੀਆਂ ਟੀਮਾਂ 70 ਕਿਲੋ ਦੀਆਂ ਘਲੋਟੀ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਏ ਤੇ ਨਾਲ ਝੋਲਣਾ ਤੇ ਕਲਸੀਆਂ ਉਹਨਾਂ ਦੇ ਟੀਮਾਂ ਦਾ ਵਿਚਕਾਰ ਮੈਚ ਖੇਡਿਆ ਜਾਣਾ। ਬਨੂ ਮੁਕੰਦਪੁਰੀ ਆ ਕਬੱਡੀ ਪਾ ਰਹੇ ਹੈ, ਬਨੂ ਮੁਕੰਦਪੁਰੀ ਆ। ਸੋ ਗੋਗੀ ਦੇ ਇਕਬਾਲ ਮੇਰੇ ਵੀਡੀਓ ਕਹਿੰਦੇ ਦੋਨਾਂ ਦਾ ਭਾਈਆਂ ਨਾਲੋਂ ਵੱਧ ਪਿਆਰ ਹੈ ਮੇਰੇ ਵੀਡੀਓ, ਆਪਸ ਵਿੱਚ ਕੈਨੇਡਾ ਦੀ ਧਰਤੀ ਦੇ ਪੱਕੇ ਵਸਨੀਕ ਹੈ। ਮੁਕੰਦਪੁਰ ਦੀ ਧਰਤੀ ਦਾ ਮਨੂ ਜਿਹੜਾ ਕਬੱਡੀ ਪਾ ਕੇ ਵਾਪਸ ਵਰਤੇ ਹੈ ਤੇ ਮਨੂ ਦੇ ਲਈ ਲਾਲੀ ਬਟਾਰੀ ਵੱਲੋਂ 100 ਰੁਪਏ ਦੇ ਮਾਨ ਨੇ ਮੇਰੇ ਵੀਡੀਓ। ਵਿਸ਼ੇਸ਼ ਤੌਰ ਤੇ ਲਾਲੀ ਦੇ ਭਤੀਜੇ ਵੱਲੋਂ ਸੁੱਖੇ ਵੱਲੋਂ ਮਨੂ ਦੇ ਲਈ 100 ਰੁਪਏ ਮਾਣ ਹੈ, ਮਨੂ ਖੜੀ ਗਿਰਾ 100 ਰੁਪਇਆ। ਇੱਧਰੋਂ ਵੇਖਦੇ ਹਾਂ ਕਸਬੇ ਭਰਾਰ ਦੀ ਧਰਤੀ ਦਾ ਘਲੋਟੀ ਦੀ ਟੀਮ ਹੈ ਜਿਹੜੀ ਗਰਾਊਂਡ ਵਿੱਚ ਪੁੱਜ ਜਾਵੇ 75 ਕਿਲੋ ਦੇ ਫਾਈਨਲ ਮੈਚ ਦੇ ਵਾਸਤੇ। ਪੀਤਾ ਕਹਿੰਦੇ ਜਿੰਨੇ ਵੀ ਜੱਫੇ ਲਾਊਗਾ ਲਾਲੀ ਬਾਈ ਵੱਲੋਂ ਉਹਦੇ 100-100 ਰੁਪਏ ਦੇ ਮਾਨ ਜਿਹੜੇ ਹੋਣਗੇ। ਅਮਨ ਤੁਹਾਡੇ ਸਾਹਮਣੇ ਮੁਕੰਦਪੁਰੀ ਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ।
कि जेड़ा फर्क जारां विच पावे वह बंदा नहीं संधुआ, जेड़ा घाटे दे वल जावे वह धंदा नहीं संधुआ, जेड़ा बूटे नशे दे लावे साधो चंगा नहीं संधुआ, जेड़ी अणख की खातर हो जाए वह गदारी नहीं संधुआ, जेड़ी थां थां खसम हंडावे वह नारी नहीं संधुआ, वह जेड़ा यार दी पिट तकावे वह यारी नहीं संधुआ, जेड़ा यार दी पिट तकावे। सो गोकी कनेडा वालों 200 रुपया मां बोली दे बोलना तो कुछ होके मेरे वीरियो पौआ भलेखे डांग मारी भाई दे, एक पौआ पी गया प्रीतू का जगरी टंगा चक गदी दे फसाली कगरी, कहिंदे कोलू के प्यारे ने पौआ पी के हद तोड़ती वह झोटे दे भुलेखे बुढ़ी खूह नू जोड़ती, एक बउआ नंबरदारा ने पलाता सीरी नू और रफल चक्की फिरे हाथी दसे कीड़ी नू, एक बउए दी चुंगड़ी जी अमली ने चूसली राती बीड़ी ला के पट्टू ने रजाई फूकली, एक बउआ पी लिया भइए छोरी ने वह भैया राणी कुट के भजारी घोड़ी ने, एक खाली बउआ बाणिए नू पिंडो लभिया तीन चार बंदिया ने घरे छड़िया, बई बोतल पी के जट ललकारे मारदा वो कहिंदा डांग उत्ते डेरा बिलो तेरे यार दा, डांग उत्ते डेरा बिलो तेरे यार दा। चल भी जवाना सो दनाली जिन्हे जफे लाऊगा बयान तो धर्मेंद्र जू के वालों ने सौ सौ हो मेरे वीरियो संतू भरावां लई मनी कनेडा ते ज्योति कनेडा वालों 500 रुपए के मान मेरे वीरियो विशेष तौर पर ऐलाने गए, धन्यवाद करते हैं बनी कनेडा से ज्योति कनेडा जिन्हों वालों 500 रुपए के मान जेडे साडे संधु ब्राह्मण दे लई बई वाह, ते ज्योति कनेडा से मनी कनेडा वालों 500 रुपया साडे लई, ते 100 रुपया मुकंदपुरिया दे लई बई मनी कनेडा दे वालों मान है। शिंकू नाभे वालों जे दनाली जफा लाऊगा मेरे वीरियो 500 के मान होणगे। ਉਧਰੋਂ ਸਾਡੀ ਜ਼ਿੰਦਗੀ ਦੇ ਪਰਮ ਸਤਿਕਾਰਯੋਗ ਵੀਰ ਭਾਈ ਸੁਭਾਸ਼ ਮਹਿਤਾ ਜੀ ਜੁੱਸੇ ਵਾਲੇ ਆਖਦੇ ਹੈ ਕਿ ਪਊਆ ਸੁੱਕ ਕੇ ਸਾਨੂੰ ਵੀ ਪਊਏ ਦਾ ਨਸ਼ਾ ਚੜ ਗਿਆ ਸੰਧੂਓ, ਧੰਨਵਾਦ ਕਰਦੇ ਭਾਈ ਸੁਭਾਸ਼ ਮਹਿਤਾ ਜੀ ਜੁੱਸੇ ਵਾਲਿਆਂ ਦਾ ਮੈਲਬੋਰਨ ਤੋਂ ਬੌਰਨ ਤੋਂ ਨੇ ਮੇਰੇ ਵੀਰੋ, ਜਿਹੜੋ ਸੁੱਖੀ ਮੈਮੋਰੀਅਲ ਕਬੱਡੀ ਕੱਪ ਨਾਭੇ ਕਰਵਾਉਂਦੇ ਹੈ 15 ਤੇ 16 ਨੂੰ, ਉਧਰੋਂ ਸੁਭਾਸ਼ ਮਹਿਤਾ ਸਾਡਾ ਵੀਰ ਮੇਰੇ ਵੀਰੋ ਜਿਹਨੇ ਰੋਮ ਰੋਮ ਵਿੱਚ ਕਬੱਡੀ ਵਸਾ ਰੱਖੀ ਹੈ ਯੂਐਸਏ ਦੀ ਧਰਤੀ ਤੇ ਮਹਿਫਲਾਂ ਲਈ ਬੈਠਾ ਹੈ, ਤੱਕ ਰਿਹਾ ਕਿ ਮੁਕੰਦਪੁਰ ਦੀ ਟੀਮ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਰਹੀ ਹੈ ਮੇਰੇ ਵੀਰਿਓ, ਇਹ ਮੁਕਾਬਲੇ ਦੇ ਵਿੱਚੋਂ ਜੇਤੂ ਰਹੀ ਹੈ। ਸੋ ਠਾਠਾ ਮਾਰਦਾ ਪੱਪੀ ਪ੍ਰਧਾਨ ਦਾ ਐਡਵੈਂਟਰ ਤੋਂ ਫੋਨ ਲਾਲੀ ਲਈ ਪੁੱਜਿਆ ਹੋਇਆ ਹੈ, ਸ਼ੇਰੇ ਪੰਜਾਬ ਵਾਲੇ ਸਾਡੇ ਵੀਰ ਜੀ ਲਾਈਵ ਤੱਕ ਰਹੇ ਨੇ ਮੇਰੇ ਵੀਰਿਓ, ਪੱਪੀ ਐਡਵੈਂਟਰ ਵਾਲੇ ਮੇਰੇ ਵੀਰਿਓ 70 ਕਿਲੋ ਹੈਗੀਆਂ ਨੇ, ਜਦੋਂ ਸ਼ੁਰੂ ਕਰਵਾ ਦਿਓ ਸਵਾਨੇ 70 ਕਿਲੋ। लाली बटारी का साथ देंगे क्योंकि 75 किलो का जिहड़ा फाइनल मैच खेडिया जाना है इस मैच के वरिष्ठ रेडर ते जाफी दे वास्ते सोने दियां मुंदियां दित्तियां जा रही है। एडमिंटन तो पप्पी कनेडा साढ़े वीर कबड्डी के वह प्रमोटर बैस तक रहे ने जिन्होंने पूरा जीवन माफ खेड कबड्डी समर्पित किया है, अनेक घर दिया गरीबियां दूर कीतिया ने क्योंकि अनेक खिलाड़ियों कनेडा की धरती से खड़ाया मेरे वीरियो, विशेष तौर पर धन्यवाद करते हैं साढ़े पप्पी कनेडा। संधू साहब कंगणवाल का मैच मुकंदपुर ना थोड़े जेतू लिखा हुआ, कंगणवाल का मैच मुकंदपुर ना, संधू साहब नोट कर लियो। वाह जी वाह, कवाल कनेडा जी ते गोगी कनेडा जी मकानपुर की टीम के वास्ते 1000 रुपये वड्डे मान सत्कार पुजदे करदे है, तह दिलो धन्नवाद करदे हां भाई इकबाल सिंह जी कनेडा वालों का, उन्होंने सत्कारयोग डैडी जी हरकीरत सिंह जी कनेडा वाले इस कबड्डी कप के जुड़े हुए हैं, तो वीर गोगी कनेडा जी उन्होंने डैडी जी कौर सिंह जी मान एंड कुलजीत भी जुड़े हुए हैं। झोरना कलसिया दोनों टीम ग्राउंड के आ जाओ, सीहां दा उत्ते कंडौरी कला
ਬੋਰਡਾਂ ਤੇ ਕਲਸੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ। ਸੀਹਾਂ ਦੌਦ ਤੇ ਮੇਰੇ ਵੀਰੋ ਘਨੌਰੀ ਇਹ ਟੀਮਾਂ ਦੇ ਖਿਡਾਰੀ ਵੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਣ। ਮੰਡੀਆਂ ਤੇ ਆਦਮਬਾਲ ਤਿਆਰੀ ਰੱਖੋ, ਬਰਨਵਾਲ ਤੇ ਝਨੇਰ, ਧਨੇਰ ਕਲਾਂ ਤੇ ਢੋਡੇ ਕੰਗਣਵਾਲ ਦੇ ਨਾਲ ਮੇਰੇ ਵੀਰੋ ਜਿਹੜੀ ਟੀਮ ਜਿੱਤੀ ਹੈ ਮੁਕੰਦਪੁਰ। ਸੋ ਦਰਸ਼ਕ ਵੀਰੋ 75 ਕਿਲੋ ਜਿਹੜਾ ਫਾਈਨਲ ਮੈਚ ਹੈ ਬੜਾ ਸ਼ਾਨਦਾਰ ਹੋਵੇਗਾ, ਬੜਾ ਜਾਨਦਾਰ ਹੋਵੇਗਾ। ਇੱਕ ਬੰਦੇ ਕਹਿੰਦੇ ਵੀ ਕਲੋਟੀ ਦੀ ਟੀਮ ਹੈ, ਸੰਤਾਂ ਮਹਾਂਪੁਰਸ਼ਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਤੇ ਦੂਸਰੇ ਬੰਦੇ ਤੱਕਾਂਗੇ ਕਿ ਕੋਟ ਸੁਖੀ ਦੀ ਧਰਤੀ ਦੇ ਖਿਡਾਰੀ ਹੈ। ਦੋਨਾਂ ਟੀਮਾਂ ਦੇ ਦਰਮਿਆਨ ਜਿਹੜਾ 75 ਕਿਲੋ ਦਾ ਫਾਈਨਲ ਮੈਚ ਸ਼ੁਰੂ ਹੋਣ ਲੱਗੇ ਹੈ। ਵਾਈਟ ਟ੍ਰੇਡਰ ਤੇ ਜਾਫੀ ਦੇ ਵਾਸਤੇ ਸੋਨੇ ਦੀਆਂ ਮੁੰਦੀਆਂ ਦਿੱਤੀਆਂ ਜਾਣੀਆਂ, ਇਹ ਨੋਟ ਕਰ ਲਿਓ ਜੀ। ਅਮਰਜੀਤ ਗਰੇਵਾਲ ਬਾਈ ਵੱਲੋਂ ਮਾਂ ਬੋਲੀ ਦੇ ਬੋਲਾਂ ਦੇ ਲਈ 200 ਰੁਪਏ ਦੇ ਮਾਨ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਧੰਨਵਾਦ ਕਰਦੇ ਹਾਂ ਜੀ ਇਹਨੂੰ ਆਖਦੇ ਹਾਂ। ਵਾਹ ਜੀ ਵਾਹ। ਕੁਲਜਿੰਦਰ ਤੇ ਮਨਜਿੰਦਰ ਜੀ ਉਹ ਵੀ ਕੈਨੇਡਾ ਤੋਂ ਲਾਈਵ ਤੱਕ ਰਹੇ ਹੈ ਇਸ ਕਬੱਡੀ ਕੱਪ ਨੂੰ। 11,000 ਰੁਪਏ ਦਾ ਵੱਡਾ ਸਹਿਯੋਗਾ ਕਿੰਦਾ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਿੰਦਾ ਘਲੋਟੀ ਵਾਲਾ ਸਵਰ ਨੇ ਜਿੰਨੇ ਜੱਫੇ ਲਾਊਗਾ ਉਹਨੇ 100-100 ਰੁਪਏ ਦੇ ਮਾਨ ਜਿਹੜੇ ਵੀਰਾਂ। ਗੋਲਡੀ ਆਸਟ੍ਰੇਲੀਆ, ਰੌਕੀ ਆਸਟ੍ਰੇਲੀਆ ਐਂਡ ਜਤਿੰਦਰ ਕੈਨੇਡਾ ਜੀ ਉਹ ਵੀ ਇਸ ਕਬੱਡੀ ਕੱਪ ਨੂੰ ਲਾਈਵ ਧੰਨਵਾਦ ਕਰਦੇ ਹਾਂ ਜੀ ਇਹਨੂੰ ਆਖਦੇ ਹਾਂ। ਸਰਦਾਰ ਕੌਰ ਸਿੰਘ ਜੀ ਸਤਿ ਸ੍ਰੀ ਅਕਾਲ ਹੈ, ਤੁਹਾਡਾ ਲਾਡਲਾ ਜਿਹਾ ਪੁੱਤਰ ਆਹ ਬੜਾ ਖੁਸ਼ ਹੈ ਜੀ, ਇਹ ਬਿਲਕੁਲ ਅਸੀਂ ਸਾਂਭ ਕੇ ਰੱਖਿਆ ਹੋਇਆ, ਧੰਨਵਾਦ ਕਰਦੇ ਹਾਂ, ਥੈਂਕ ਯੂ ਜੀ। ਅਗਲੀਆਂ ਟੀਮਾਂ ਦੋਨੋਂ ਗਰਾਊਂਡ ਦੇ ਵਿੱਚ ਨੇ, ਝੋੜਾਂ ਤੇ ਕਲਸੀਆਂ, ਸੀਹਾਂ ਦੌ ਤੇ ਘਨੌਰੀਏ ਗਰਾਊਂਡ ਦੇ ਲੱਗੇ। ਹਾਂ ਸਰ, ਲਓ ਬਰਾੜ ਸਾਹਮਣੇ ਤਦ ਵੀ ਕੋਟ ਸੁਖੀ ਦੀ ਧਰਤੀ ਦਾ ਕਬੱਡੀ ਪਾਉਂਦਾ ਹੋਇਆ। ਪਿਆਰੇ ਮਨਮੀ ਵਾਲੇ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਹ ਮਾਈਕ ਦੀ ਜਿਹੜੀ ਆਵਾਜ਼ ਖੋਲ ਦਿਓ ਜੀ ਪਲੀਜ਼। ਪਿਆਰਾ ਮਨਮੀ ਵਾਲਾ ਇਹ ਪਹਿਲਾ ਪੁਆਇੰਟ ਨਿੰਮੇ ਵੀ ਨੋਟ ਕਰ ਲਈ, ਬਰਾੜ ਹੈ ਕੋਟ ਸੁਖੀ ਦੀ ਧਰਤੀ ਦਾ, ਡਿਸਟ੍ਰਿਕਟ ਫਰੋਲ ਫਰੀਦਕੋਟ ਦੀ ਧਰਤੀ ਦਾ। ਕੁਲਜਿੰਦਰ ਤੇ ਮਨਿੰਦਰ ਬਈ ਕੈਨੇਡਾ ਤੱਕ ਰਹੇ ਨੇ ਨਜ਼ਾਰੇ ਨੂੰ, ਵੱਡੇ ਮਾਨ ਭੇਜੇ ਨੇ ਮਾਂ ਬੋਲੀ ਦੇ ਲਈ। ਸ਼ਿੰਕੂ ਨਾਭਾ ਜੀ, ਬਾਬਲੀ ਨਾਭਾ ਜੀ ਇਹਦੇ ਵੱਲੋਂ ਜਿਹੜੀ ਇੱਧਰੋਂ ਰੇਡ ਪਵੇਗੀ ਕੋਟ ਸੁਖੀ ਵੱਲੋਂ ਉਸ ਪੁਆਇੰਟ ਵਾਸਤੇ 100 ਰੁਪਏ ਟੁੱਟੇ, ਇਹਨਾਂ ਨੂੰ ਪਹੁੰਚਾ ਦਿਓ ਜੀ ਉੱਤੇ ਬਾਬਲੀ ਵੀਰੇ। ਹਾਂ ਉੱਧਰ ਪਹੁੰਚਾਈ ਜਾਓ ਨਾਲ ਹੁੰਦੇ। ਉੱਧਰੋਂ ਗੋਗੀ ਮਾਨ ਕੈਨੇਡਾ ਤੇ ਇਕਬਾਲ ਕੈਨੇਡਾ, ਗੋਗੀ ਸਰਦਾਰ ਕੌਰ ਸਿੰਘ ਉਹਨਾਂ ਦੇ ਮਾਨ ਉਹਨਾਂ ਦੇ ਸਪੁੱਤਰ ਨੇ ਮੇਰੇ ਵੀਰੋ। ਇਕਬਾਲ ਸਰਦਾਰ ਹਰਕੀਰ ਸਿੰਘ ਜੀ ਬੜੈਚ ਉਹਨਾਂ ਦੇ ਸਪੁੱਤਰ ਹੈ, ਜਿਹਨਾਂ ਵੱਲੋਂ 1,11,100 ਮੇਰੇ ਵੀਰੋ 11 ਰੁਪਏ ਜਿਹੜੇ ਇਹ ਏਕੇ ਜਿਹੜੇ ਲੱਗੇ ਹੋਏ ਨੇ ਲਗਾਤਾਰ 6 ਏਕੇ ਦਿੱਤੇ ਹੈ। ਉੱਧਰ ਦੇਖਦੇ ਵੀ ਨੌਜਵਾਨ ਘਲੋਟੀ ਵਾਲਾ ਕਿੰਦਾ ਇਸ ਸਮੇਂ ਦੇਖਦੇ ਵੀ ਅਮਨ ਨੂੰ ਸ਼ਾਨਦਾਰ ਜੱਫਾ ਲਾ ਗਿਆ, ਪਹਿਲਾ ਜੱਫਾ ਅਮਨਦੀਪ ਨੂੰ ਮੇਰੇ ਵੀਰੋ ਕਿੰਦਾ ਘਲੋਟੀ ਵਾਲਾ ਲਾ ਕੇ ਬੱਲੇ ਬੱਲੇ ਖਿਲਵਾਉਂਦਾ ਹੋਇਆ। ਤੇ ਨਾਲ ਮਨੀ ਕੈਨੇਡਾ ਤੇ ਜੋਤ ਕੈਨੇਡਾ ਵੀ ਦੱਕਦੇ ਨੇ, 0.5 ਲੱਖ ਦੇ ਨਾਲ ਸਵਰ ਨੇ 1,000 ਜੋੜਿਆ ਦਿੱਤਾ। ਧਰਮਿੰਦਰ ਤੇ ਬੇਅੰਤ ਯੂਕੇ ਵੱਲੋਂ ਉਹ ਕਿੰਦੇ ਵਾਸਤੇ ਪੁੱਜਿਆ, ਧੰਨਵਾਦ ਕਰਦੇ ਆ। ਸਾਡੇ ਬਈ ਕਸ਼ਮੀਰ ਕੈਨੇਡਾ ਵੀ ਦੱਕਦੇ ਨੇ, ਜਿਨ੍ਹਾਂ ਨੇ 0.5 ਲੱਖ ਦੇ ਨਾਲ 1,000 ਜੋੜਤਾ ਮੇਰੇ ਵੀਰੋ, 55,000 ਦਿੱਤਾ। ਫੇਰ ਧੰਨਵਾਦ ਕਰਦੇ ਆ ਸਾਡੇ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਜੀ ਮਿੰਦਾ, ਸੀਨੀਅਰ ਅਕਾਲੀ ਆਗੂ ਨੇ, ਜਿਨ੍ਹਾਂ ਨੇ ਲਗਾਤਾਰ ਪ੍ਰਬੰਧਕਾਂ ਦੇ ਨਾਲ ਮੇਰੇ ਵੀਰੋ ਵੱਡੀ ਮਿਹਨਤ ਕਰਵਾਈ ਇਸ ਕਬੱਡੀ ਕੱਪ ਦੇ ਵਾਸਤੇ। ਮਹਿੰਦਰ ਸਿੰਘ ਜੀ ਮਿੰਦਾ ਸੀਨੀਅਰ ਅਕਾਲੀ ਆਗੂ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਲਓ ਬਰਾੜ ਕਬੱਡੀ ਪਾਉਂਦਾ ਹੋਇਆ, ਉੱਧਰ ਦੇਖਦੇ ਵੀ ਫੇਰ ਕਹਿੰਦਾ ਘਲੋਟੀ ਵਾਲਾ ਦੂਜਾ ਜੱਫਾ, ਬਿਲਕੁਲ ਮੇਰੇ ਵੀਰੋ ਉਂਗਲੀ ਧੋਲੀ ਲੱਗਦੀ ਹੈ ਇਸ ਗੱਭਰੂ ਨੇ ਸ਼ਾਂ ਪਾਉਣ ਵਾਸਤੇ। ਫੁੱਟਬਾਲ 55 ਕਿਲੋ ਦਾ ਫਾਈਨਲ ਮੈਚ ਹੈ ਵੀਰੇ, ਇਸ ਤੋਂ ਮੈਚ ਤੋਂ ਬਾਅਦ ਓਪਨਰ ਵੀ ਤਿਆਰੇ ਰਹਿਣ। ਆ ਗਈਆਂ ਜੀ ਤੁਹਾਨੂੰ ਟੀਮਾਂ ਗਰਾਊਂਡ ਦੇ ਵਿੱਚ। ਆ ਗਿਆ ਸਾਡਾ ਵੀਰ ਅਮਨ ਸਿੱਧੂ, ਮਾਂ ਬੋਲੀ ਪੰਜਾਬੀ ਵਾਸਤੇ ਵੱਡੇ ਮਾਣ ਪੁੱਜਦੇ ਕਰਦਾ ਹੈ, ਧੰਨਵਾਦ ਬਾਈ ਵਾਹ ਅਮਨ ਸਾਡਾ ਸਿੱਧੂ ਵੀਰ, ਥੈਂਕ ਯੂ ਜੀ। ਲਓ 75 ਕਿਲੋ ਦਾ ਫਾਈਨਲ ਮੈਚ ਹੈ, ਸੋਨੇ ਦੀਆਂ ਮੁੰਦੀਆਂ ਵਾਸਤੇ ਮੇਰੇ ਵੀਰੇ ਤੇ ਵੱਡੇ ਪ੍ਰਾਈਜ਼ ਵਾਸਤੇ ਮੈਚ ਖੇਡਿਆ ਜਾ ਰਿਹਾ ਹੈ। ਤੇ ਉੱਧਰੋਂ ਸਾਡਾ ਬਈ ਧਰਮਜੀਤ ਪੱਪੂ ਕੈਨੇਡਾ ਤੋਂ ਤੱਕਦਾ ਹੈ, 25,000 ਦਿੱਤਾ ਜਿਨ੍ਹਾਂ ਨੇ। ਸਵਰਗਵਾਸੀ ਗੱਜਣ ਸਿੰਘ ਜੀ ਦੀ ਯਾਦ ਦੇ ਵਿੱਚ ਗੁਰਜੀਤ ਸਿੰਘ ਜੀ ਮਿੰਟੂ ਉਹਨਾਂ ਦੇ ਪਰਿਵਾਰ ਵੱਲੋਂ 21,000 ਹੈ ਮੇਰੇ ਵੀਰੋ। ਤੇ ਰਣਜੀਤ ਸਿੰਘ ਜੀ ਮਾੜੂ ਪਾਸਾ 15,000 ਹੈ। ਸਵਰਗਵਾਸੀ ਸਰਬਜੀਤ ਸਿੰਘ ਜੀ ਨੰਬੜਦਾਰ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ 15,000 ਰੁਪਈਆ ਮੇਰੇ ਵੀਰੋ। ਡੇਰੀ ਸਾਹਿਬ ਗੁਰਚੇਤ ਸਿੰਘ ਜੀ ਸਾਡੇ ਗੀਬਾ ਸਰਪੰਚ ਮਾਣਕਪਾਲ, 15,000 ਰੁਪਈਆ ਉਹਨਾਂ ਵੱਲੋਂ ਹੈ। ਹਾਂ ਸਵਰੇ ਧੰਨਵਾਦ ਕਰਦੇ ਹਾਂ ਹਰਮਨ ਤੇ ਰੋਮੀ ਵੀਰ ਜੂ ਕੇ ਸ਼ਿੰਕੂ ਨਾਭਾ ਦੇ ਬਾਰੇ ਵਾਸਤੇ ਵੀਰ।
ਸ਼ਿੰਕੂ ਨਾਭਾ ਤੇ ਬਬਲੀ ਨਾਭੇ ਵੱਲੋਂ ਮੇਰੇ ਵੀਰਿਓ ਇਹ ਰੀਟ ਦੀ ਰੇਟ ਤੇ 500 ਹੈ ਕਲੋਟੀ ਵਾਲਿਆ ਰੀਟ ਆ 500 ਹੈ ਲੈ ਆ ਫੜ 500 ਦਾ ਨੋਟ ਕੋਈ ਸ਼ਰਾਬੀ ਨਾ ਫੜ ਕੇ ਲੈ ਜੇ ਕਿਤੇ ਦਾਰੂ ਪੀ ਕੇ ਲਲਕਰੇ ਮਾਰੀ ਜਾਵੇ ਜਾਂਟੇ ਵੀਰ ਵੱਲੋਂ ਕਹਿੰਦੇ ਕਲੋਟੀ ਵਾਲੇ ਵਾਸਤੇ 100-100 ਰੁਪਏ ਮਾਣ ਹੈ ਆ ਫੜ ਲਓ ਆ ਦੋ ਜੱਫਿਆਂ ਦੇ ਵਾਸਤੇ ਖਾਨ ਜਿੰਨੇ ਵੀ ਜੱਫੇ ਲਾਊਗਾ ਕੋਟ ਸੁਖੀ ਵਾਲਾ ਸਾਡਾ ਨਿੰਦਰ ਬਟਾਰੀ ਤੇ ਮਨੀ ਪੰਡ ਤੱਕ ਦਾ ਵੀ ਮੇਰੇ ਵੱਲੋਂ 100-100 ਦੇ ਮਾਣ ਸਤਿਕਾਰ ਹੋਣਗੇ ਜਿੰਨੇ ਵੀ ਜੱਫੇ ਲਾਵੇਗਾ 200-200 ਰੁਪਇਆ ਚੱਲ ਵੀ ਜਵਾਨਾ ਪਾਕ ਵੱਡੇ ਕਾਂਗਰ ਬਾਈਆ ਲੈ ਵੀ ਗੱਡੀ ਕੋਲੇ ਚਲਾ ਜਾਵੇ ਇਹਨੂੰ ਨਿੱਕਾ ਡੀਕਦਾ ਤੱਕਦਿਆਂ ਕਿ ਮਾਂ ਖੇਡ ਕਬੱਡੀ ਦੇ ਵਿੱਚ ਮੇਰੇ ਵੀਰਿਓ ਅੜੈਚਾਂ ਦੀ ਧਰਤੀ ਦੇ ਵਿੱਕੀ ਨੇ ਧਾਵਾ ਬੋਲ ਦਿੱਤਾ ਪਿੰਡ ਕਲੋਟੀ ਸੁੱਖ ਬੰਧੇਰ ਦਾ ਪਿੰਡ ਹੈ ਜੋ ਮਾਂ ਖੇਡ ਕਬੱਡੀ ਨੂੰ ਮੇਰੇ ਵੀਰਿਓ ਪ੍ਰਮੋਟ ਕਰਦੇ ਨੇ ਤੇ ਵੇਖਾਂਗੇ ਨਾਲ ਮੇਰੇ ਵੀਰੋ ਮਾਸਟਰ ਭੁਪਿੰਦਰ ਸਿੰਘ ਜੀ ਅੰਤਰਰਾਸ਼ਟਰੀ ਕਬੱਡੀ ਕੋਚ ਉਹਨਾਂ ਦਾ ਪਿੰਡ ਹੈ ਹਾਂਜੀ ਕਹਿੰਦਾ ਜਿੰਨੇ ਵੀ ਜੱਫੇ ਲਾਵੇਗਾ ਮੇਰੇ ਪਿਆਰੇ ਵੀਰ ਬਾਈ ਅਮਨ ਸਿੱਧੂ ਆਖਦੇ ਆ ਕਿ ਲਗਾਤਾਰ ਹਰੇਕ ਜੱਫੇ ਦੇ ਵਾਸਤੇ 100 ਰੁਪਏ ਦੇ ਮਾਣ ਹੋਣਗੇ ਬਾਈ ਅਮਨ ਸਿੱਧੂ ਜੀ ਲਓ ਬਰਾੜ ਕਬੱਡੀ ਪਾਉਂਦਾ ਮੂਵ ਸਪਰੇ ਜਿਹੜੀ ਗਰਾਊਂਡ ਵਿੱਚ ਭੇਜ ਦਿਓ ਜੀ ਮੂਵ ਸਪਰੇ ਬਰਾੜ ਕੋਟ ਸੁਖੀ ਦਾ ਜ਼ਿਲ੍ਹਾ ਫਰੀਦਕੋਟ ਦੀ ਧਰਤੀ ਦਾ ਕਬੱਡੀ ਪਾ ਰਿਹਾ ਇੱਕ ਬੰਦੇ ਆਓ ਦੇਖਦੇ ਵੀ ਗੱਗੂ ਹੈ ਬੱਦੋਵਾਲ ਦੀ ਧਰਤੀ ਦਾ ਲੈਣ ਨਿੰਮੇ ਆ ਕਵਰ ਕਰੇ ਲੱਗਦੇ ਜੱਫੇ ਨੂੰ ਕਿ ਬੱਦੋਵਾਲੀਏ ਗੱਗੂ ਨੇ ਇਸ ਸਮੇਂ ਸ਼ਾਨਦਾਰ ਜੱਫਾ ਬਰਾੜ ਨੂੰ ਕੋਟ ਸੁਖੀ ਵਾਲੇ ਨੂੰ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ ਇਹ ਵੀ ਕਹਿੰਦੇ ਵੀ ਸੋਨੇ ਦੀ ਬੋਲੀ ਦੇ ਲੈਵੇ ਸਾਡਾ ਜਾਂਦਾ ਮਨੀ ਕੈਨੇਡਾ ਤੇ ਜੋਤੀ ਕੈਨੇਡਾ ਤੇ ਗੋਗੀ ਕੈਨੇਡਾ ਇਕਬਾਲ ਕੈਨੇਡਾ ਜਿਹਨਾਂ ਵੱਲੋਂ ਓਪਨ ਦਾ ਮੇਰੇ ਵੀਰੋ ਪਹਿਲੀ ਰੇਟ ਤੇ 5100 ਰੁਪਏ ਜਿਹੜਾ ਅੱਡ ਕੱਢ ਕੇ ਰੱਖਿਆ ਪਿਆ ਅੱਡ ਕੱਢ ਕੇ ਆ ਬੇਨਤੀ ਹੈ ਜਿਹੜੇ ਵੀਰ ਆ ਸਾਹਮਣੇ ਖੜੇ ਆ ਗਰਾਊਂਡ ਦੇ ਵਿੱਚ ਕਿਰਪਾ ਕਰਕੇ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ ਉੱਥੇ ਖੜਨ ਦੀ ਕਿਰਪਾਲਤਾ ਕਰੋ ਧੰਨਵਾਦ ਕਰਦਾ ਮੈਂ ਵੀਰਾਂ ਨੂੰ ਹਰਮਨ ਕਿ ਗਰਾਊਂਡ ਖਾਲੀ ਕਰ ਦਿਓ ਯਾਰ ਹਰਮਨ ਗਰੇਵਾਲ ਯੂਐਸਏ ਤੇ ਰੋਮੀ ਗਰੇਵਾਲ ਯੂਐਸਏ ਮੇਰੇ ਵੀਰਿਓ ਜਿਨ੍ਹਾਂ ਨੇ ਵੱਡੇ ਯੋਗਦਾਨ ਪਾਏ ਨੇ ਉਹ ਵੀ ਅਮਰੀਕਾ ਦੀ ਧਰਤੀ ਦੇ ਬੈਠੇ ਕਬੱਡੀ 365.com ਦੇ ਜ਼ਰੀਏ ਤੱਕਦੇ ਨੇ ਨਜ਼ਾਰੇ ਨੂੰ ਆ ਕੈਨੇਡਾ ਹੈਲੋ ਹਾਂ ਸੰਧੂ ਸਾਹਿਬ ਆ ਜਿਹੜਾ ਲਾਈਵ ਚੱਲ ਰਿਹਾ ਹੈ ਆ ਫੇਰ ਫੋਨ ਆ ਗਿਆ ਸਤਕਾਰ ਦੇ ਸਰਦਾਰ ਕੌਰ ਸਿੰਘ ਜੀ ਮਾਨ ਜੀ ਨਾਲ ਸਾਡੇ ਗੋਗੀਰਾਂ ਦੇ ਡੈਡੀ ਜੀ ਆ ਉਹ ਤੱਕ ਰਹੇ ਨੇ ਕਿਹੜੇ ਸਾਨੂੰ ਗਰਾਊਂਡ ਦੇ ਵਿੱਚ ਕੁਝ ਦਿਖਾਈ ਨਹੀਂ ਦਿੰਦਾ ਵੀ ਕਿਹੜਾ ਮੈਚ ਖੇਡਿਆ ਜਾ ਰਿਹਾ ਹੈ ਕਿਹੜਾ ਪਲੇਅਰ ਜੱਫਾ ਲਾ ਰਿਹਾ ਕਿਹੜਾ ਰੇਡ ਪਾ ਰਿਹਾ ਗਰਾਊਂਡ ਖਾਲੀ ਕਰਵਾ ਦਿਓ ਜੀ ਪਲੀਜ਼ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਵੀ ਵੱਡਾ ਯੋਗਦਾਨ ਹੈ ਇਧਰੋਂ ਸਵਰ ਨੇ ਦੱਸੀਆਂ ਬੱਬਰ ਸ਼ੇਰ ਨੇ ਜੱਫਾ ਮਾਰਿਆ ਅੰਕ ਕੀ ਦਾ ਹੁਣ ਹੈ ਟਾਈਮ ਦੱਸੋ ਇੱਕ ਬੇਨਤੀ ਹੈ ਦੋਨਾਂ ਟੀਮਾਂ ਦੇ ਖਿਡਾਰੀਆਂ ਨੂੰ ਕਿ ਦਰਸ਼ਕਾਂ ਦੇ ਸਾਹਮਣੇ ਕਬੱਡੀ ਖੇਡੋ ਦਰਸ਼ਕਾਂ ਦੇ ਸਾਹਮਣੇ ਜੱਫਾ ਲੱਗਣਾ ਚਾਹੀਦਾ ਜੱਫਾ ਲਾਇਆ ਹਾਂ ਸਾਹਮਣੇ ਖੜਦੇ ਬਿਲਕੁਲ ਸਾਰਾ ਮੈਚ ਉਹਨੂੰ 100 ਰੁਪਇਆ ਅਮਰ ਸਿੰਘ ਪੰਚ ਵੱਲੋਂ ਅਮਰ ਸਿੰਘ ਪੰਚ ਵੱਲੋਂ 100 ਰੁਪਇਆ ਤੱਕਰੇ ਕਿ ਉੜੂ ਉੜੂ ਕਰਦੀ ਜਵਾਨੀ ਹੈ ਇੱਕ ਪਾਸੇ ਮਾਂ ਖੇਡ ਕਬੱਡੀ ਦੇ ਵਿੱਚ ਸਿੱਖ ਸਰਦਾਰ ਮੇਰੇ ਵੀਰੋ ਪਿੰਡ ਕਲੋਟੀ ਦਾ ਲੈ ਵੀ ਨਿੰਮੇ ਅੰਕ ਜਿਹੜਾ ਮੇਰੇ ਵੀਰਿਓ ਇਹ ਰੇਡਰ ਦੇ ਕਬਜ਼ੇ ਦੇ ਵਿੱਚ ਹੁੰਦਾ ਚੱਲ ਵੀ ਜਵਾਨਾ ਪਾ ਕਬੱਡੀ ਕਲੋਟੀ ਦਾ ਰੀਟਾ ਬੁੱਲਾਂ ਨੂੰ ਪਾਣੀ ਲਾਇਆ ਕਿ ਬੁੱਲ ਸੁੱਕ ਗਏ ਦਰਦਾਸਿਆਂ ਵਾਲੇ ਓਏ ਪਾਣੀ ਤਾਂ ਬੁਲਾ ਦੇ ਆਲਮਾ ਕਹਿੰਦਾ ਠੰਡਾ ਠਾਰ ਨੀ ਕੱਸੀ ਦਾ ਪਾਣੀ ਤੂੰ ਗੋਡੀ ਲਾ ਕੇ ਪੀ ਲਾ ਬੱਲੀਏ ਠੰਡਾ ਠਾਰ ਨੀ ਕੱਸੀ ਦਾ ਪਾਣੀ ਕਲੋਟੀ ਦਾ ਰੀਟਾ ਸੁੱਕ ਬੰਧੇਰ ਕਲੋਟੀ ਦੇ ਵੱਲੋਂ ਮੇਰੇ ਵੀਰਿਓ ਕੈਨੇਡਾ ਖੇਡਿਆ ਬਾਈ ਤੇ 200 ਰੁਪਇਆ ਸ਼ਿੰਕੂ ਨਾਭੇ ਵੱਲੋਂ ਮੇਰੇ ਵੀਰਿਓ 200 ਰੁਪਇਆ ਵਿਸ਼ੇਸ਼ ਤੌਰ ਤੇ ਰੀਟ ਦੇ ਲਈ ਮਾਨ ਕੀਤਾ ਗਿਆ ਚੱਲ ਵੀ ਜਵਾਨਾ ਪਾ ਕਬੱਡੀ ਪਾ ਕਬੱਡੀ ਤੱਕਦਿਆਂ ਕਿ ਸਾਹਮਣੇ ਕਲੋਟੀ ਦੇ 4 ਜਾਫੀਆਂ ਦੇ ਵਿੱਚੋਂ ਕਿਹੜੇ ਬੱਬਰ ਸ਼ੇਰ ਨੇ ਲੋਹਾ ਲੈਣਾ ਉਹ ਟਾਈਮ ਦੱਸੂਗਾ ਉਹ ਵਕਤ ਦੱਸੂਗਾ ਨਿਰਮਲ ਸਿੰਘ ਨਿੰਮਾ ਮੇਰੇ ਵੀਰੋ ਕੰਗਣ ਵਾਲੀਆ ਲੇਖਾ ਜੋਖਾ ਆਪਣੀ ਕਾਪੀ ਦੇ ਕਰ ਰਿਹਾ ਲੈ ਵੀ ਨਿੰਮਿਆ ਅੰਕ ਜਿਹੜਾ ਕਲੋਟੀ ਦੀ ਟੀਮ ਦੇ ਕਬਜ਼ੇ ਦੇ ਵਿੱਚ ਆਉਂਦਾ ਸਵਰਨ ਹਾਂਜੀ ਸ਼ੁਰੂ ਕਰਵਾ ਦਿਓ ਰੈਫਰੀ ਦਾ ਫੈਸਲਾ ਕਹਿੰਦੇ ਅਟਲ ਮੰਨਿਆ ਜਾਣਾ
अगला मैच झोलड़ा ते कलसियां शीहां दा ते कडौरी मंडियां ते आदमवाल बरड़वाल ते चढ़ेर तलेर कलां ते ढोडे कंगणवाल ते मुकंदपुर कौंके ते रसूलपुर ये टीमां दे जिहड़े अगले राउंड के मुकाबले होणगे ਸੀਹਾਂ ਦੌਰ ਤੇ ਕਟੋਰੀ ਲੱਗੇ ਆ ਜੋ ਰੀਟਾ ਹਸਵਨ ਜਿਹੜੇ ਗਰਾਊਂਡ ਦੇ ਵਿੱਚ ਵਾਧੂ ਖੜੇ ਨੇ ਹੱਥ ਬੰਨ ਕੇ ਕਹਿੰਦੇ ਆ ਕਿ ਜਾਂ ਤਾਂ ਬਾਹਰੇ ਹੋ ਜਾਓ ਜਾਂ ਬਹਿ ਜਾਓ ਆਹੀ ਤਾਂ ਬੇਨਤੀ ਹੈ ਕਲੋਟੀ ਵਾਲਾ ਕਬੱਡੀ ਪੌਦਾ ਹੋਇਆ ਹੈ ਉਧਰ ਦੇਖਦੇ ਵੀ ਨਿੰਮਾ ਕੋਟ ਸੁਖੀ ਵਾਲਾ ਇਸ ਸਮੇਂ ਜੂਝਦਾ ਹੋਇਆ ਹੈ ਪੁਆਇੰਟ ਦੇਖਾਂਗੇ ਸਮਾਂ ਦੱਸੇਗਾ ਕਿ ਰੀਟੇ ਕਲੋਟੀ ਵਾਲਾ ਹੋਵੇਗਾ ਜਾਂ ਫਿਰ ਮੇਰੀ ਸੱਟ ਵੱਜ ਗਈ ਹੈ ਖਿਡਾਰੀ ਦੇ ਦੇਖਿਓ ਜਰਾ ਡਾਕਟਰ ਸਾਹਿਬਾਨ ਜੇਕਰ ਕਿਤੇ ਵੀ ਆਵਾਜ਼ ਸੁਣਦੇ ਆ ਪਲੀਜ਼ ਗਰਾਊਂਡ ਵਿੱਚ ਆ ਜਾਣ ਆ ਰੀਟੇ ਕਲੋਟੀ ਵਾਲ ਦੇ ਆ ਸੱਟ ਵੱਜ ਗਈ ਆ ਪਲੀਜ਼ ਸੋ ਮੂਵ ਸਪਰੇ ਲਿਆਓ ਜੀ ਆ ਜਲਦੀ ਜਿੰਨਾ ਕੋਲੇ ਮੂਵ ਸਪਰੇ ਹੈ ਮੂਵ ਸਪਰੇ ਗਰਾਊਂਡ ਦੇ ਵਿੱਚ ਲੈ ਆਓ ਅਗਲੇ ਮੈਚ ਦੀਆਂ ਦੋਵੇਂ ਟੀਮਾਂ ਗਰਾਊਂਡ ਵਿੱਚ ਆ ਜਾਣ ਅਗਲੇ ਮੈਚ ਦੀਆਂ ਦੋਵੇਂ ਟੀਮਾਂ ਆ ਗਈਆਂ ਸਵਰਨ ਕਲਸੀਆਂ ਤੇ ਝੋੜਾਂ ਓਕੇ ਜੀ ਆਲੇ ਉਦੋਂ ਅਗਲਾ ਮੈਚ ਜਿਹੜਾ ਸੀਹਾਂ ਦਾ ਤੇ ਘਨੌਰੀ ਬਾਬਾ ਜੋਗੀ ਪੀਰ ਕਲੱਬ ਦੇ ਵਿਚਕਾਰ ਖੇਡਿਆ ਜਾਣਾ ਹੈ ਇਹ ਟੀਮਾਂ ਵੀ ਜਿਹੜੀਆਂ ਗਰਾਊਂਡ ਦੇ ਲਾਗੇ ਰਹਿਣ ਘਨੌਰੀ ਕਲਾਂ ਤੇ ਬਾਬਾ ਜੋਗੀ ਪੀਰ ਕਲੱਬ ਘਨੌਰੀ ਕਲਾਂ ਤੇ ਸੀਹਾਂ ਦਾ ਅਜੇ ਮੈਚ ਹੈ ਜਿਹੜਾ ਸ਼ੁਰੂ ਕਰਵਾ ਦਿਓ ਆ ਜਿਹੜੇ ਵਾਧੂ ਫਿਰਦੇ ਆ ਗਰਾਊਂਡ ਵਿੱਚ ਪਲੀਜ਼ ਨਿਕਲ ਆਉਣ ਬਾਰੇ ਗਰਾਊਂਡ ਦੇ ਵਿੱਚ ਜਿਹੜੇ ਵੀ ਵਾਧੂ ਵੀਰ ਉਹਨਾਂ ਨੂੰ ਬੇਨਤੀ ਹੈ ਬਾਹਰ ਆ ਜਾਣ ਬਰਾੜ ਕੋਟ ਸੁਖੀ ਵਾਲਾ ਕਬੱਡੀ ਪੌਦਾ ਹੋਇਆ ਇੱਧਰ ਦੇਖਦੇ ਵੀ ਗੱਦੂ ਹੈ ਨਾਲੇ ਬਿੱਲਾ ਤੇ ਨਾਲ ਹੀ ਕਿੰਦਾ ਕਲੋਟੀ ਵਾਲਾ ਤਿੰਨੇ ਸੁਪਰ ਜਾਫੀਆਂ ਮਾਂ ਖੇਡ ਕਬੱਡੀ ਦੀ ਆ ਬਜਲੀ ਕਬੱਡੀ ਦੀ ਲਓ ਦੇਖਾਂਗੇ ਵੀ ਇਸ ਸਮੇਂ ਨੌਜਵਾਨ ਕਿੰਦਾ ਕਲੋਟੀ ਵਾਲਾ ਤੇ ਦੂਸਰੇ ਬੰਦੇ ਬਰਾੜ ਹੈ ਹਲਕੀ ਜਿਹੀ ਚਕਾਨੀ ਦਿੰਦਾ ਹੋਇਆ ਬਿਲਕੁਲ ਐਨ ਜੀਦਾਰੀ ਦੇ ਨਾਲ ਮੇਰੇ ਵੀਰੋ ਚੀਨ ਦੀ ਕੰਧ ਬਣਨ ਦੀ ਕੋਸ਼ਿਸ਼ ਕੀਤੀ ਹੈ ਪਰ ਅੰਕ ਜਿਹੜਾ ਤਾਵੀਆਂ ਦੇ ਹਿੱਸੇ ਬਰਾੜ ਕੋਟ ਸੁਖੀ ਵਾਲਾ ਡਿਸਟ੍ਰਿਕਟ ਫਰੀਦਕੋਟ ਦੀ ਧਰਤੀ ਦਾ ਆਪਣੀ ਟੀਮ ਲਈ ਜੋੜਦਾ ਹੋਇਆ ਵਿੱਕੀ ਅੜਾਇਚਾਂ ਵਾਲਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਹਿੰਦੇ ਵੀ ਚਾਂਗਲੀ ਦੇ ਵਿੱਕੀ ਨੇ ਨਾ ਖੇਡ ਕਬੱਡੀ ਨੂੰ ਦੁਨੀਆਂ ਦੇ 12 ਮੁਲਕਾਂ ਦੇ ਲਈ ਖੇਡਿਆ ਯੂਰਪ ਦੀ ਧਰਤੀ ਦੇ ਲਈ ਖੇਡਿਆ ਤੇ ਨਾਲ ਹੀ ਕਹਿੰਦੇ ਵਾਲੇ ਵਿੱਕੀ ਨੇ ਨਾ ਖੇਡ ਕਬੱਡੀ ਨੂੰ ਸੱਤ ਸਮੁੰਦਰੋਂ ਪਾਰ ਯੂਰਪ ਖੇਡਿਆ ਕੈਨੇਡਾ ਖੇਡਿਆ ਇੰਗਲੈਂਡ ਖੇਡਿਆ ਪਾਕਿਸਤਾਨ ਖੇਡਿਆ ਮਾਂ ਖੇਡ ਕਬੱਡੀ ਨੂੰ ਅੱਜ ਇਹ ਵਿੱਕੀ ਅੜਾਇਚਾਂ ਵਾਲਾ ਸ਼ਾਨਦਾਰ ਕਬੱਡੀਆਂ ਪਾ ਗਿਆ ਆਉਣ ਵਾਲੇ ਸਮੇਂ ਦਾ ਸੁਪਰ ਖਿਡਾਰੀ ਹੋਵੇਗਾ ਮੁਕਾਬਲਾ ਜਿਹੜਾ ਸਮਾਪਤ ਹੋ ਗਿਆ ਕਲੋਟੀ ਦੀ ਟੀਮ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਰਹੀ ਹੈ ਬੈਟਰੇਟਰ ਤੇ ਬੈਟ ਜਾਫੀ ਦੇ ਫੈਸਲੇ ਜਿਹੜੇ ਬਾਈ ਨਿੰਮੇ ਕੰਗਣ ਵਾਲੀਏ ਦੀ ਕਾਪੀ ਦੇ ਫਿੱਟ ਨੇ ਉਹਨਾਂ ਨੇ ਸਟੇਜ ਤੇ ਜਾ ਕੇ ਜਿਹੜਾ ਇਹ ਲੇਖਾ ਜੋਖਾ ਕਰਕੇ ਐਲਾਨ ਕਰ ਦੇਣਾ ਕਿ ਫਲਾਣਾ ਰੇਡਰ ਬੈਸਟ ਹੈ ਤੇ ਫਲਾਣਾ ਜਾਫੀ ਬੈਸਟ ਹੈ ਵਾਜਵਾ ਸਾਡੇ ਵੀਰ ਬਾਈ ਇਕਬਾਲ ਕੈਨੇਡਾ ਜੀ ਗੋਗੀ ਕੈਨੇਡਾ ਜੀ ਮਨੀ ਕੈਨੇਡਾ ਜੀ ਤੇ ਜੋਤੀ ਕੈਨੇਡਾ ਜੀ ਐਂਡ ਲਾਲੀ ਬਟਾਰੀ ਜੀ ਆਖਦੇ ਵੀ ਓਪਨ ਦੀ ਫਾਈਨਲ ਮੈਚ ਦੀ ਪਹਿਲੀ ਕਬੱਡੀ ਵਾਸਤੇ 5100 ਰੁਪਏ ਦੇ ਮਾਣ ਹੋਣਗੇ ਪਹਿਲੀ ਰੇਟ ਦੇ ਵਾਸਤੇ 5100 ਰੁਪਇਆ ਹੋਵੇਗਾ ਅਗਲਾ ਮੈਚ ਹੈ ਜਿਹੜਾ ਉਹ ਜਲਦੀ ਸ਼ੁਰੂ ਕਰਵਾ ਦਿੱਤਾ ਜਾਵੇ ਕਬੱਡੀ ਓਪਨ ਦਾ ਸੈਕਿੰਡ ਰਾਊਂਡ ਦਾ ਜਿਹੜਾ ਪਹਿਲਾ ਮੈਚ ਹੈ ਉਹ ਜਲਦੀ ਸ਼ੁਰੂ ਕਰਵਾ ਦਿੱਤਾ ਜਾਵੇ ਸੋ ਝੋਲਣਾ ਦੇ ਨਾਲ ਕਲਸੀਆਂ ਦਾ ਮੁਕਾਬਲਾ ਤੁਹਾਡੇ ਸਾਹਮਣੇ ਸ਼ੁਰੂ ਹੋਣ ਲੱਗੇ ਹੈ ਅਦੇ ਜੀ ਆ ਜਾਂਟੇ ਵੱਲੋਂ ਆ ਜਿਹੜਾ ਕਿੰਦਾ ਕਲੋਟੀ ਵਾਲਾ ਨੂੰ 200 ਰੁਪਇਆ ਲੈ ਕਹਿੰਦੇ ਫੜੀ ਗਿਰ ਆ 200 ਰੁਪਇਆ ਤੇਰੇ ਵਾਸਤੇ ਵਾਜਵਾ ਸਾਡੇ ਅਮਨ ਸਿੱਧੂ ਜੀ ਉਹਨਾਂ ਦਾ ਧੰਨਵਾਦ ਹੈ ਆ ਜਿਹੜੀਆਂ ਲਾਈਟਾਂ ਅੱਜ ਇਸ ਗਰਾਊਂਡ ਦੇ ਵਿੱਚ ਰੋਸ਼ਨੀ ਦੇ ਰਹੀਆਂ ਨੇ ਇਹ ਬਾਈ ਅਮਨ ਸਿੱਧੂ ਦਾ ਟਰੈਕਟਰ ਲੱਗਿਆ ਹੋਇਆ ਜਨਰੇਟਰ ਤੇ ਵੱਡੀ ਸੇਵਾ ਹੁੰਦੀ ਹੈ ਹਰ ਸਾਲ ਇਹਨਾਂ ਵੀਰਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਬਾਈ ਅਮਨ ਸਿੱਧੂ ਜੀ ਹਾਂ ਜੀ ਲਾਲੀ ਵੀਰ ਆ 2000 ਰੁਪਇਆ ਗਰਾਊਂਡ ਦੇ ਵਿੱਚ ਲੈ ਕੇ ਜਾਓ ਲਾਲੀ ਪਟਾਰੀ ਫੁੱਟਬਾਲ ਦੀ ਜੇਤੂ ਟੀਮ ਨੂੰ ਸਾਡੇ ਸ਼ਿੰਕੂ ਨਾਭੇ ਵੱਲੋਂ ਮੇਰੇ ਵੀਰਿਓ 2000 ਰੁਪਏ ਜਿਹੜੀ ਫੁੱਟਬਾਲ ਦੀ ਟੀਮ ਜੇਤੂ ਰਹੀ ਹੈ
ਉਹਦੇ ਵਾਸਤੇ ਵਿਸ਼ੇਸ਼ ਤੌਰ ਤੇ ਲਾਲੀ ਗਈ। ਇਹ ਸਾਡੇ ਸ਼ਿੰਕੂ ਡਾਬੇ ਵੱਲੋਂ 500 ਰੁਪਈਆ ਬੋਪਾ ਰਾਮਾ ਦੇ ਆਹ ਰੇਟਰ ਤੇ ਬਾਈ ਸ਼ਿੰਕੂ ਡਾਬੇ ਵੱਲੋਂ ਲੱਗਿਆ ਹੋਇਆ। ਇਹ ਸੀਰੇ ਦਾ ਛੋਟਾ ਵੀਰ ਮੇਰੇ ਵੀਰ ਛਿੰਦਾ ਬੋਪਾ ਰਾਮਾ ਦੀ ਧਰਤੀ ਦਾ 21 ਸਾਲਾਂ ਦਾ ਮੁੰਡਾ ਪਲੱਸ 2 ਦੇ ਵਿੱਚ ਪੜ੍ਹਦਾ ਕਿ ਹੋ ਗਈ ਫੇਲ ਮੈਂ ਪ੍ਰੈਪ ਵਿੱਚੋਂ ਯਾਰਾ ਨਹੀਂ ਯਾਰ ਕਿਹੜਾ ਜੱਜ ਲੱਗ ਗਏ ਆਹ ਕਿਹੜਾ ਤੁਹਾਡੇ ਸਾਹਮਣੇ ਛਿੰਦੇ ਦੇ ਕਬਜ਼ੇ ਦੇ ਵਿੱਚ ਹੁੰਦਾ। ਤੱਕ ਰਿਹਾ ਕਿ ਉੜੂ ਉੜੂ ਕਰਦੀ ਜਵਾਨੀ ਹੈ। ਇਸ ਵਕਤ ਝੋਡਾਂ ਦੀ ਟੀਮ ਦੇ ਵੱਲੋਂ ਨੌਜਵਾਨ ਕਬੱਡੀ ਪਾਉਂਦਾ ਹੋਇਆ ਨਿੰਮੇ ਆ ਦੱਸ ਕਿਹੜਾ ਵੈਸਟਰਨ ਦੇ 16 ਨੂੰ ਫਰਜ਼ੀ ਮਿਲਦੀ ਹੋ ਨਾਭੇ ਦੇ ਕਬੱਡੀ ਕੱਪ ਦੀ ਗੱਲ। ਆ ਇੱਕ ਦਰਸ਼ਕ ਜਿਹਨਾਂ ਨੂੰ ਬੇਨਤੀ ਆ ਵੀ ਜਿਹੜੇ ਲਾਈਟਾਂ ਲੱਗੀਆਂ ਪੈਪ ਹੈ ਇਹਨਾਂ ਤੋਂ ਕਿਰਪਾ ਕਰਕੇ ਸਾਈਡ ਤੇ ਹੋ ਜਾਓ। ਕਹਿੰਦੇ ਨੇ ਟੋਨੀ ਮੇਰੇ ਵੀਰਿਓ ਦੋਨੋਂ ਓਪਨ ਫਾਈਨਲ ਦੀਆਂ ਗਰਾਊਂਡ ਵਿੱਚ ਪਹੁੰਚ ਜਾਣ ਜਲਦੀ ਤੋਂ ਜਲਦੀ। ਨਹੀਂ ਫਾਈਨਲ ਨਹੀਂ ਜੀ ਹਲੇ ਓਪਨ ਫੁੱਟਬਾਲ ਦੀਆਂ ਹੋਣਗੀਆਂ ਜੀ ਫੁੱਟਬਾਲ ਦੀਆਂ ਉਹ ਫੁੱਟਬਾਲ ਦੀਆਂ ਟੀਮਾਂ ਦੋਨੋਂ ਫਾਈਨਲ ਦੀਆਂ ਗਰਾਊਂਡ ਦੇ ਵਿੱਚ ਬੁਝਾਵੋ। ਤੱਕਦੇ ਅੱਗੇ ਟੋਨੀ ਮਾਂ ਖੇਡ ਕਬੱਡੀ ਨੂੰ ਮੇਰੇ ਵੀਰਿਓ ਕੈਨੇਡਾ ਦੀ ਧਰਤੀ ਤੇ ਖੇਡਣ ਵਾਲਾ ਕਬੱਡੀ ਪਾ ਕੇ ਹੈਲੋ ਕਰਦਾ ਹੋਇਆ। ਹਾਂਜੀ ਸਮਝਾ ਲੋਡ ਕਰਿਓ 75 ਕਿਲੋ ਦੇ ਸੋਨੇ ਦੀ ਮੁੰਦੀ ਜੇਤੂ ਖਿਡਾਰੀਆਂ ਦਾ ਨਾਂ ਅਨਾਉਂਸ ਕਰਨ ਲੱਗੇ ਆ। ਅਰੀਟਾ ਕਲੋਟੀ ਵਾਲਾ 7 ਕਬੱਡੀਆਂ ਪਾਈਆਂ 7 ਪੁਆਇੰਟ ਲੈਂਦੇ ਵੈਸਟ ਰੇਡਰ ਨੋਟ ਕਰ ਦਿਓ। ਦਰਸ਼ਕ ਵੀਰੋ ਤਾੜੀਆਂ ਮਾਰ ਦਿਓ ਅਰੀਟਾ ਕਲੋਟੀ ਦੇ ਵਾਸਤੇ ਤੇ ਜਿੱਥੇ ਕਿੰਦੇ ਉਹਨਾਂ ਨੇ ਤੇ ਨਾਲ ਨਿੰਮੇ ਨੇ ਇਹਨਾਂ ਦੇ ਦੋ ਦੋ ਜੱਫੇ ਲਾਏ ਆ ਉਹਨਾਂ ਦੇ 6-6 ਟੱਚ ਹੈ ਪਰ ਗੱਗੂ ਨੇ 4 ਟੱਚਾਂ ਦੇ ਵਿੱਚੋਂ 2 ਜੱਫੇ ਲਾਏ ਆ। ਇਸ ਕਰਕੇ ਜਿਹੜਾ ਗੱਗੂ ਹੈ ਬੱਦੋ ਵਾਲੀ ਆ ਉਹ ਵੈਸਟ ਜਾਫੀ ਆ ਸੋਨੇ ਦੀ ਮੁੰਦੀ ਨੂੰ ਮੁਬਾਰਕਬਾਦ ਥੈਂਕ ਯੂ ਜੀ ਇਹਨੂੰ ਤਾੜੀਆਂ ਮਾਰ ਕੇ ਦਰਸ਼ਕ ਵੀਰੇ ਇਹਨਾਂ ਖਿਡਾਰੀਆਂ ਵਾਸਤੇ। ਤੱਕਦੇ ਕਿ ਛਿੰਦਾ ਬੋਪਾ ਰਾਮਾ ਦੀ ਧਰਤੀ ਦਾ ਮੇਰੇ ਵੀਰੋ ਸ਼ੀਰੇ ਦਾ ਛੋਟਾ ਵੀਰ ਜ਼ਿਲ੍ਹੇ ਲੁਧਿਆਣੇ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਲੱਖੇ ਇੱਕ ਬਾਸ ਮੁਕਾਬਲਾ। ਮਹਿੰਦਾ ਖਜ਼ਾਨਚੀ ਜੀ ਸਟੇਜ ਕੋਲੇ ਚਲਾ ਜਾਵੇ ਮਹਿੰਦਾ ਖਜ਼ਾਨਚੀ ਜਿੱਥੇ ਵੀ ਆਵਾਜ਼ ਸੁਣਦੇ। ਹਾਂਜੀ ਤੇ ਸਾਹਮਣੇ ਤੱਕ ਰਹੇ ਕਿ ਜੌਂਟੀ ਕਲਸੀਆਂ ਵਾਲਾ ਬਾਕਿਡ ਕਬੱਡੀ ਦਾ ਸੁਪਰ ਜਾਫੀ ਮੇਰੇ ਵੀਰੋ ਉਰਲੇ ਪਾਸੇ ਇੰਦਰਜੀਤ ਹੈ ਤੇ ਵਿਚਾਰੇ ਜੱਗਾ ਲੱਗਿਆ ਹੋਇਆ ਕਿ ਜੱਗਾ ਜੰਮਿਆ ਤੇ ਮਿਲਣ ਵਧਾਈਆਂ ਵੀ ਵੱਡਾ ਹੋਇਆ ਕੌਡੀ ਖੇਡਦਾ ਐਨ ਆਰ ਆਈ ਵੀਰ ਤੱਕ ਰਹੇ ਨੇ ਜਿਨ੍ਹਾਂ ਨੇ ਵੱਡੇ ਯੋਗਦਾਨ ਪਾਏ ਨੇ ਮਾਂ ਖੇਡ ਕਬੱਡੀ ਦੇ ਮਹਾਕੁੰਭ ਦੇ ਲਈ ਕਿ ਜੋਟੀ ਕਲਸੀਆਂ ਦੀ ਧਰਤੀ ਦਾ ਕੈਨੇਡਾ ਦੇ ਇੰਗਲੈਂਡ ਦੀ ਧਰਤੀ ਦੇ ਖੇਡਣ ਵਾਲਾ ਮਾਂ ਖੇਡ ਕਬੱਡੀ ਦਾ ਮਹਾਨ ਜਾਫੀ ਪਰ ਆਹ ਕਿਹੜਾ ਰੇਡਰਾਂ ਦੇ ਝੋਡਾਂ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੈ। ਟੋਨੀ ਹੈ ਝਨੇਰ ਵਾਲਾ ਮਾਂ ਖੇਡ ਕਬੱਡੀ ਦੇ ਵਿੱਚ ਤਾਵਾ ਬੋਲਣ ਦੇ ਲਈ 500 ਰੁਪਈਆ ਮੇਰੇ ਵੀਰਿਓ ਆਹ ਕਬੱਡੀ ਦੇ ਸਾਡੇ ਸ਼ਿੰਕੂ ਨਾਭੇ ਵੱਲੋਂ ਮੇਰੇ ਵੀਰਿਓ ਵਿਸ਼ੇਸ਼ ਤੌਰ ਤੇ ਯੋਗਦਾਨ ਪਾਇਆ ਗਿਆ ਹੈ। ਵੇਖਾਂਗੇ 500 ਦਾ ਨੋਟ ਜਿਹੜਾ ਕਿਹੜੀ ਟੀਮ ਦੇ ਹਿੱਸੇ ਜਾਣਾ ਹੈ। ਇੱਕ ਪਾਸੇ ਬਾਕਿਡ ਕਬੱਡੀ ਦਾ ਲੱਖਾ ਯਾਲਮ ਜਾਫੀ ਹੈ ਤੇ ਦੂਜੇ ਪਾਸੇ ਟੋਨੀ ਫੜ ਲੈ। ਹਾਂ ਸੰਧੂ ਸਾਹਿਬ ਸਾਡੇ ਪਿਆਰੇ ਵੀਰ ਭਾਈ ਤਿੱਲੇ ਗਰੇਵਾਲ ਜੀ ਜੁਕੇ ਵਾਲੇ ਆਸ਼ੂ ਗਰੇਵਾਲ ਜੀ ਗੋਗੀ ਬਟਾਰੀ ਜੀ ਮਾਨਕ ਪੈਂਟ ਹਾਊਸ ਵਾਲੇ ਰਾਜੂ ਪੰਜ ਜੀ ਨਾਲ ਸਾਡੇ ਵੀਰ ਭਾਈ ਸੁੱਖਾ ਕੈਲੇ ਜੀ ਆਖਦੇ ਆ ਤੇ ਕਿਰਨ ਬਾਈ ਜੀ ਕਿ ਥੋੜੀ ਕੁ ਦੇਰ ਬਾਅਦ ਇੱਕ ਵਾਰ ਪਊਆ ਫੇਰ ਸਾਂਝਾ ਕਰਦਾ ਪਰ ਕਰ ਦਾਂਗੇ ਜੀ। ਸਾਉਣ ਵਾਲਾ ਵੀਰ ਸਟੇਜ ਦੀਆਂ ਲਾਈਟਾਂ ਆਨ ਕਰ ਦੇਵੇ। ਸਾਉਣ ਵਾਲਾ ਵੀਰ ਤੱਕਦੇ ਕਿ ਨੌਜਵਾਨ ਮਾਂ ਖੇਡ ਕਬੱਡੀ ਦੇ ਵਿੱਚ ਮੇਰੇ ਵੀਰਿਓ ਇਸ ਵਕਤ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਜੱਗਾ ਤੱਕ ਰਿਹਾ ਕਿ ਅੰਕ ਜਿਹੜਾ ਜੱਗੇ ਦੇ ਕਬਜ਼ੇ ਦੇ ਵਿੱਚ ਹੈ। ਛਿੰਦਾ ਬਿੱਕੀ ਹੜੈਚਾ ਵਾਲਾ ਜਿੱਥੇ ਵੀ ਆਵਾਜ਼ ਸੁਣਦਾ ਹੈ ਕਲੱਬ ਦੇ ਵੱਲੋਂ ਉਸ ਕਰਾਈ ਦਾ ਸਪੈਸ਼ਲ ਜਿਹੜਾ ਸਨਮਾਨ ਕੀਤਾ ਜਾਣਾ ਹੈ ਕਲੱਬ ਦੇ ਵੱਲੋਂ ਤੇ ਸਾਡੇ ਸਤਿਕਾਰਯੋਗ ਜਾਂਟੇ ਵੀਰ ਵੱਲੋਂ ਬਿੱਕੀ ਹੜੈਚਾਵੇਂ ਦਾ ਸਨਮਾਨ ਹੈ। ਜਿੱਥੇ ਵੀ ਆਵਾਜ਼ ਸੁਣਦਾ ਹੈ ਆਪਣਾ ਸਨਮਾਨ ਲੈ ਲਵੇ। ਸੋ ਲਵਲੀਨ ਸਿੰਘ ਸਰਪੰਚ ਚੱਕ ਮਾਫੀ ਦੇ ਸਰਦਾਰ ਬਹਾਦਰ ਸਰਦਾਰ ਸੁਖਵਿੰਦਰ ਸਿੰਘ ਜੀ ਇੰਸਪੈਕਟਰ ਖਾਨਾ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਬਾਈ ਲਾਲੀ ਬਟਾਰੀ ਆਪਣੇ ਸਟਾਰ ਕਬੱਡੀ ਖਿਡਾਰੀ ਦੱਸ ਕੇ ਗਏ ਹੈ। ਚੱਲ ਵੀ ਜੋੜਾ ਕਬੱਡੀ ਟੀਮਾਂ ਅਨਾਊਂਸ ਕਰ ਦਿਓ ਜੀ। ਅਗਲੀਆਂ ਟੀਮਾਂ ਕਢੌਰੀ ਤੇ ਸੀਹਾਂਦੌਦ ਮੰਡੀਆਂ ਤੇ ਆਦਮਵਾਲ ਮੰਡੀਆਂ ਤੇ ਆਦਮਵਾਲ ਕਢੌਰੀ ਤੇ ਸੀਹਾਂਦੌਦ ਇੰਦਰਜੀਤ ਹੈ ਇੱਕ ਪਾਸੇ ਤੇ ਦੂਜੇ ਪਾਸੇ ਤੱਕਦਿਆਂ ਕਿ ਝੋਡਾਂ ਦੀ ਧਰਤੀ ਦੇ ਨੌਜਵਾਨ ਅੰਕ ਜਿਹੜਾ ਸੁੱਖਾ ਦਾਖਾਂ ਵਾਲਾ ਮੇਰੇ ਵੀਰਿਓ ਰੈਫਰ ਕਰ ਰਿਹਾ ਹੈ ਕੈਨੇਡਾ ਖੇਡਿਆ ਸੀ ਮਾਂ ਖੇਡ ਕਬੱਡੀ ਨੂੰ ਜਿੰਦਰਾ ਲਸਾੜੇ ਵਾਲਾ ਇੱਕ ਪਾਸੇ ਸੁਰਤਾਲ ਦੇ ਵਿੱਚ ਮਿਸਲਾ ਮਾਰ ਰਹੇ ਨੇ। ਮਨਜੀਤ ਡਾਟਾ ਕਹਿੰਦੇ ਝਨੇਰ ਵਾਲਾ ਹਰਦੀਪ ਸੰਭਾਲੀ ਸਾਨੀ ਦਾ ਇੱਕ ਪਾਸੇ ਰੈਫਰ ਕਰ ਰਹੇ ਨੇ। ਤੱਕਦਿਆਂ ਕਿ ਟੋਨੀ ਮੇਰੇ ਵੀਰਿਓ ਝਨੇਰ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਮੁਕਾਬਲਾ ਕਿੱਦਾਂ ਦਾ ਹੋਣਾ ਹੈ ਉਹ ਟਾਈਮ ਦੱਸੂਗਾ ਉਹ ਸਮਾਂ ਦੱਸੂਗਾ ਮੇਰੇ ਵੀਰਿਓ ਆ ਕਟੋਨੀ ਦਾ ਹੋਣਾ ਹੈ ਜਾਂ ਫਿਰ ਝੋਡਾਂ ਦੀ ਧਰਤੀ ਦੇ ਯਾਫੀ ਦੇ ਕਬਜ਼ੇ ਦੇ ਵਿੱਚ ਹੋਣਾ। ਹੈਲੋ ਹਾਂਜੀ ਨੈਪੀ ਕੰਗਣ ਵਾਲੀ ਆ ਜਿੱਥੇ ਵੀ ਆਵਾਜ਼ ਸੁਣਦਾ ਨਿੱਕਾ ਢੀਕਦਾ ਨੂੰ ਗੱਡੀ ਕੋਲ ਉੱਥੇ ਚਲਾ ਜਾਵੇ। ਹੈਲੋ ਨੈਪੀ ਕੰਗਣ ਵਾਲੀ ਆਪਣੀ ਗੱਡੀ ਕੋਲ ਚਲਾ ਜਾਵੇ। ਹੈਲੋ ਹੈਲੋ
एक तो भीर प्यारा सौन साहब सानू भीर बेनती है कि लाइटा चला दो स्टेडियम वाली, दूसरा कबड्डी 75 किलो वाले अपना प्राइज लै लैन स्टेज तो आके, कबड्डी 75 किलो फास्ट रोटी सैकंड कोट सुखिया सोनी ढोडिया वाला ग्राउंड शैंकी बई बुला रहे 2000 के नाल विशेष तौर से उहदा मान सम्मान करना है। हाँ जी, एक तो दो तरीके ने संकर दे कबड्डी कप दिया बई मनदीपुरा वालों जबंदे वीर वालों सदे है, एक तो दो तरीका शंकर के कबड्डी कप दिया 75 किलो तक कबड्डी ओपन के मैच हो गए। कनौरी सीहांदाद मंडिया से आदमबाल बर्डबाल झनेर का मैच जो मेरे वीडियो देखने योग होना तकड़ा मैच लगना है। हाँ जी, सारिया टीम अनाउंस कर दी है, प्लीज बेनती है प्रबंधकों का फैसला भी जल्दी आ जाओ, आपने मैच जो समय सर खत्म करने हैं। अभी लाइटा चला दो स्टेज वालिया लाइटा चला दे, शैंकी भाई वालों मेरे वीडियो स्टेज वालिया लाइटा चला दे। हरप्रीत संधू भीर, हाँ जिहड़ी टीम कहिंदे भी अगले मैच दी चलदे मैच दे दौरान ग्राउंड विच नहीं आवेगी वो खेडण नहीं दित्ती जाएगी, चलदे मैच तो पहला पहला टीम ग्राउंड च आउणियां चाहीदियां। सीहांदाद दी टीम कट्टी जा रही है, वाजवा धर्मेंद्र सिंह एंड बेअंत सिंह जी यूके वाले उन्हां वल्लों पहले पॉइंट दे वास्ते 100 रुपया। ਕਨੌਰੀ ਦੀ ਟੀਮ ਗਰਾਊਂਡ ਦੇ ਵਿੱਚ ਆ, ਸੀਹਾਂਦੌਦ ਦੀ ਟੀਮ ਕੱਟੀ ਜਾ ਰਹੀ ਹੈ 75 ਕਿਲੋ ਦੀਆਂ ਦੋਈ ਟੀਮਾਂ ਵੀਰੇ, ਫਸਟ ਕਲੋਟੀ ਸੈਕੰਡ ਕੋਟ ਸੁਖੀਆ ਦੋਈ ਟੀਮਾਂ ਸਟੇਜ ਤੇ ਆ ਜਾਣ, ਉਹਨਾਂ ਨੂੰ ਨਾ ਪ੍ਰਾਈਜ਼ ਦੇਣਗੇ। ਬਿੱਟੂ ਡੇਲੋ ਜੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਸਰਦਾਰ ਸਾਬਕਾ ਸਰਪੰਚ ਸਰਦਾਰ ਮਹਿੰਦਰ ਸਿੰਘ ਜੀ ਤੇ ਪਤਵੰਤ ਸੱਜਣ ਤੇ ਕਲੱਬ ਮੈਂਬਰ ਸਾਰੇ ਹੀ ਇਹਨਾਂ ਨੂੰ ਇਨਾਮ ਦੇਣਗੇ ਜੀ। ਸੋ ਸੀਹਾਂਦੌਦ ਦੀ ਟੀਮ ਕੱਟੀ ਜਾ ਰਹੀ ਹੈ, ਆਦਮਬਾਲ ਤੇ ਮੰਡੀਆਂ ਇਹ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ ਵੀਰੇ, ਲਾਈਟਾਂ ਚਲਾ ਦਿਓ ਸਟੇਡੀਅਮ ਵਾਲੀਆਂ, ਲਾਈਟਾਂ ਚਲਾ ਦੇ ਵੀਰੇ ਸਾਊਂਡ ਵਾਲਿਆਂ ਵੀਰੇ, ਲਾਈਟਾਂ ਚਲਾ ਦੇ ਸਟੇਜ ਵਾਲੀਆਂ। ਹਾਂ ਵੀ ਸੀਹਾਂਦੌਦ ਦੀ ਟੀਮ ਨੂੰ ਬੇਨਤੀ ਹੈ ਵੀ ਜਲਦੀ ਗਰਾਊਂਡ ਵਿੱਚ ਪੁੱਜ ਜਾਵੇ, ਸੀਹਾਂਦੌਦ ਆਉਂਦੀ ਹੈ। ਸੋ ਰਾਜੂ ਟਾਸ ਕਰ ਲਓਗੇ ਛੇਤੀ, ਅਗਲਾ ਆਦਮਬਾਲ ਤੇ ਮੰਡੀਆਂ ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਛੇਤੀ ਗਰਾਊਂਡ ਦੇ ਵਿੱਚ ਆਵੋ। ਬਰਡਬਾਲ ਤੇ ਝਨੇਰ ਤਲੇਰਕਲਾਂ ਦੇ ਢੋਡੇ ਤੇ ਉਧਰੋਂ ਫੁੱਟਬਾਲ ਦਾ ਮੈਚ ਕਹਿੰਦੇ ਪੂਰੇ ਕਾਂਟੇਦਾਰ ਟੱਕਰ ਹੈ ਮੇਰੇ ਵੀਰੋ, ਭੰਗੜੇ ਪਾ ਰਹੇ ਨੇ ਉਧਰ ਵੀ ਪੂਰਾ ਜ਼ੋਰ ਲੱਗਿਆ ਹੋਇਆ ਸਾਡੇ ਵੀਰਾਂ ਦਾ। ਹਾਂਜੀ, ਧੰਨਵਾਦ ਕਰਦੇ ਬਾਈ ਤਿੱਲੀ ਗਰੇਵਾਲ ਜੀ ਯੂਕੇ ਵਾਲਿਆਂ ਦਾ, ਆਸ਼ੂ ਗਰੇਵਾਲ ਜੀ, ਗੋਮੀ ਮਟਾਰੀ ਮਾਨ ਮਟੰਟ ਹਾਊਸ ਵਾਲੇ ਰਾਜੂ ਪੰਚ ਜੀ ਇਹਨਾਂ ਵੀਰਾਂ ਦਾ, ਤੇ ਅਮਰਜੀਤ ਗਰੇਵਾਲ ਸੁੱਖਾ ਕਹਿ ਲਏ ਇਹ ਲਾਲੀ ਮਟਾਰੀ ਤੇ ਅਮਰਤਪਾਲ ਸਿੰਘ ਕਹਿ ਲਏ ਅਜੀਤ ਅਖਬਾਰ ਤੋਂ, ਮਨੀ ਸਿੱਧੂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜੀਆਂ ਨੂੰ ਆਖਦੇ ਆ। ਪਾਲ ਕੈਂਟ ਵਾਲੇ ਦਾ ਤੇ ਪਲਵਾਨ ਅਮਨਾ ਸਿੱਧੂ ਜੀ ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਮਨਾ ਸਿੱਧੂ ਜੀ, ਪਾਲ ਕੈਂਟ ਵਾਲੇ ਦਾ ਤੇ ਢੋਡਿਆਂ ਵਾਲੇ ਪਲਵਾਨ ਦਾ, ਦੁਨੀਆਂ ਦੇ ਸਟਾਰ ਖਿਡਾਰੀਆਂ ਦਾ ਜਿਹੜਾ ਜਿਸ ਧਰਤੀ ਦੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ। ਹੈਲੋ, ਆ ਸਾਡੇ ਖਜ਼ਾਨਾ ਮੰਤਰੀ ਜਿੱਥੇ ਵੀ ਆਵਾਜ਼ ਸੁਣਦੇ ਹੈ ਬਾਈ ਲਾਲੀ ਵਟਾਰੀ ਨੂੰ ਮਿਲਣਗੇ, ਬਾਈ ਸਾਡੇ ਖਜ਼ਾਨਾ ਮੰਤਰੀ ਜਿੱਥੇ ਵੀ ਆਵਾਜ਼ ਸੁਣਦੇ ਹੈ ਲਾਲੀ ਵਟਾਈ ਨਾਲ ਜਲਦੀ ਸੰਪਰਕ ਕਰਨ, ਜ਼ਰੂਰੀ ਕੰਮ ਹੈ। ਸੋ ਨੋਟ ਕਰਿਓ ਜੀ, ਕਨੌਰੀ ਦੀ ਟੀਮ ਜਿਹੜੀ ਮੇਰੇ ਖੱਬੇ ਪਾਸੇ ਹੈ ਫੁੱਟਬਾਲ ਦੇ ਗਰਾਊਂਡ ਵਾਲੇ ਪਾਸੇ ਹੈ, ਤੇ ਦੂਜੇ ਪਾਸੇ ਟੀਮ ਜਿਹੜੀ ਸੀਹਾਂਦੌਦ ਦੀ ਖੜਨੀ ਹੈ ਕਿ ਤੱਤੇ ਤੱਤੇ ਰੇਤੇ। ਕਲੋਟੀ ਵਾਲੇ ਕਿੱਥੇ ਨੇ? 75 ਕਿਲੋ ਵਾਲੇ ਆਪਣਾ ਨਾਮ ਲੈ ਜਾਣ ਫਸਟ ਪ੍ਰਾਈਜ਼, ਕਲੋਟੀ ਕਲੋਟੀ ਵੀਰੇ ਨਾਮ ਲੈ ਜਾਓ ਆਪਣੇ, ਤੁਹਾਡੀ ਅਗਲੇ ਸਟੇਜ ਤੇ ਕਿਹੜੇ ਕਲੋਟੀ ਵਾਲੇ ਨਾਮ ਲੈ ਜਾਓ ਵੀ ਆਪਣਾ ਤੇ ਮੰਡੀਆਂ ਦੋਨੋਂ ਟੀਮਾਂ ਨੂੰ ਕੱਟਿਆ ਜਾਊਗਾ ਛੇਤੀ ਗਰਾਊਂਡ ਦੇ ਵਿੱਚ ਆ ਜਾਓ। ਬਾਡਬਾਲ ਤੇ ਝਨੇਰ ਨਹੀਂ ਕਹਿੰਦੇ ਕੱਟੀਆਂ ਜਾਣਗੀਆਂ ਤੁਸੀਂ। ਹੈਲੋ, ਖਿਡਾਰੀ ਦੇ ਕਬੱਡੀ ਕੱਪ ਦੀ ਮੈਂ ਖਿਡਾਰੀ ਵੀਰਾਂ ਨੂੰ ਬੇਨਤੀ ਆ, ਲੋਕਾਂ ਨੇ ਬੋਲ ਨਹੀਂ ਸੁਣਨੇ, ਮੈਚ ਸੁਣ ਲਿਆ, ਮੈਚ ਦੇਖ ਲਿਆ, ਇਸ ਕਰਕੇ ਜਿਹੜੇ ਦੂਜੀ ਟੀਮ ਮੈਚ ਖੇਡਦੇ ਖੇਡਦੇ ਬਣ ਗਈਆਂ ਤਾਂ ਠੀਕ ਆ, ਨਹੀਂ ਦੋ ਹੀ ਕੱਟ ਕੇ ਅਗਲਾ ਮੈਚ ਕਰਾ ਦੇਣਾ। ਹਾਂ ਜੀ, 5 ਤਰੀਕ ਆ ਢੰਡਾਰੀ ਦੇ ਕਬੱਡੀ ਕੱਪ ਦੀ, ਖਿਡਾਰੀ ਵੀਰਿਓ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ 8 ਕਬੱਡੀਆਂ ਪੈਂਦੀ ਗਈਆਂ ਢੰਡਾਰੀ। ਹਾਂ ਜੀ, ਦੇਵੇਂਗਾ ਥੋੜਾ। ਹਾਂ ਜੀ ਬਿਲਕੁਲ ਮਿਲੂਗਾ ਸਾਰਾ ਕੁਝ, ਕੀ ਕਰੀਏ। ਤੇ ਹੁਣ ਤਾਂ ਕਮੇਟੀ ਵਾਲਿਆਂ ਨੇ ਆਪੇ ਬੋਲਤਾ ਖਿਡਾਰੀ ਵੀਰਿਓ ਕਿ ਸਾਸੀ ਨੇ ਕਿਸੇ ਨਾਲ ਕੋਈ ਰਿਆਜ਼ ਨਹੀਂ ਰੱਖਣੀ, ਜੇ ਟੀਮ
ਗਰਾਊਂਡ ਦੇ ਵਿੱਚ ਨਾ ਹੀ ਚੱਲਦੇ ਮੈਚ ਤਾਂ ਦੋਨੋਂ ਟੀਮਾਂ ਕੱਟੀਆਂ ਜਾਣਗੀਆਂ। ਬਾਈ ਕਲੋਟੀ ਵਾਲੇ ਆ ਜਾਓ, ਤੁਹਾਡੀ ਵੇਟ ਕਰਦੇ ਨੇ ਸਾਰੇ ਜਾਣੇ ਖੜੇ। ਕੋਟ ਸੁਗੀ ਵਾਲੇ ਆਪਣਾ ਨਾਮ ਲੈ ਗਏ, ਕਲੋਟੀ ਵਾਲੇ ਆ ਜਾਓ ਯਾਰ, ਕਿੱਥੇ ਹੋ? ਉਹ ਪ੍ਰਾਈਜ਼ ਤਾਂ ਲੈ ਲਓ ਵੀਰੇ, ਕਲੋਟੀ 75 ਕਿਲੋ ਕਲੋਟੀ ਵੀਰੇ, ਪ੍ਰਾਈਜ਼ ਲੈ ਜਾਓ ਆਪਣਾ। ਸੋ ਤੁਹਾਡੇ ਸਾਹਮਣੇ ਚੈਰੀ ਕਬੱਡੀ ਪਾਉਣ ਥੱਲੇ ਹੈ ਕਬੱਡੀ ਇੱਕ ਪਿੰਡ ਓਪਨ ਮਕਾਨਪੁਰ ਦਾ ਇੱਕ ਪਲੇਅਰ ਸਟੇਜ ਤੇ ਮਿਲੇ, ਕਬੱਡੀ ਇੱਕ ਪਿੰਡ ਓਪਨ ਮਕਾਨਪੁਰ 75 ਕਿਲੋ, ਇੱਕ ਮਿੰਟ ਬਾਈ ਜੀ, 75 ਕਿਲੋ ਫਸਟ ਕਲੋਟੀ ਆਪਣਾ ਪ੍ਰਾਈਜ਼ ਲੈ ਜਾਓ ਜੀ, ਉਹਨਾਂ ਨੂੰ ਪ੍ਰਾਈਜ਼ ਦੇਣਗੇ। ਬਿੱਟੂ ਡੇਲੋ ਜੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨਾਲ ਸਾਬਕਾ ਸਰਪੰਚ ਸਰਦਾਰ ਮਹਿੰਦਰ ਸਿੰਘ ਜੀ, ਬਲਵੰਤ ਸਿੰਘ ਜੀ ਗਰੇਵਾਲ, ਸਰਦਾਰ ਕਿਰਨਜੋਤ ਸਿੰਘ ਗਰੇਵਾਲ, ਪੰਡਿਤ ਤਰਸੇਮ ਲਾਲ ਜੀ ਪੰਚ, ਸਰਦਾਰ ਸੰਤੋਖ ਸਿੰਘ ਚੱਠਾ ਜੀ, ਸਰਦਾਰ ਗੁਰਚੈਨ ਸਿੰਘ ਏ ਐਸ ਆਈ ਜੀ, ਮਹਿੰਦਰ ਸਿੰਘ ਮਿੰਦਾ, ਗੋਗੀ ਗਰੇਡਾ, ਮਨੀ ਗਰੇਡਾ। 75 ਕਿਲੋ, 75 ਕਿਲੋ ਵੀਰੇ ਫਸਟ ਕਲੋਟੀ, ਕਲੋਟੀ ਵਾਲੇ ਪ੍ਰਾਈਜ਼ ਲੈ ਲਿਓ ਵੀਰੇ, ਕਿੱਥੇ ਚਲੇ ਗਏ? 75 ਕਿਲੋ ਫਸਟ ਕਲੋਟੀ ਕਿੱਥੇ ਗਏ ਵੀਰੇ ਕਲੋਟੀ ਵਾਲਿਓ? ਅਗਲੇ ਮੈਚ ਦੀਆਂ ਮੰਡੀਆਂ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ, ਆਦਮਬਾਲ ਦੇ ਖਿਡਾਰੀਆਂ ਨੂੰ ਜਿਹੜਾ ਸੱਦਾ ਕਿ ਛੇਤੀ ਗਰਾਊਂਡ ਦੇ ਵਿੱਚ ਆਓ। ਆਦਮਬਾਲ, ਆਦਮਬਾਲ ਦੀ ਟੀਮ ਨੂੰ ਜਿਹੜਾ ਆਖਰੀ ਸੱਦਾ ਹੈ। ਚੱਲ ਵੀ ਵਿੱਕੀ ਪਾਕ ਵੱਡੀ ਰਹਿਚਾਂ ਦੀ ਧਰਤੀ ਦਾ। ਹੈਲੋ, ਹਾਂਜੀ, ਝੋਡਾ ਦੀ ਟੀਮ ਦਾ ਜੇਕਰ ਕੋਈ ਖਿਡਾਰੀ ਹੈ ਉਹ ਗਰਾਊਂਡ ਵਿੱਚ ਆ ਕੇ ਮਿਲੇ। ਝੋਡਾ ਦੀ ਟੀਮ ਦਾ ਕੋਈ ਵੀ ਖਿਡਾਰੀ ਇੱਕ ਮਿੰਟ ਗਰਾਊਂਡ ਦੇ ਵਿੱਚ ਆ ਕੇ ਮਿਲ ਲਵੇ। ਸਨਮਾਨ, ਇੱਕ ਸਨਮਾਨ ਚਿੰਨ੍ਹ ਦੇ ਰਹੇ ਹਾਂ ਸਰਪੰਚ ਚੱਕ ਮਾਫੀ ਤੋਂ ਆਏ ਨੇ ਸਾਡੇ ਦਰਮਿਆਨ, ਮਿੱਤਰ ਨੇ ਸਾਡੇ, ਉਹਨਾਂ ਦਾ ਸਨਮਾਨ ਕਰ ਰਹੇ ਨੇ। ਬਿੱਟੂ ਡੇਲੋ ਜੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਸ਼੍ਰੋਮਣੀ ਅਕਾਲੀ ਦਲ ਤੇ ਪਤਵੰਤ ਸੱਜਣ। ਸੋ ਧਰਮਿੰਦਰ ਤੇ ਬੇਅੰਤ ਜੂਕੇ ਵੱਲੋਂ ਆ ਕਬੱਡੀ ਦੇ 100 ਰੁਪਏ ਲੱਗਿਆ ਹੋਇਆ ਇਹ ਵਿੱਕੀ ਡੈਚਾਂ ਵਾਲੇ ਦੇ ਬਾਅਦ ਇੰਸਪੈਕਟਰ ਸੁਖਵਿੰਦਰ ਸਿੰਘ ਜੀ ਖੰਨਾ, ਉਹ ਵੀ ਆਪਣਾ ਸਨਮਾਨ ਚੱਲ ਲੈ ਰਹੇ, ਇੰਸਪੈਕਟਰ ਸੁਖਵਿੰਦਰ ਸਿੰਘ ਖੰਨਾ, ਇੰਸਪੈਕਟਰ ਸੁਖਵਿੰਦਰ ਸਿੰਘ ਖੰਨਾ ਜੀ। ਰਾਜੂ ਜੀ, ਹਰਪਾਲ ਸਿੰਘ ਡੀ ਐਸ ਪੀ ਬਰਨਾਲਾ ਜੀ, ਸਰਦਾਰ ਹਰਪਾਲ ਸਿੰਘ ਜੀ ਡੀ ਐਸ ਪੀ ਬਰਨਾਲਾ, ਉਹ ਵੀ ਆਪਣਾ ਸਨਮਾਨ ਚੱਲ ਲੈ ਲੈਣ ਜੀ। ਸਰਦਾਰ ਤਰਲੋਚਨ ਸਿੰਘ ਦਵੁਰ ਜੀ, ਉਹ ਵੀ ਆਪਣਾ ਸਨਮਾਨ ਚੱਲ ਲੈ ਲੈਣ ਜੀ। ਤਰਲੋਚਨ ਸਿੰਘ ਦਵੁਰ ਜੀ ਆ ਜਾਓ ਵੀਰ ਜੀ। ਮਕਾਨਪੁਰ ਦਾ ਇੱਕ ਪਲੇਅਰ ਸਟੇਜ ਤੇ ਮਿਲੇ, ਕਬੱਡੀ ਇੱਕ ਪਿੰਡ ਓਪਨ ਮਕਾਨਪੁਰ। ਹਾਂਜੀ, ਅਗਲੀਆਂ ਟੀਮਾਂ ਨੂੰ ਸੰਧੂ ਸਾਹਿਬ ਸੱਦਾ ਦੇ ਕੇ ਬੇਨਤੀ ਆ ਵੀਰਾਂ ਵੱਲੋਂ, ਤਿੱਲੀ ਗਰੇਵਾਲ ਜੂਕੇ, ਆਸ਼ੂ ਗਰੇਵਾਲ ਜੀ ਗੋਮੀ ਬਟਾਰੀ ਮਾਨਵ ਟੈਂਟ ਹਾਊਸ ਵਾਲੇ, ਤੇ ਰਾਜੂ ਪੰਚ ਜੀ ਆਖਦੇ ਆ ਤੇ ਸੁੱਖਾ ਸਾਡਾ ਕਹਿਲੇ ਕਿ ਕੁਆਟਰ ਪਊਆ ਥੋੜਾ ਜਿਹਾ ਪਊਆ ਸੁਣਾ ਦਿਓ ਜੀ ਮਹਾਰਾਜ। ਕਹਿੰਦੇ ਇੱਕ ਪਊਆ ਪੀ ਲਿਆ। ਸਰਦਾਰ ਹਰਪਾਲ ਸਿੰਘ ਜੀ ਬਾਸ ਸੁਣਾਓ, ਡੀ ਐਸ ਪੀ ਬਰਨਾਲਾ ਉਹਨਾਂ ਦਾ ਸਨਮਾਨ ਕਰ ਰਹੇ ਨੇ। ਡਿਊਟੀ ਕਰਨ, ਡਿਊਟੀ ਕਾਰਨ ਆ ਨਹੀਂ ਰਹੇ, ਡਿਊਟੀ ਲੱਗੀ ਹੋਈ ਸੀ ਉਹਨੇ, ਇਸ ਕਾਰਨ ਆ ਨਹੀਂ ਸਕੇ। ਉਹਨਾਂ ਦਾ ਸਨਮਾਨ ਚੱਲ ਰਹੇ ਨੇ ਸੁਖਵਿੰਦਰ ਸਿੰਘ ਜੀ। ਹੁਣ ਕਲੋਟੀ ਦੀ ਟੀਮ ਨੂੰ ਫਸਟ ਪ੍ਰਾਈਜ਼, ਜੋ ਫਸਟ ਆਈ ਆ ਉਹਨੂੰ ਪ੍ਰਾਈਜ਼ ਦੇ ਰਹੇ ਨੇ ਬਿੱਟੂ ਡੇਲੋ ਜੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਮੰਡੀਆਂ ਤੇ ਆਦਮਬਾਲ, ਉਦੋਂ ਬਾਅਦ ਬਰਡਬਾਲ ਤੇ ਚਨੇਰ, ਇਹ ਟੀਮਾਂ ਦੇ ਖਿਡਾਰੀ ਜਿਹੜੇ ਛੇਤੀ ਗਰਾਊਂਡ ਦੇ ਵਿੱਚ ਆਵੋ ਜੀ। ਤਲੇਰ ਕਲਾਬ ਦੇ ਝੋਟੇ ਬੈਸਟ ਰੇਡਰ ਰੀਟਾ, ਰੀਟਾ ਕਲੋਟੀ ਬੈਸਟ ਰੇਡਰ। ਆ ਮੂਵ ਸਪਰੇ ਜਿਹੜੀ ਗਰਾਊਂਡ ਵਿੱਚ ਭੇਜ ਦਿਓ ਜੀ, ਮੂਵ ਸਪਰੇ। ਚੱਲ ਵੀ ਸਟਾਪਰ ਗੱਗੂ, ਹਾਂਜੀ ਬੈਸਟ ਰੇਡਰ, ਬੈਸਟ ਰੇਡਰ 75 ਕਿਲੋ ਰੀਟਾ ਕਲੋਟੀ, ਇਹਦਾ ਸੋਨੇ ਦੀ ਰਿੰਗ ਨਾਲ ਸਨਮਾਨ ਕਰ ਰਿਹਾ ਜੀ ਪਤਵੰਤ ਸੱਜਣ ਤੇ ਕਲੱਬ ਮੈਂਬਰ ਰੀਟਾ ਕਲੋਟੀ।
करमजीत कबड्डी बारे है। एक पासे करमजीत मेरे वीडियो पिंड कढौरी की धरती का, दूजे पासे सीहां दा दी। हां जी बेस्ट स्टॉपर गग्गू, गग्गू कलोटी तो बेस्ट स्टॉपर, इस नूं भी सोने की गोल्ड रिंग नाल सम्मानित किया जा रहा। गग्गू कलोटी बेस्ट स्टॉपर 75 किलो जी। सामने अड़ैचां दी धरती दे विक्की ने दावा बोलिया है, मान वर्गे दारे वर्गे ते दुल्ले वर्गे चार जाफी जिहड़े सरदार बलवंत सिंह जी गरेवाल इन्हां दा साढ़े क्लब नूं बहुत भरपूर सहयोग आया सी 5100 रुपए का, इन्हां नूं सन्मान कर रहे ने जी पतवंते सज्जन। अंक जिहड़ा विक्की दे कब्जे दे विच है, चल भी जो ना पाक बड़ी सामने तक रहे हैं कि मां खेड कबड्डी दे विच नौजवान पिंड कढौरी कलां बाबा जोगी पीर क्लब दे वल्लों कबड्डी बारे है। सामने चौं जाफियां दी घुमदी हुई चेन दे विचों किहड़े नौजवान ने लोहा लैणा, मेरे वीडियो टाइम दसूगा। हट पिछे कहिंदा फेर मिलांगे, पिछों हाक ना जट नूं मारी मैं चलिया जरूरी काम नूं। उड़ू उड़ू करदी जवानी है, कहिंदे राजू है कि साडी गली विचों गाउंदा गाउंदा लंघ जोगी आ, ओ शेड़ बंजड़ी दी मिठी जी तरंग जोगी आ, साडी गली विचों गाउंदा गाउंदा लंघ जोगी आ। तकरियां के राजू कबड्डी माउण दे लई अगे बलबा चुके है। एक पासे दारा बाला जो मैच आ रहा इत्थे, जिहड़ा भी पहला फील्ड गोल करू अमरजीत सिंह गरेवाल क्लब मैंबर ने उन्हां वंडियां 200 रुपया जी। हां जी इधर सरदार गुरचरण सिंह एएसआई दा सम्मान कर रहे ने जी, इन्हां ने भी क्लब नूं 2100 रुपए की माली जमानत दित्ती सी, बहुत बहुत धन्यवाद करदे इन्हां दा। सो नोट करो जी, इस मुकाबले दे विचों सीहां दौत जित गया है। सो मूव स्प्रे ग्राउंड दे विच लियाओ जिन्ना कोई मूव स्प्रे है, 500 रुपया स्पैशल नाम ਝੋਡਾ ਦੀ ਟੀਮ ਨੂੰ। ਮੂਵ ਸਪਰੇ ਜਿਸ ਮੇਰੇ ਵੀਰ ਕੋਲੇ ਆ ਕੇ ਲੈ ਜਾਣ, ਮੂਵ ਸਪਰੇ ਜਿਸ ਮੇਰੇ ਵੀਰ ਕੋਲੇ ਆ ਉਹ ਗਰਾਊਂਡ ਚ ਪਹੁੰਚ ਦੀ ਕਰ ਦੇਵੇ, ਅਸੀਂ ਸਨਮਾਨ ਦੇਣ ਲਈ